ਸਿਗਰਟ ਤੇ ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ। ਲੇਕਿਨ ਆਂਗਣ ਟੇਢਾ ਸਾਲਾ ਹੋਇਆ ਆਂਗਣ ਟੇਢੇ ਦਾ। ਹੁਣ ਤੇਰੇ ਪਿੱਛੇ ਅਸੀਂ ਆਪਣੇ ਘਰ ਦਾ ਫਰਸ਼ ਪਟਾ ਦਈਏ। ਤੂੰ ਮੇਰੀ ਘਰਵਾਲੀ ਨੂੰ ਬੇਵਕੂਫ ਬਣਾ ਸਕਦਾ, ਗੁਰਿੰਦਰ ਬਰਾੜ ਨੂੰ ਨਹੀਂ। ਚਲੋ ਦਫਾ ਜਾ ਇੱਥੋਂ। ਆਂਗਣ ਟੇਢਾ ਤੁਲਸੀ, ਇਹ ਸਭ ਕੀ ਹੋ ਰਿਹਾ ਸੀ? ਕਲਾਸੀਕਲ ਡਾਂਸ ਸਿੱਖ ਰਹੀ ਸੀ ਜੀ। ਮੈਨੂੰ ਵੀ ਤਾਂ ਪਤਾ ਲੱਗੇ, ਇਹ ਨਾਚ ਗਾਣਾ ਸਿੱਖ ਕੇ ਤੂੰ ਕਿਹੜੇ ਅਕਬਰ ਨੂੰ ਇੰਪ੍ਰੈਸ ਕਰਨ ਨੂੰ ਫਿਰਦੀ ਆ। ਸਾਲੀ ਚੰਗੀ ਭਲੀ ਗਰਾਊਂਡ ਫਲੋਰ ਨੂੰ ਕੋਠਾ ਬਣਾ ਕੇ ਰੱਖਤਾ, ਨਾਂ ਰੱਖਿਆ ਤੁਲਸੀ ਬਰਾੜ। ਇਹ ਸੋਚ ਕੇ ਲਿਆਂਦੀ ਸੀ ਕਿ ਤੁਲਸੀ ਮੇਰੇ ਅੰਗ ਦੀ ਸ਼ੋਭਾ ਵਧਾਊਗੀ, ਪਰ ਨਿਕਲਿਆ ਸਾਲਾ ਮੇਰੇ ਬਿਹੜੇ ਦਾ ਕੈਕਟਸ। ਹਾਏ, ਮੈਂ ਇਹੋ ਜਿਹਾ ਕੀ ਕੀਤਾ? ਸਾਲਾ ਕਿਹੜਾ ਇਹੋ ਜਿਹਾ ਕੋਰਸ ਆ ਜਿਹੜਾ ਤੂੰ ਨਹੀਂ ਕੀਤਾ? ਦੁਨੀਆ ਦੇ ਸਾਰੇ ਕੋਰਸ ਮੁੱਕੇ ਪਰ ਤੇਰੇ ਸਿੱਖਣ ਦੇ ਚਾਹ ਨਹੀਂ ਮੁੱਕੇ। ਦੇਖੋ ਜੀ, ਇਹ ਕੁਕਿੰਗ ਕੋਰਸ, ਸਟਿਚਿੰਗ ਕੋਰਸ, ਪੇਂਟਿੰਗ ਕੋਰਸ, ਡਾਂਸ ਕੋਰਸ, ਸਭ ਮੈਂ ਤੁਹਾਡੇ ਲਈ ਤਾਂ ਸਿੱਖਦੀ ਹਾਂ। ਬਸ ਕਿਆ ਖੇਖਣ ਕਰਨੇ ਆਉਂਦੇ ਆ। ਸੱਚ ਕਿਹਾ ਜਾਰਜ ਬੁਸ਼ ਨੇ, 365 ਚਲਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰ ਦੇ। ਤੁਹਾਡੇ ਕਰਕੇ ਸਿੱਖਦੀ ਹਾਂ, ਸਾਰਾ ਕੁਝ ਮੇਰੇ ਘਰੇ ਆ ਕੇ ਸਿੱਖਣਾ ਸੀ, ਕੁਛ ਆਪਣੇ ਪਿਓ ਦੇ ਘਰੇ ਵੀ ਸਿੱਖ ਕੇ ਆਉਣਾ ਸੀ। ਬਸ ਮੇਰੇ ਪਿਓ ਤੇ ਜਾਣ ਦੀ ਲੋੜ ਨਹੀਂ ਹੈ, ਪਿਓ ਘਰੋਂ ਵੀ ਬਥੇਰਾ ਕੁਛ ਸਿੱਖ ਕੇ ਆਈ ਹਾਂ। ਬਸ ਇੰਨਾ ਕਿ ਸਿੱਖ ਕੇ ਆਈ ਹਾਂ ਕਿ ਘਰ ਵਾਲੇ ਨੂੰ ਥੁੱਕ ਕਿਵੇਂ ਲਾਉਣਾ। ਮੈਨੂੰ ਸਮਝ ਨਹੀਂ ਆਉਂਦੀ ਇਹ ਸਰਵ ਕਲਾ ਸੰਪੂਰਨ ਹੋ ਕੇ ਤੂੰ ਕਰਨਾ ਕੀ ਚਾਹੁੰਦੀ ਹੈ। ਟਾਈਮ ਪਾਸ? ਆਪ ਤਾਂ ਤੁਸੀਂ ਚਲੇ ਜਾਂਦੇ ਹੋ ਆਪਣੇ ਯਾਰਾਂ ਦੋਸਤਾਂ ਦੇ ਨਾਲ ਗੁਲਛਰੇ ਉਡਾਣ, ਤੇ ਮੈਨੂੰ ਛੱਡ ਜਾਂਦੇ ਹੋ ਇੱਥੇ ਘਰ ਜਵਾਕ ਸਾਂਭਣ ਨੂੰ। ਸਾਂਭਦੀ ਆ ਇਹ ਜਵਾਕ ਵੱਡੀ ਮਦਰ ਟ੍ਰੇਸਾ, ਸਾਲੀਆਂ ਸਾਰੀਆਂ ਭੈੜੀਆਂ ਭੈੜੀਆਂ ਰੈਸਪੀਆਂ ਟਰਾਈਆਂ ਕਰਕੇ ਮੇਰੇ ਜਵਾਕ ਨੂੰ ਮਿਰਗੀ ਪੈਣ ਲਾਤੀ। ਠੀਕ ਹੈ, ਕੱਲ ਤੋਂ ਖਾਣਾ ਤੁਸੀਂ ਬਣਾਓਗੇ, ਮੈਂ ਵੀ ਦੇਖਦੀ ਹਾਂ ਕਿੱਦਾਂ ਜਾਂਦੇ ਹੋ ਸਾਨੂੰ ਘਰ ਕੱਲਿਆਂ ਛੱਡ ਕੇ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਣ।
कदी दिल ते हाथ रख के देखो की कीता तुसी अज तक मेरे लिए। शाबाश है तुलसी ब्रांड, शाबाश है। कोई शर्म कर के नहीं है की कीता मेरे लिए, नहीं तू लंबी पै के सोची नहीं असी की नहीं कीता तेरे लिए। सुआ कीता मेरे लिए एहसान फरामोश, ओ दिन भूल गए जितन नकसीर फुटी सी खून दी बोतल किने दित्ती सी। बस जितन दी खून दी बोतल दित्ती है ना, उदन दा मेरा रिश्ता ही खट्टा हो गया तेरे नाल। साडा साला खून की एक होया उदन दी मैनू तेरे जो घर वाली दी घट ते भैन दी फीलिंग वध आ रही है। मैनू तां इस गल दा डर है कि ते साडा चप्पू वड्डा हो के मैनू पापा पापा कहण दी बजाय साला मामा मामा ना कहण। मामा मर गई, चप्पू नू दोनों फिर मिल गई, मेरे चप्पू नू फिर मिल गई पै गई। तू पिछे हट, पहले मैनू फर्स्ट एड दे लेण दे। ओ बेटे जुत्ती सूंगो, शाबाश। इनहेल इनहेल। बेटे कैसा फील हो रहा? थैंक्स पापा। नो थैंक्स बाटा। ये उन्हें दी पहली जुती है जड़ी पाउंड दे काट दे सुंगा उन्हें बंद काम आई है। आज खाता किस? मम्मा ने ब्रेड दे विच मिर्च जैम ला के दे। हाय ओ मेरे रब्बा, नमा पढ़ुआ के ना आ गया जड़ा तेनू मिर्च ना जैम बनाउणा सिखा गया। कदे सुने मिर्च जैम? तेरे स्टूपिड स्टूपिड सर्वे ने मेरे चप्पू दी मिर्गी नहीं ठीक होण देनी। मिर्गी तां जुत्तियां सुंगाउण नाल भी ठीक नहीं होनी। सियाणे बणो ते डॉक्टर बदलो। तुलसी मैं सोचना डॉक्टर बदल दी बजाए जे आपा चप्पू दी चाई बदल दिए। हाय मैं मर गई, हुण तुसी मेरी सौंकण लियाओगे। सच क्या उसामा बेला देन ने कि 365 लीटर नार दे सारा साल बंदे नु मार दे। आ मिंट पहले तो ये गल जॉर्ज बुश ने कही सी। जिने मर्जी बकवास कीती होवे तू ए देख के गल सियाणी किन्नी। सियाणी जी मैं एक ठोक के कहना, एक नवा पैसा लिया दाज तोड़े तो मैं। काका जी कर जवाई बन के साडियां जड़ां च बैठे हो ते हाले दाज लेना बाकी सी। ओ जवाई का दा नौकर रखे तुसी? साडे लावा फिरे हुण सारी ड्राइवर कर तबदा भी जवाई आ गया। डोली वाली कार भी मैं आप चला के लेके आया, शर्म करो। ओ जीजा जी होर तुसी की चाहने हो? थोनू असी बिठा के रोटियां खवाइए। ओ चाहे खड़ा के खवा लो पर आ मेरे जने दो। ओ मैं दुनिया दा पहला बंदा जिहदा रोटियां खाण नाल बाहर कट गया। बेटा जी तुस तां कहंदे सी काका घर दी जिम्मेवारी चुकूगा। ओ डैडी तुसी गलत सुन लिया होना, जिम्मेवारी चुकू नहीं, घर दा समान चुकू, सारा तां बेच के खा गया। ते हुण किदा धौण चक्की खड़ा? डिंपी हां जी प्लीज तौन नीवी करो। ਤੁਸੀਂ ਪਲੀਜ਼ ਵਿੱਚ ਨਾ ਬੋਲੋ, ਅੱਜ ਤੋਂ ਬਾਅਦ ਤਾਂ ਜੱਟ ਧੌਣ ਚਾਕੀ ਜਿਉਂ। ਸਾਰੀ ਇੱਜ਼ਤ ਵੀ ਕੋਈ ਚੀਜ਼ ਹੁੰਦੀ ਹੈ ਨਾ? ਅਸੀਂ ਤੁਹਾਡੀ ਇੱਜ਼ਤ ਨਹੀਂ ਕਰਦੇ ਨਾ। ਕਿਹੜੀ ਇੱਜ਼ਤ ਹੈ? ਜਿੱਥੇ ਜਾਂਦੇ ਮੇਰੇ ਤੋਂ ਪਹਿਲਾਂ ਤਾਂ ਆਪਣਾ ਕੁੱਤਾ ਇੰਟਰੋਡਿਊਸ ਕਰਾ ਦਿੰਦੇ ਹੋ ਕਿ ਜੀ ਇਹ ਸਾਡਾ ਟੌਮੀ ਹੈ ਤੇ ਇਹ ਸਾਡਾ ਜਵਾਈ ਹੈ। ਇੱਕਾ ਸਾਲੇ ਨੇ ਤਾਂ ਹੱਦ ਹੀ ਕੀਤੀ ਪਈ ਹੈ, ਇੰਟਰੋਡਿਊਸ ਹੀ ਇਕੱਲੇ ਕੁੱਤੇ ਨੂੰ ਕਰਾਉਂਦਾ ਹੈ ਤੇ ਮੈਂ ਸਾਈਡ ਤੇ ਖੜਾ ਰਹਿ ਜਾਂਦਾ। ਲੈ ਮੈਨੂੰ ਸੌਂ ਲੱਗੇ ਵੱਡੇ ਮਹਾਰਾਜ ਦੀ, ਜੇ ਕੁੱਤੇ 'ਚ ਤੇ ਤੁਹਾਡੇ 'ਚ ਕੋਈ ਮੈਂ ਫਰਕ ਸਮਝਿਆ ਹੋਵੇ ਕਦੇ? ਓਏ ਮੈਨੂੰ ਹਰਕ ਚੜਿਆ ਪਿਆ ਹੋ, ਮੈਂ ਇਕੱਲੇ ਇਕੱਲੇ ਨੂੰ ਵੱਢੂ ਤੁਹਾਨੂੰ ਦੱਸਾਂ ਮੈਂ। ਓ ਕਾਕਾ ਜੀ ਭਾਵੇਂ ਇਕੱਲੇ ਇਕੱਲੇ ਨੂੰ ਵੱਢ ਲਿਓ ਪਰ ਸਾਨੂੰ ਵੱਡਿਆਂ ਤੋਂ ਪਹਿਲਾਂ ਉਧਰ ਜਾ ਕੇ ਦਰਵਾਜ਼ਾ ਤਾਂ ਖੋਲੋ, ਅਸੀਂ ਸਾਰਿਆਂ ਨੇ ਅੰਦਰ ਆਣਾ। ਖੋਲ ਦਿੰਦੇ ਆ ਪਰ ਖਬਰਦਾਰ, ਪ੍ਰੋਮਿਸ ਕਰੋ ਕਿ ਮੇਰੇ ਤੇ ਕੋਈ ਹੱਥ ਨਹੀਂ ਚੱਕੂਗਾ। ਹਾਂ ਜਾਨੀਮਨ, ਮੈਂਡੀ ਬੋਲ ਰਹੀ ਹਾਂ। ਉਹ ਪਤਾ ਹੈ ਮੈਨੂੰ ਮੈਂਡੀ ਬੋਲ ਰਹੀ ਹਾਂ, ਹੋਰ ਜਾਨੀਮਨ ਕੋ ਵਾਈਫ ਨੂੰ ਵੀ ਕਹਿੰਦਾ ਹੁੰਦਾ। ਇਸ ਵੇਲੇ ਫੋਨ ਕਿਉਂ ਕੀਤਾ? ਫੋਨ ਨਹੀਂ ਕੇਸ ਹੀ ਕਰਨਾ ਚਾਹੀਦਾ ਸੀ। 5 ਸਾਲ ਅਫੇਅਰ ਚਲਾ ਕੇ ਮੇਰੇ ਨਾਲ 4 ਲਾਵਾਂ ਨਹੀਂ ਲਿੱਤੀਆਂ ਗਏ ਤੇਰੇ ਤੋਂ? ਉਹ ਲਾਵਾਂ ਲੈ ਤਾਂ ਲਈਆਂ ਸੀ ਪਰ ਇਹਦੇ ਨਾਲ ਲੈ ਹੋ ਗਈਆਂ ਸੀ। ਹੁਣ 4 ਲਾਵਾਂ ਇਹਦੇ ਨਾਲ, 4 ਤੇਰਨਾ 8 ਲਾਵਾਂ ਹੋ ਜਾਣੀਆਂ। 8 ਲਾਵਾਂ ਵਾਲਾ ਕੋਈ ਵਿਆਹ ਹੁੰਦਾ? ਬਾਕੀ ਫਿਕਰ ਨਾ ਕਰ ਤੂੰ, ਮਹਾਰਾਜ ਨੇ ਕਿਰਪਾ ਕੀਤੀ ਨਾ ਤਾਂ ਕੋਈ ਅੱਛਾ ਜਿਹਾ ਦਿਨ ਦੇਖ ਕੇ ਮੈਂ ਇਹਦੇ ਨਾਲ ਤਲਾਕ ਲੈ ਲੈਣਾ, 3 ਲਾਵਾਂ। ਲਾਵਾਂ ਤੈਨੂੰ ਦੋ, ਅੱਜ ਹੀ ਡਿਵੋਰਸ ਲੈ। ਡਿਵੋਰਸ ਹੈ ਕੋਈ ਬੰਦ ਨਹੀਂ ਜਿਹੜਾ ਬੇਕਰੀ ਤੋਂ ਜਾ ਕੇ ਲੈ ਆਉਣਾ, ਮੈਂ ਅੱਜ ਹੀ ਲਵਾਂ ਡਿਵੋਰਸ। ਕਿੱਥੋਂ ਲੈ ਕੇ ਆਵਾਂ ਡਿਵੋਰਸ ਮੈਂ? ਨਾਲੇ ਮੇਰੀ ਵਾਈਫ ਦਾ ਨਾ ਹੱਥ ਕੱਟਿਆ ਹੋਇਆ, ਉਹਦੇ ਕੋਲ ਸਾਈਨ ਹੀ ਨਹੀਂ ਕਰ ਹੋਣੇ, ਤਲਾਕ ਕਿੱਦਾਂ ਲੈ ਲਾਂਗੇ ਆਪਾਂ? ਜਸੀ ਜੀ ਦੇਖੋ ਮੇਰੇ ਹੱਥਾਂ ਤੇ ਮਹਿੰਦੀ ਕਿਹੋ ਜਿਹੀ ਲੱਗ ਰਹੀ ਹੈ? ਤੂੰ ਤੇ ਕਹਿ ਰਿਹਾ ਉਹਦਾ ਹੱਥ ਕੱਟਿਆ ਹੋਇਆ ਹੈ, ਉਹ ਕਹਿੰਦੀ ਹੈ ਮਹਿੰਦੀ ਲੱਗੀ ਹੈ। ਨਹੀਂ ਉਹ ਮਹਿੰਦੀ ਐਂਟੀਸੈਪਟਿਕ ਹੁੰਦੀ ਹੈ ਨਾ? ਐਂਟੀਸੈਪਟਿਕ ਤਾਂ ਹਲਦੀ ਹੁੰਦੀ ਹੈ। ਤੁਸੀਂ ਹਲਦੀ ਲਾ ਲਿਓ? ਹਲਦੀ ਨਹੀਂ, ਮੈਨੂੰ ਜਲਦੀ ਦਾ ਪਤਾ ਹੈ। ਮੇਰੇ ਹੱਥੀ ਚੂੜਾ ਤੇ ਤੇਰੇ ਘਰ ਸਿਆਪਾ ਇਕੱਠੇ ਹੀ ਪੈਣਗੇ। ਨਾ ਪ੍ਰੋਬਲਮ, ਨਾ ਪ੍ਰੋਬਲਮ। ਹਲਦੀ ਲਗਾ ਕੇ ਰਗਨਾ, ਹਲਦੀ ਲਗਾ ਕੇ ਰਗਨਾ। ਕਿਹਦਾ ਫੋਨ ਸੀ? ਉਹਦਾ, ਉਹ ਕਸਾਈ ਦਾ। ਕਸਾਈ ਨਾਲ ਹਲਦੀ ਐਂਟੀਸੈਪਟਿਕ ਦੀਆਂ ਗੱਲਾਂ? ਉਹ ਦਰਅਸਲ ਕਸਾਈ ਲੱਗਾ ਨਾ ਬੱਕਰਾ ਵੱਢਣ ਤੇ ਬੱਕਰੇ ਨੇ ਕਸਾਈ ਦੇ ਦੰਦੀ ਵੱਢ ਲਈ ਤੇ ਮੈਂ ਕਿਹਾ ਸੱਟ ਦੇ ਉੱਤੇ ਹਲਦੀ ਲਾ, ਐਂਟੀਸੈਪਟਿਕ ਹੁੰਦੀ ਹੈ। ਸੁਣੋ ਨਾ, ਹਾਂਜੀ ਮੈਨੂੰ ਲੱਗਦਾ ਹੈ ਕਿ ਆਪਾਂ ਘਰ ਦੇ ਵਿੱਚ 2 ਤੋਂ 3 ਹੋਣ ਵਾਲੇ ਹਾਂ। ਨਾ ਨਾ ਇਹਨੂੰ ਮੈਂ ਸਾਫ ਮਨਾ ਕਰ ਦੇਣਾ, ਇਹਨੂੰ ਮੈਂ ਸਾਫ ਮਨਾ ਕਰ ਦੇਣਾ ਵੀ ਜਦ ਤੱਕ ਅਸੀਂ 2 ਤੋਂ 3 ਨਹੀਂ ਹੋ ਜਾਂਦੇ ਨਾ ਉਦੋਂ ਤੱਕ ਬੱਕਰੇ ਵੱਢਣੇ ਬੰਦ। ਓ ਸਾਡੀ ਜ਼ਿੰਦਗੀ ਫਟੇ ਪਰਾਰੇ ਨੋਟਾਂ ਵਰਗੀ ਹੋ ਗਈ ਏ, ਹੋ ਬੀਤ ਕੌਂਕਿਆਂ ਵਾਲਿਆ ਚੁੰਨੀ ਲੀਰਾ ਲੀਰਾ ਹੋ ਗਈ ਏ, ਹੜਾ ਕੇ ਤਿਰਜ ਕਾ ਤੋਂ ਨੀ ਸਵਾਲ ਹੋ ਗਿਆ ਹੋ ਪੀ ਪੀ ਬਿਸਕੀ। Yeah.
ਆ ਲਓ ਜੀ ਜਾਮਣਾ ਪੈਗ ਹੋਰ ਬਣਾਵਾਂ ਪੈਗ ਰਹਿਣ ਦੇ ਐਫੀਡੈਵਿਟੀ ਬਣਾ ਲੈ ਵੀ ਅਸੀਂ ਫਾਹ ਲੈਣ ਚੱਲੇ ਹਾਂ ਸਾਲਿਓ ਕਿੰਨੀਆਂ ਜਨਾਨੀਆਂ ਤੁਹਾਡੇ ਤਿੰਨਾਂ ਦੀਆਂ ਤਿੰਨ ਸਾਲਿਆ ਤੁਹਾਡੇ ਵਾਲੇ ਪਾਸੇ ਤਿੰਨਾਂ ਨਾਲ ਪੂਰਾ ਪਿੰਡ ਵਿਆਹੁੰਦੇ ਹੁੰਦੇ ਆ ਸਾਲਿਆ ਅਸੀਂ ਤਿੰਨ ਜਾਣੇ ਤਿੰਨਾਂ ਦੀਆਂ ਤਿੰਨੇ ਹੋਣੀਆਂ ਉਹ ਸ਼ਰਮ ਕਰੋ ਸ਼ਰਮ ਸਾਲਿਓ ਤੁਹਾਡੇ ਤੋਂ ਇੱਕ ਇੱਕ ਨਹੀਂ ਸਾਂਭੀ ਜਾਂਦੀ ਇੱਧਰ ਦੇਖੋ ਇਕੱਲਾ ਹੀ ਕਿੰਨੀਆਂ ਸਾਂਭੀ ਬੈਠਾ ਸਾਲਿਆ ਜਿੱਦਾਂ ਦੀਆਂ ਸਾਡੀਆਂ ਨਾ ਉਦਾਂ ਦੀ ਇੱਕ ਸਾਂਭ ਕੇ ਦਿਖਾ ਬਾਬਾ ਰਾਮਦੇਵ ਦੇ ਅਲੋਮ ਵਿਲੋਮ ਵਾਂਗੂ ਤੇਰੇ ਸਾਰਾ ਉੱਤੇ ਥੱਲੇ ਹੋ ਕੇ ਗੱਲ ਕਰੀ ਬਕਵਾਸ ਮਾਰਦਾ ਪਿਆ ਕੇ ਲੰਡੀ ਦਾਰੂ ਸਾਰਾ ਹਵਾ ਕਰੀ ਜਾਂਦਾ ਯਾਰ ਹਵਾ ਨਹੀਂ ਕਰਦਾ ਤੁਹਾਨੂੰ ਜ਼ਿੰਦਗੀ ਦੀ ਸੱਚਾਈ ਦੱਸਦਾ ਮਰਦ ਉਹੀ ਜਿਹੜਾ ਜਨਾਨੀ ਨੂੰ ਕੁਸਕਣ ਨਾ ਦੇਵੇ ਸਾਲਿਓ ਤੁਹਾਡੇ ਮਾੜੇ ਹਾਲਾਤ ਦੇਖ ਕੇ ਇੱਕ ਸ਼ੇਰ ਯਾਦ ਆਇਆ ਸਾਨੂੰ ਵੀ ਬੜੇ ਸ਼ੇਰ ਆਉਂਦੇ ਹੁੰਦੇ ਸੀ ਗੁਰੂਆ ਵਿਆਹ ਤੋਂ ਪਹਿਲਾਂ ਹੋ ਲੈਂਦੇ ਤੇਰਾ ਵੀ ਰਸੋਈ 'ਚ ਵੜ ਵੜ ਕੇ ਸੈਡ ਸੌਂਗ ਨਾ ਨਾ ਲਿਖਿਆ ਕਰੇਗਾ ਤਾਂ ਗੱਲ ਕਰੇ ਆ ਜੱਟ ਅੱਜ ਵੀ ਰਾਜ ਕਰਦਾ ਤੇ ਵਿਆਹ ਤੋਂ ਬਾਅਦ ਵੀ ਰਾਜ ਕਰੂ ਉਹ ਜਿਵੇਂ ਤੂੰ ਉੱਡਿਆ ਫਿਰਦਾ ਨਾ ਸਾਲਿਆ ਤੇਰਾ ਤਾਂ ਹੁਣ ਜਨਾਨੀ ਇਲਾਜ ਕਰੂ ਔਰ ਮੈਂ ਤਾਂ ਰਾਜ ਕਰੂੰ ਤੁਸੀਂ ਵੀ ਇੱਥੇ ਹੋ ਮੈਂ ਵੀ ਇੱਥੇ ਹੀ ਹਾਂ ਬੈਠਾ ਰਹਿ ਇੱਥੇ ਯਾਰ ਸਾਨੂੰ ਤਾਂ ਜਨਾਨੀਆਂ ਉਡੀਕਦੀ ਨੇ ਨਾ ਚਲੋ ਚੱਲੀ ਓਏ ਤੁਸੀਂ ਤੈਨੂੰ ਮੇਰੇ ਫੇਸਬੁੱਕ ਤੇ ਦੋਸਤ ਹੋ ਨਾ ਹੈਗੇ ਆ ਕਿਉਂ ਬਸ ਫਿਰ ਫੇਸਬੁੱਕ ਤੱਕ ਰਿਓਡਰ ਪੋਕੋ ਖਬਰਦਾਰ ਜੇ ਚਾਰ ਬੰਦਿਆਂ 'ਚ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਸਾਲੀ ਦਾਰੂ ਨਾਲ ਜਾਮਣਾ ਖਾਣ ਵਾਲੀ ਕੌਮ ਵੀਰ ਜੀ ਪਿਸਤੇ ਅਸੀਂ ਵੀ ਬੜੇ ਖਾਂਦੇ ਸੀ ਦਾਰੂ ਨਾਲ ਆਹ ਤਾਂ ਵਿਆਹ ਤੋਂ ਬਾਅਦ ਸਾਲੀ ਟੈਨਸ਼ਨਾਂ ਨੇ ਸ਼ੂਗਰ ਕਰਤੀ ਜਾਮਣਾ ਤੇ ਆ ਗਏ ਸਨ ਐਸਾ ਘਟੀਆ ਬੰਦਾ ਇਹਨੂੰ ਸਾਲੇ ਨੂੰ ਕੀ ਪਤਾ ਵਿਆਹ ਬਾਰੇ ਦੀ ਜ਼ਿੰਦਗੀ ਕੀ ਹੁੰਦੀ ਆ ਸੱਚ ਕਿਹਾ ਚਾਰਲੀ ਚੈਪਲਨ ਨੇ ਕਿ 365 ਜਿਲੇ ਤਰਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰ ਦੇ ਉਹ ਚਾਰਲੀ ਚੈਪਲਨ ਦੀਆਂ ਮੈਂ 50 ਫਿਲਮਾਂ ਦੇਖੀਆਂ ਨਾ ਇੱਕ 'ਚ ਵੀ ਨਹੀਂ ਬੋਲਿਆ ਬਸ ਐਂ ਕਰਦਾ ਰਿਹਾ ਉਹ ਸਾਲੇ ਉਹ ਅੰਗਰੇਜ਼ੀ ਫਿਲਮਾਂ 'ਚ ਕੰਮ ਕਰਦਾ ਸੀ ਉਹ ਜੇ ਬੋਲਦਾ ਵੀ ਤੁਹਾਨੂੰ ਕਿਹੜਾ ਸਮਝ ਆਉਣੀ ਸੀ ਸਮਝ ਤਾਂ ਸਾਡੀ ਜਨਾਨੀਆਂ ਨੇ ਮਾਰੀ ਪਈ ਐ ਸਾਲਾ ਤੂਫਾਨ ਲਿਆਂਦਾ ਪਿਆ ਜ਼ਿੰਦਗੀ 'ਚ ਅਜੇ ਤਾਂ ਕੁੜੀਆਂ ਹੀ ਮਰਦੀਆਂ ਨੇ ਤੇ ਜਿੱਦਣ ਇਹ ਕੱਦੀ ਤੇ ਮਰ ਗਿਆ ਨਾ ਨੇਰੀਆਂ ਵੀਰ ਜੀ ਇੱਧਰ ਵੀ ਆ ਜਾਣੀਆਂ ਤਿਆਰੀ ਰੱਖੋ ਪੁੱਤਰ ਜੀ ਕੋਈ ਪਤਾ ਨਹੀਂ ਸੁਨਾਮੀ ਰਾਜ ਕਿੱਥੇ ਮੋਰਚਾ ਲਾ ਕੇ ਖੜੀ ਹੋਣੀ ਚੱਲ ਕੀ ਆ ਪਿਆਰ ਵੀ ਤਾਂ ਨਹੀਂ ਹੁੰਦਾ ਕੀ ਕਰ ਰਹੇ ਹੋ ਤੁਸੀਂ ਆਈ ਮੀਨ ਵਾਟ ਆਰ ਯੂ ਡੂਇੰਗ ਪੰਜਾਬੀ ਉਹ ਤੁਸੀਂ ਐਡਾ ਖੜੇ ਜੀ ਮੈਨੂੰ ਲੱਗਿਆ ਸ਼ਾਇਦ ਤੁਸੀਂ ਇੰਨੇ ਹੋ ਜੀ ਮੈਂ ਇੱਥੇ ਆਪਣੀਆਂ ਫੋਟੋਗ੍ਰਾਫਸ ਖਿਚਵਾ ਰਹੀ ਹਾਂ ਯੂ ਕੈਨ ਮਿਲ ਅਸ਼ਰ ਥੈਂਕ ਯੂ ਸੋ ਮਚ ਯੂ ਵੈਲਕਮ ਐਕਸਕਿਊਜ਼ ਮੀ ਬਾਏ ਦਾ ਵੇ ਮੈਂ ਵੀ ਪੰਜਾਬੀ ਹਾਂ ਜੀ ਉਹ ਦੱਸਣ ਦੀ ਲੋੜ ਨਹੀਂ ਐਕਚੁਅਲੀ ਤੁਹਾਡੀਆਂ ਹਰਕਤਾਂ ਤੋਂ ਪਤਾ ਲੱਗਦਾ ਹੈ ਵੈਸੇ ਤੁਹਾਡੀਆਂ ਹਰਕਤਾਂ ਤੋਂ ਹੀ ਪਤਾ ਲੱਗਦਾ ਤੁਸੀਂ ਇੱਥੇ ਦੇ ਨਹੀਂਗੇ ਜੀ ਓ ਯਾ ਮੈਂ ਇੱਥੇ ਥਾਈਲੈਂਡ ਟੂਰਿਜ਼ਮ ਦੀ ਰਿਸਰਚ ਤੇ ਹਾਂ ਅੱਛਾ ਮੈਂ ਛੱਡ ਦਣਾ ਜੀ ਤੁਹਾਨੂੰ ਤਕਲੀਫ ਕਰਨ ਦੀ ਲੋੜ ਨਹੀਂ ਹੈ ਇਹਦੇ 'ਚ ਕਾਹਦੀ ਤਕਲੀਫ ਜੀ ਮੇਰੀ ਕਿਹੜਾ ਘਰੇ ਕੋਈ ਵੇਟ ਕਰਦਾ ਸਿੰਗਲ ਹਾਂ ਜੀ ਹੁਣ ਉਮੀਦ ਆ ਵੀ ਛੇਤੀ ਡਬਲ ਹੋ ਜਾਵਾਂਗੇ ਆਲ ਦਾ ਬੈਸਟ ਅਬ ਇੰਪੋਰਟ ਐਕਸਪੋਰਟ ਦਾ ਵਧੀਆ ਬਿਜ਼ਨਸ ਸੈੱਟ ਆ ਜੀ ਆਪਣਾ ਉਰੇ ਕਦੇ ਇੱਥੇ ਹੋਈਦਾ ਜੀ ਕਦੇ ਪੰਜਾਬ ਤੇ ਜਿਹੜੀ ਵਿਆਹ ਕੇ ਆਊਗੀ ਨਾ ਜੀ ਐਸ਼ ਕਰੂਗੀ ਵੈਰੀ ਗੁੱਡ ਅਬ ਚਾਰ ਕਨਾਲ ਦੀ ਕੋਠੀ ਹੈ ਜੀ ਚੰਡੀਗੜ੍ਹ 'ਚ ਪਿੱਛੇ ਜ਼ਮੀਨ ਜ਼ਿਆਦਾਤ ਵੀ ਚੰਗੀ ਹੈ ਹੁਣ ਦੱਸੋ ਜੀ ਤੁਹਾਨੂੰ ਕਿੱਥੇ ਛੱਡੀਏ ਤੁਸੀਂ ਮੈਨੂੰ ਇੱਥੇ ਹੀ ਛੱਡ ਦਿਓ ਨਾਲੇ ਸੁਣ ਮੈਨੂੰ ਪਤਾ ਸੀ ਵਾਪਸ ਆਓਗੇ ਤੇ ਕਹੋਗੇ ਪਲੀਜ਼ ਮੈਨੂੰ ਘਰੇ ਛੱਡ ਦਿਓ ਮੈਂ ਐਕਚੁਅਲੀ ਇਹ ਕਹਿਣਾ ਚਾਹੁੰਦੀ ਸੀ ਕਿ ਪਲੀਜ਼ ਤੁਸੀਂ ਮੈਨੂੰ ਆਪਣਾ ਡੇਟ ਆਫ ਬਰਥ ਤੇ ਆਪਣੀ ਫੋਟੋਗ੍ਰਾਫ ਵੀ ਦੇ ਦਿਓ ਅਗਲੀ ਵਾਰ ਜਦ ਮੈਂ ਤੁਹਾਨੂੰ ਮਿਲਾਂ ਤੇ ਹੋ ਸਕਦਾ ਹੈ ਸ਼ਾਇਦ ਕਿਸੇ ਚੰਗੇ ਰਿਸ਼ਤੇ ਨਾਲ ਮਿਲਾਂ ਮਰਜ਼ੀ ਹੈ ਜੀ ਤੁਹਾਡੀ ਜੇ ਤੁਸੀਂ ਇਹ ਸੋਚਦੇ ਹੋ ਕਿ ਮੈਨੂੰ ਪਤਾ ਸੀ ਤੁਸੀਂ ਥਾਈਲੈਂਡ ਟੂਰਿਜ਼ਮ ਦੇ ਉੱਤੇ ਰਿਸਰਚ ਕਰ ਰਹੇ ਹੋ ਤੇ ਮੈਂ ਹਰ ਟੂਰਿਸਟ ਸਪੌਟ ਦੇ ਉੱਤੇ ਤੁਹਾਡੇ ਪਿੱਛੇ ਪਿੱਛੇ ਘੁੰਮ ਰਿਹਾ ਕਿ ਤੁਹਾਡੇ ਨਾਲ ਗਾਟੀ ਪਾ ਲਾਂ ਤੇ ਤੁਸੀਂ ਗਲਤ ਸੋਚ ਰਹੇ ਆਪਾਂ ਬਾਈ ਚਾਂਸ ਮਿਲਿਆ ਜੀ ਵੈਸੇ ਤੁਸੀਂ ਕਾਫੀ ਕੁਝ ਆਪ ਹੀ ਨਹੀਂ ਸੋਚ ਲੈਂਦੇ ਬੰਦਾ ਸੋਚ ਸੋਚ ਕੇ ਪੈਰ ਰੱਖੇ ਨਾ ਜ਼ਿੰਦਗੀ ਦੇ ਵਿੱਚ ਕਦੇ ਠੋਕਰ ਨਹੀਂ ਖਾਂਦਾ ਇੰਨੀ ਕਿਤੇ ਜਲਦੀ ਹੈ ਜੀ ਜਿਹੜੇ ਮੁੰਡੇ ਕੁੜੀਆਂ ਦੇ ਪਿੱਛੇ ਪਏ ਰਹਿੰਦੇ ਨੇ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਤੁਹਾਡੀ ਸੋਚ ਮੇਰੀ ਮੰਮੀ ਨਾਲ ਬਹੁਤ ਮਿਲਦੀ ਹੈ ਜੀ ਵੈਸੇ ਮੈਂ ਤੁਹਾਨੂੰ ਦੱਸਾਂ ਥਾਈਲੈਂਡ ਦੇ ਵਿੱਚ ਮੇਰੇ ਤੋਂ ਵਧੀਆ ਗਾਈਡ ਤੁਹਾਨੂੰ ਕੋਈ ਨਹੀਂ ਮਿਲਣਾ ਜੀ ਤੁਹਾਡੀ ਰਿਸਰਚ ਪੂਰੀ ਹੋ ਜਾਏਗੀ ਤੇ ਬੰਦੇ ਦੀ ਸਰਚ ਕਿਉਂ ਜੀ ਕਾਫੀ ਚੰਗਾ ਤਰੀਕਾ ਹੈ ਕੁੜੀਆਂ ਤੇ ਲਾਈਨ ਮਾਰਨ ਨਾ ਨਾ ਜੀ ਜਮਾ ਹੀ ਚੰਗਾ ਨਹੀਂਗਾ ਜੀ ਅੱਜ ਤੱਕ ਤਾਂ ਇਸ ਤਰੀਕੇ ਨਾਲ ਕੋਈ ਕੁੜੀ ਨਹੀਂ ਫਸੀ ਹੈਗੀ ਜੀ ਮੈਂ ਲੱਕੀ ਹਾਂ ਅੱਛਾ ਤੁਸੀਂ ਇਸ ਚੀਜ਼ ਨੂੰ ਵੀ ਲੱਕੀ ਕਹਿੰਦੇ ਹੋ ਨਹੀਂ ਨਹੀਂ ਮੇਰਾ ਨਾਂ ਲੱਕੀ ਹੈ ਜੀ ਓ ਸੀਰਤ
ਅੱਛਾ ਵੈਸੇ ਤੈਨੂੰ ਵੇਖ ਕੇ ਲੱਗਦਾ ਨਹੀਂ ਹੈ ਕਿ ਤੁਹਾਡੀ ਕੋਈ ਗਰਲਫ੍ਰੈਂਡ ਨਹੀਂ ਹੋਣੀ ਨਹੀਂ ਨਹੀਂ ਜੀ ਫਰੈਂਡਾਂ ਬਹੁਤ ਨੇ ਪਰ ਕੋਈ ਏਦਾਂ ਦੀ ਨਹੀਂ ਹੈਗੀ ਜਿਹਨੂੰ ਦੇਖ ਕੇ ਦਿਲ ਕਹੇ ਇੱਕ ਹੀ ਕਾਫੀ ਹੋਰਾਂ ਤੋਂ ਮਾਫੀ ਬੜਾ ਹੀ ਅਨਰੋਮੈਂਟਿਕ ਜਿਹਾ ਰੋਮਾਂਸ ਕਰਦੇ ਹੋਵੋਗੇ ਤੁਸੀਂ ਕਾਫੀ ਪੀ ਲਓਗੇ ਜੀ ਮੇਰੇ ਨਾਲ ਸੌਰੀ ਗੁੱਡ ਮੈਨੂੰ ਕੁੜੀਆਂ ਬਿਲਕੁਲ ਪਸੰਦ ਨਹੀਂ ਜਿਹੜੀਆਂ ਪਹਿਲੀ ਵਾਰੀ ਮੁੰਡੇ ਨੂੰ ਕਾਫੀ ਪੀਣ ਲਈ ਹਾਂ ਕਰ ਦਿੰਦੀਆਂ ਨੇ ਆਈ ਡੋਂਟ ਲਾਈਕ ਦੈਟ ਪਰ ਮੈਨੂੰ ਉਹ ਵੀ ਨਹੀਂ ਪਸੰਦ ਜਿਹੜੀਆਂ ਦੂਜੀ ਵਾਰੀ ਵੀ ਨਹੀਂ ਮੰਨਦੀਆਂ ਆ ਲਓ ਜੀ ਕਾਫੀ ਥੈਂਕ ਯੂ ਅੱਛਾ ਤਾਂ ਇਹ ਦੱਸੋ ਵਿਆਹ ਬਾਰੇ ਕੀ ਸੋਚਿਆ ਕਿਹਦੇ ਵਿਆਹ ਬਾਰੇ ਤੁਹਾਡੇ ਮਤਲਬ ਦੂਜੇ ਦੇ ਵਿਆਹ ਤਾਂ ਬੰਦਾ ਸ਼ਗਨ ਸ਼ੁਗਨ ਪਾ ਕੇ ਮੁੜੇ ਆਉਂਦਾ ਸੋਚਣ ਸਾਚਣ ਦਾ ਟਾਈਮ ਹੀ ਨਹੀਂ ਲੱਗਦਾ ਜੀ ਮੇਰਾ ਵਿਆਹ ਤਾਂ ਉੱਥੇ ਹੀ ਹੋਊ ਜਿੱਥੇ ਮੇਰੇ ਭਰਾ ਜਾਣਗੇ ਤੁਹਾਡੇ ਭਰਾਵਾਂ ਨੇ ਵੀ ਉੱਥੇ ਵਿਆਹ ਕਰਾਇਆ ਵਾ ਜਿੱਥੇ ਤੁਸੀਂ ਚਾਹਿਆ ਜੀ ਨਹੀਂ ਇਹ ਕੁੜੀਆਂ ਵਿਆਹ ਤੋਂ ਬਾਅਦ ਕਿਉਂ ਇੰਨੇ ਹੱਕ ਜਤਾਉਂਦੀਆਂ ਨੇ ਪਹਿਲਾਂ ਕਿਉਂ ਨਹੀਂ ਬਈ ਐਕਚੁਅਲੀ ਮੈਂ ਸੀਰੀਅਸਲੀ ਆਪਣੇ ਵਿਆਹ ਬਾਰੇ ਹਾਲੇ ਸੋਚਿਆ ਨਹੀਂ ਹੈ ਤੁਸੀਂ ਲਿਆਓ ਮੈਨੂੰ ਆਪਣਾ ਹੱਥ ਦਿਖਾਓ ਮੈਂ ਹੱਥ ਦੇਖ ਕੇ ਦੱਸਦਾ ਤੁਹਾਡਾ ਵਿਆਹ ਕਦੋਂ ਹੋ ਤੁਸੀਂ ਹੱਥ ਦੇਖ ਲੈਂਦੇ ਹੋ ਦੇਖਣ ਨੂੰ ਤਾਂ ਬਹੁਤ ਕੁਝ ਦੇਖ ਲੈਣਾ ਜੀ ਆ ਮਤਲਬ ਜਨਮ ਪੱਤਰੀ ਕੁੰਡਲੀ ਜਾਂਤਰੀ ਲਿਆ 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 ਆ ਤੁਹਾਡਾ ਘਰਾਂ ਲੱਕੀ ਹੋਊ ਜੀ ਕੀ ਮਤਲਬ ਜਿਹਦੇ ਨਾਲ ਤੁਹਾਡਾ ਵਿਆਹ ਹੋਊਗਾ ਜੀ ਉਹ ਬਹੁਤ ਲੱਕੀ ਹੋਊਗਾ ਜੀ ਤੁਹਾਨੂੰ ਪਤਾ ਇਹ ਲਾਈਨ ਕਿੱਥੇ ਜਾ ਰਹੀ ਹੈ ਜੀ ਕਿੱਥੇ ਚਾਰ ਕਨਾਲ ਦੀ ਕੋਠੀ ਆ ਇਹਦੇ 'ਚ ਤਾਂ ਜੀ ਸਾਫ਼ ਸਾਫ਼ ਲਿਖਿਆ ਵੀ ਤੁਹਾਡੇ ਘਰ ਦਾ ਇੰਪੋਰਟ ਐਕਸਪੋਰਟ ਦਾ ਬਹੁਤ ਵਧੀਆ ਬਿਜ਼ਨਸ ਸੈੱਟ ਹੈ ਸੱਚੀ ਦੱਸੋ ਨਾ ਕਦੋਂ ਹੋਏਗਾ ਮੇਰਾ ਵਿਆਹ ਮੇਰੇ ਭਾਣੇ ਅੱਜ ਕਰਾ ਲਓ ਜੀ ਮਜ਼ਾਕ ਨਹੀਂ ਕਰੋ ਮਜ਼ਾਕ ਨਹੀਂ ਕਰ ਰਿਹਾ ਸੱਚ ਕਹਿ ਰਿਹਾ ਵਾਂ ਮੈਂ ਸੱਚੀ ਤੈਨੂੰ ਪਸੰਦ ਕਰਨ ਲੱਗ ਪਿਆ ਮੇਰੀ ਜ਼ਿੰਦਗੀ 'ਚ ਕੁੜੀਆਂ ਤਾਂ ਬਹੁਤ ਆਈਆਂ ਪਰ ਤੂੰ ਪਹਿਲੀ ਹੈ ਜਿਹੜੀ ਸਪੈਸ਼ਲ ਹੈ ਅਤੇ ਹੁਣ ਮੈਂ ਉਹ ਸਪੈਸ਼ਲ ਕੁੜੀ ਨੂੰ ਪੁੱਛਣਾ ਚਾਹੁੰਦਾ ਕਿ ਮੈਂ ਵੀ ਉਹਨੂੰ ਮਾੜਾ ਮੋਟਾ ਸਪੈਸ਼ਲ ਲੱਗਿਆ ਕਿ ਨਹੀਂ ਨਾ ਕਿਸੇ ਨੂੰ ਜਾਵੇ ਤੇਰੇ ਸਤੌਲ ਦੇ ਫੁੱਲਾਂ ਦੀ ਮੈਨੂੰ ਮਹਿਕ ਸੋਹਣੀਏ ਆਵੇ ਮੈਨੂੰ ਮਹਿਕ ਸੋਹਣੀਏ ਆਵੇ ਇਸ਼ਕੇ ਦਾ ਰੋਗ ਬੁਰਾ ਬਰੀ ਲੱਗ ਨਾ ਕਿਸੇ ਨੂੰ ਜਾਵੇ ਤੇਰੇ ਸਤੌਲ ਦੇ ਫੁੱਲਾਂ ਦੀ ਮੈਨੂੰ ਮਹਿਕ ਸੋਹਣੀਏ ਆਵੇ ਇਸ਼ਕੇ ਦਾ ਰੋਗ ਬੁਰਾ ਬੈਰੀ ਲੱਗ ਨਾ ਕਿਸੇ ਨੂੰ ਜਾਵੇ ਤੇਰੇ ਸਟੋਲ ਦੇ ਫੁੱਲਾਂ ਦੀ ਮੈਨੂੰ ਮਹਿਕ ਸੋਹਣੀਏ ਆਵੇ ਫੁੱਲਾਂ ਤੋਂ ਸੋਲ ਕੁੜੀ ਕੁੱਟ ਪਰ ਕੇ ਸਬਰ ਦਾ ਜਾਉਂਦੀ ਚੰਦਨ ਦੇ ਪਲੰਗਾਂ ਤੇ ਹੁਣ ਨੀਂਦ ਨੀ ਸਜਣਾ ਆਉਂਦੀ ਜਾਉਂਦੀ ਚੰਦਨ ਦੇ ਪਲੰਗਾਂ ਤੇ ਹੁਣ ਨੀਂਦ ਨੀ ਸਜਣਾ ਆਉਂਦੀ ਮੈਨੂੰ ਚੜਿਆ ਤਾਪ ਰਹੇ ਉੱਤੋਂ ਪਾਲਾ ਵਿਰਲ ਚੋਂ ਆਵੇ ਇਸ਼ਕੇ ਦਾ ਰੋਗ ਬੁਰਾ ਵੈਰੀ ਲੱਗ ਨਾ ਕਿਸੇ ਨੂੰ ਜਾਵੇ ਇਸ਼ਕੇ ਦਾ ਰੋਗ ਬੁਰਾ ਵੈਰੀ ਲੱਗ ਨਾ ਕਿਸੇ ਨੂੰ ਜਾਵੇ ਕਿਸੇ ਨੂੰ ਜਾਵੇ ਤੇਰੇ ਸਕੌਲ ਦੇ ਫੁੱਲਾਂ ਦੀ ਮੈਨੂੰ ਮਹਿਕ ਸੋਹਣੀਏ ਆਵੇ ਇਸ਼ਕੇ ਦਾ ਰੋਗ ਬੁਰਾ ਵੈਰੀ ਲੱਗ ਨਾ ਕਿਸੇ ਨੂੰ ਜਾਵੇ ਤੇਰੇ ਸਕੌਲ ਦੇ ਫੁੱਲਾਂ ਦੀ ਮੈਨੂੰ ਮਹਿਕ ਸੋਹਣੀਏ ਆਵੇ How much for this Taj Mahal? 1500 baht.
All right. Yes. Here we go. Thank you. पता मेरे ताज महल बहुत पसंद है। मुमताज किन्नी लकी सी ना जिदे लिए बने आ। आज जिन्ना प्यार तेनु मैं करदा ना कह के ता देख जे चंडीगढ़ च ना 10 मरले दा ताज महल बना के रखता। रहन दे, प्रॉपर्टी दे रेट बहुत हाई ने। ए साडे प्यार दी निशानी है। एनु कदे अपने तो दूर ना करी। ओ मैं हमेशा अपने कोल ही रखूंगा। ए ता है ही बड़ा छोटा नहीं, मैं ता एदे विच रहण लग जांदा। तू भी ना। अच्छा सुन, इंडिया आंदे वीर जी नाल गल कर ले। ओ वीर जी नु ता मैं मना लूंगा, तू बस एंगेजमेंट दी तैयारी रख। जे बन गए तां सीरत दे विआह वेले धर्मशाला फ्री मिल जूगी। अजे कल दी गल है, सीरत छोटी जी हुंदी सी, अज विआहण जोगी वी हो गई। कुड़ियां तां जी विआहणियां ही पैंदियां ने, हुण घरे तां बिठा नहीं सकदे। इह तां वैसे वी घरे घट ही बैठदी सी, तां ही जल्दी मंगती। ਵੀਰ ਜੀ ਤੁਸੀਂ ਖਾਣਾ ਖਾ ਲਿਆ? ਹਾਂ ਮੈਂ ਤਾਂ ਪਹਿਲਾਂ ਹੀ ਖਾ ਲਿਆ ਸੀ, ਪਰ ਖਾਣਾ ਤਾਂ ਹਲੇ ਲੱਗਿਆ ਵੀ ਨਹੀਂ ਜੀ। ਇਹ ਤਾਂ ਜੀ ਪਹਿਲਾਂ ਹੀ ਖਾ ਲੈਂਦੇ ਨੇ। ਉਹ ਦਵਾਈ ਵੀ ਖਾਣੀ ਹੁੰਦੀ ਹੈ ਨਾ। ਤੁਸੀਂ ਵੀ ਕਿਹੜੀਆਂ ਗੱਲਾਂ 'ਚ ਪੈ ਗਏ ਜੀ। ਆਓ ਮੈਂ ਤੁਹਾਨੂੰ ਸੀਰਤ ਦੇ ਮੰਗੇਤਰ ਨਾਲ ਮਿਲਾਉਣਾ, ਉਹ ਵੀ ਮੰਗਣੀ 'ਚ ਆਇਆ। ਇਸ ਬਹਾਨੇ ਮੰਗਣੀ ਜਲਦੀ ਸ਼ੁਰੂ ਹੋ ਜੂਗੀ। ਹਮੇਸ਼ਾ ਖੁਸ਼ ਰਹੋ। ਚੰਗਾ ਭਲਾ ਕੁਵਾਰਾ ਹੱਸਦਾ ਖੇਡਦਾ ਸੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇਹਨੂੰ ਸਗਨ ਪਾਈਏ ਕਿ ਲਾਣ ਤਾਂ। ਕੰਗ੍ਰੈਚੁਲੇਸ਼ਨ। ਮੈਨੂੰ ਤਾਂ ਮੱਸਿਆ ਨਹਾਉਣ ਚੱਲੀ ਆ, ਜਿੰਨੀ ਇਹਨੇ ਖੇਹ ਖਾਧੀ ਆ ਮੈਨੂੰ ਲੱਗਦਾ ਤਾਂ ਬਣਨਾ ਕੱਖ ਨਹੀਂ। ਬਣਨਾ ਕਿਉਂ ਨਹੀਂ, ਸਾਲੇ ਉਹ ਵਿਆਹ ਤੋਂ ਬਾਅਦ ਘੱਟੋ ਘੱਟ ਪਾਪਾ ਤੇ ਬਣੀ ਜਾਊ। ਭਾਜੀ ਇੱਕ ਸੈਕਿੰਡ ਪਲੀਜ਼, ਆਪਾਂ ਦਾਰੂ ਦੂਰੂ ਪੀਂਦੇ ਜੀ। ਆਓ ਜੀ, ਆਓ ਜੀ, ਆਓ ਆਓ। ਤੁਸੀਂ ਮੂੰਹ ਸਜਾਈ ਖੜੇ ਹੋ, ਥੋੜੇ ਸ਼ਗਨ ਵਾਲੇ ਲਿਫਾਫੇ ਡਿੱਗੇ। ਆ ਲਾ ਫੜ, ਮੈਂ ਹੋਰ ਪਾ ਕੇ ਲਿਆਉਣਾ। ਓਏ ਸਾਲੇ, ਤੁਹਾਨੂੰ ਮੈਂ ਕਿਹਾ ਸੀ ਭਰਜਾਈਆਂ ਨੂੰ ਨਾਲ ਲਿਆਉਣਾ, ਘੱਟੋ ਘੱਟ ਸੀਰਤ ਦੇ ਭਰਾਵਾਂ ਤੇ ਮਾੜਾ ਮੋਟਾ ਇੰਪ੍ਰੈਸ਼ਨ ਪੈ ਜਾਂਦਾ ਵੀ ਇਹਦੇ ਯਾਰ ਦੋਸਤ ਹੈਪੀਲੀ ਮੈਰਿਡ ਨੇ। ਜੇ ਉਹ ਨਾਲ ਆ ਜਾਂਦੀਆਂ ਨਾ ਸਾਰੀ ਪੋਲ ਖੁੱਲ ਜਾਣੀ ਸੀ, ਸਭ ਨੂੰ ਪਤਾ ਲੱਗ ਜਾਣਾ ਸੀ ਅਸੀਂ ਕਿੰਨੇ ਕੁ ਹੈਪੀਲੀ ਮੈਰਿਡ ਆ। ਨਾਲੇ ਅੱਜ ਤੇਰੀ ਖੁਸ਼ਹਾਲ ਜ਼ਿੰਦਗੀ ਦਾ ਆਖਰੀ ਦਿਨ ਹੈ ਮਾਮਾ, ਉਹ ਤੇ ਅਸੀਂ ਚਾਅ ਨਾਲ ਸੈਲੀਬ੍ਰੇਟ ਕਰ ਲਈਏ, ਮੁੜ ਕੇ ਤਾਂ ਤੇਰੀ ਜ਼ਿੰਦਗੀ 'ਚ ਵੀ ਸਾਡੇ ਵਾਂਗੂ ਰੱਬੜੇ ਪੈਣੇ ਨੇ। ਕਾਕਾ ਜੀ ਮੈਂ ਆਪਣੇ ਅਤੀਤ ਦੀ ਕਾਪੀ ਦੇ ਨਾ ਸਾਰੇ ਪੁਰਾਣੇ ਵਰਕੇ ਪਾੜ ਚੁੱਕਿਆ। ਫਿਰ ਕਾਪੀ ਕਾਹਦੀ ਰਹਿ ਗਈ, ਲੰਡੀ ਜਿਲਤ ਰਹਿ ਗਈ। ਲੱਕੀ ਲੱਕੀ ਕਿਉਂ ਦਾਰੂ ਮੁੱਗੀ? ਨਹੀਂ ਹਾਂ, ਤੇਰੀ ਪੁਰਾਣੀ ਗਰਲਫ੍ਰੈਂਡ ਆ ਗਈ, ਪਰ ਦਾਰੂ ਨਾਲ ਡੱਕੀ ਹੋਈ ਹੈ। ਕਰ ਲਓ ਘਿਓ ਨੂੰ ਭਾਂਡਾ, ਆ ਫੜ। ਕਿੱਥੇ ਆ? ਉਧਰ ਕਾਲੀ ਜਵਾਨ ਜਾ ਵਰਕੇ ਦੇ ਸਾਰੇ ਪਾੜ ਬੈਠਾ, ਇਹਨੂੰ ਹੁਣ ਲੰਡੀ ਜਿਲਤ ਨੇ ਲੈ ਬਹਿਣੇ। ਸੱਚ ਕਿਹਾ ਪ੍ਰਧਾਨ ਮੰਤਰੀ ਜੀ ਨੇ, 365 ਚਲਿੱਤਰ ਨਾਰ ਦੇ ਸਾਰਾ ਸਾਲ ਬੰਦੇ ਨੂੰ ਮਾਰ ਦੇ। ਕਿਸੇ ਨੇ ਕਿਹਾ ਸਭ ਸਾਲ ਆਪਦੇ ਪੱਲੇ ਬਕਵਾਸ ਕਰ ਰਿਹਾ। ਸਹੀ ਬਕਵਾਸ ਕਰ ਰਿਹਾ ਉਹ, ਸਮਝਣ ਦੀ ਕੋਸ਼ਿਸ਼ ਕਰ। ਅੱਜ ਮੇਰੀ ਇੰਗੇਜਮੈਂਟ ਹੈ, ਮੈਂ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਰਿਹਾ ਯਾਰ, ਪਲੀਜ਼। ਤੈਨੂੰ ਕੀ ਲੱਗਿਆ ਮੈਂ ਇੱਥੇ ਤੇਰੀ ਮੰਗਣੀ ਤੁੜਵਾਉਣ ਆਈ ਹਾਂ? ਨਹੀਂ ਲੱਕੀ, ਥੇਲੋ ਪਿਆਰ ਕੀਤਾ ਮੈਂ ਤੈਨੂੰ, ਮੈਂ ਇੱਥੇ ਤੈਨੂੰ ਆਖਰੀ ਵਾਰ ਆਪਣੀ ਗੱਲ ਨਾਲ ਲਾਉਣ ਆਈ ਸੀ। ਪਲੀਜ਼ ਲੱਕੀ, ਮੈਨੂੰ ਆਖਰੀ ਵਾਰ ਗੱਲ ਨਾਲ ਲਾ ਲੈ, ਅੱਜ ਤੋਂ ਬਾਅਦ ਤੂੰ ਹਮੇਸ਼ਾ ਲਈ ਕਿਸੇ ਹੋਰ ਦਾ ਹੋ ਜਾਏਗਾ। ਪਰ ਲੱਕੀ ਪਲੀਜ਼ ਮੈਨੂੰ ਨਾ ਨਾ ਬੋਲ। ਪਰ ਲੱਕੀ ਅੱਜ ਤੋਂ ਬਾਅਦ ਮੈਂ ਬਹੁਤ ਇਕੱਲੀ ਹੋ ਜਾਵਾਂਗੀ, ਪਲੀਜ਼ ਲੱਕੀ। ਤੂੰ ਗਲਤ ਸਮਝ ਰਹੀ ਸੀਰਤ, ਮੇਰੇ ਸਾਹਮਣੇ ਜੱਫੀਆਂ ਪਾ ਰਿਹਾ, ਗਲਤ ਮੈਂ ਸਮਝ ਰਹੀ ਹਾਂ? ਤਾਂ ਉਹਨੇ ਆਖਰੀ ਜੱਫੀ ਪਾ ਲਈ ਜੀ। ਪਹਿਲੀ ਜੱਫੀ ਤਾਂ ਸੁਣਨ ਨੂੰ ਫਿਰ ਵੀ ਥੋੜ੍ਹਾ ਜਿਹਾ ਠੀਕ ਲੱਗਦਾ, ਆ ਆਖਰੀ ਗਲਤ ਜਿਹਾ ਨਹੀਂ ਲੱਗਦਾ? ਪਹਿਲੀ ਤੇ ਆਖਰੀ ਇਕੱਠੀ ਹੋਈ ਸੀ ਜੀ। ਯਾਨੀ ਦੋ ਜੱਫੀਆਂ? ਨਹੀਂ ਨਹੀਂ ਜੀ, ਜੱਫੀ ਇੱਕ ਪਰ ਨਾ ਦੋ। ਦੇਖੋ ਵੀਰ ਜੀ ਦੀ ਪਹਿਲਾਂ ਹੀ ਦਵਾਈ ਚੱਲਦੀ ਹੈ, ਤੁਸੀਂ ਇਹਨਾਂ ਨੂੰ ਹੋਰ ਨਾ ਬਦਲਾਓ। ਸੀਰਤ ਤੂੰ ਕਿਉਂ ਇੰਨੀ ਅਪਸੈਟ ਹੋ ਰਹੀ ਹੈ? ਹੈਂ, ਇਹਦੇ 'ਚ ਮੇਰੀ ਕੀ ਗਲਤੀ ਹੈ? ਆਹੋ, ਇਹ ਤਾਂ ਪਾਰਕਿੰਗ 'ਚ ਖੜੀ ਗੱਡੀ ਨੂੰ ਕੋਈ ਠੋਕ ਗਿਆ। ਵੀਰ ਜੀ ਆਪਣੀ ਲੈਂਗੁਏਜ ਨੂੰ ਥੋੜ੍ਹਾ ਠੀਕ ਕਰ ਲਓ ਪਲੀਜ਼। ਪਹਿਲਾਂ ਆਪਦੇ ਚੀਜ਼ੇ ਨੂੰ ਠੀਕ ਕਰ ਲਓ ਪਲੀਜ਼। ਦੇਖ ਸੀਰਤ, ਅੱਗੇ ਦਾ ਤਾਂ ਮੈਨੂੰ ਪਤਾ ਨਹੀਂ, ਪਰ ਹਾਲੇ ਤੱਕ ਮੁੰਡਾ ਮੈਨੂੰ ਬੇਕਸੂਰ ਲੱਗਦਾ। ਨਹੀਂ ਤਾਂ
ਅੱਜਕੱਲ ਦੇ ਮੁੰਡੇ ਜੱਫੀ ਤੇ ਗੱਲ ਕਿੱਥੇ ਮੁੱਕਣ ਦਿੰਦੇ ਆ। ਮੈਨੂੰ ਲੱਗਦਾ ਹੈ ਤੈਨੂੰ ਇਹਨੂੰ ਮਾਫ ਕਰ ਦੇਣਾ ਚਾਹੀਦਾ। ਲੱਕੀ, ਆਈ ਐਮ ਵੈਰੀ ਸੌਰੀ, ਉਸ ਦਿਨ ਮੈਂ ਤੈਨੂੰ ਬਹੁਤ ਗਲਤ ਸਮਝਿਆ। ਓ ਇਟਸ ਓਕੇ ਯਾਰ, ਮੈਂ ਅੱਗੇ ਵਾਸਤੇ ਕੋਈ ਇਦਾਂ ਦੀ ਮਿਸਅੰਡਰਸਟੈਂਡਿੰਗ ਨਹੀਂ ਹੋਣ ਦੇਣੀ ਵੀ ਆਪਣੇ 'ਚ ਕੋਈ ਰੌਲਾ ਪਵੇ, ਠੀਕ ਹੈ? ਓਕੇ, ਕਿਹਦਾ ਫੋਨ ਹੈ? ਹੈਲੋ। ਓ ਲੱਕੀ, ਓ ਯਾਰ ਪਾਰਕ ਪਲਾਜ਼ਾ ਹੋਟਲ ਪਹੁੰਚ ਫਟਾਫਟ। ਪਾਰਕ ਪਲਾਜ਼ਾ ਹੋਟਲ, ਕੀ ਗੱਲ ਹੋ ਗਈ? ਓ ਯਾਰ, ਮੈਂਡੀ ਆਈ ਹੋਈ ਹੈ ਉੱਥੇ, ਉਹ ਕਹਿੰਦੀ ਜੇ ਤੂੰ ਹੁਣੇ ਆਪਣੀ ਵਾਈਫ ਨੂੰ ਡਿਵੋਰਸ ਦੇ ਕੇ ਨਾ ਪਹੁੰਚਿਆ ਤਾਂ ਮੈਂ ਜਾਨ ਦੇ ਦੇਣੀ ਆਪਣੀ। ਆਵਾਜ਼ ਨਹੀਂ ਆ ਰਹੀ। ਹੈਲੋ, ਸਾਡੀ ਮੌਤ ਆ ਰਹੀ ਹੈ, ਤੈਨੂੰ ਆਵਾਜ਼ ਹੀ ਨਹੀਂ ਆ ਰਹੀ। ਤੂੰ ਸੜਿਆ ਆਪਣੀ ਚਲੇ ਜਾਂਦਾ ਹੈ। ਓ ਯਾਰ, ਮੈਂ ਆਪਣੀ ਵਾਈਫ ਨੂੰ ਲੈ ਕੇ ਚੱਲਿਆ ਅਲਟਰਾਸਾਊਂਡ ਲਈ, ਸਾਊਂਡ ਨਹੀਂ ਆ ਰਹੀ ਹੈਗੀ। ਹੈਲੋ, ਉਹ ਗੱਲ ਸੁਣ, ਬੰਦਾ ਬਣ ਕੇ ਹੋਟਲ ਕਮਰਾ ਨੰਬਰ 802 ਚ ਪਹੁੰਚ। ਕਮਰਾ ਨੰਬਰ 802? ਇੰਨੇ ਕਮਰੇ ਹੈਗੇ ਆ ਹੋਟਲ ਚ? ਫਿਟੇ ਮੂੰਹ ਤੇਰਾ, ਸਾਡੀ ਜਾਨ ਤੇ ਬਣੀ ਤੂੰ ਕਮਰਿਆਂ ਦੀ ਗਿਣਤੀ ਕਰਨ ਡਿਆ, ਪਹੁੰਚਣ ਵਾਲੀ ਗੱਲ ਕਰ। ਮੈਂਡੀ ਉੱਥੇ ਹੱਥ ਨੀਂਦ ਦੀਆਂ ਗੋਲੀਆਂ ਫੜ ਕੇ ਬੈਠੀ, ਕਹਿੰਦੀ ਜੇ ਤੂੰ ਹੁਣੇ ਨਾ ਆਇਆ ਮੈਂ ਫੱਕਾ ਮਾਰ ਜਾਣਾ। ਸਿਗਨਲ ਚ ਪ੍ਰੋਬਲਮ ਜੀ ਲੱਗਦੀ ਆ ਮੈਨੂੰ। ਹੈਲੋ, ਜੇ ਨਹੀਂ ਵੀ ਸਿਗਨਲ ਆ ਰਿਹਾ ਤਾਂ ਵੀ ਫਟਾਫਟ ਉੱਥੇ ਪਹੁੰਚਣ ਵਾਲੀ ਗੱਲ ਕਰ, ਨਹੀਂ ਤਾਂ ਨੀਂਦ ਦੀਆਂ ਗੋਲੀਆਂ ਉਹਨੇ ਖਾਣੀਆਂ, ਭੋਗ ਮੇਰਾ ਪੈ ਜਾਣਾ ਹੀ। ਕੀ ਆਉਣਾ ਪੈਣਾ? ਕਸਟਮਰ ਨੇ ਮਾਲ ਫੜ ਲਿਆ, ਉਹਨੂੰ ਛੁੱਟੀ ਵਾਲਾ ਦਿਨ? ਨਹੀਂ ਨਹੀਂ, ਮੈਂ ਤਾਂ ਸੀਰਤ ਨਾਲ ਬਾਹਰ ਆਊਟਿੰਗ 'ਤੇ ਆਇਆ ਹੋਇਆ। ਹਾਂ, ਨਹੀਂ ਨਹੀਂ, ਇਹ ਤਾਂ ਉਹ ਇੰਨੀਆਂ ਮਿਸ ਅੰਡਰਸਟੈਂਡਿੰਗਾਂ ਬਾਅਦ ਵੀ ਅੰਡਰਸਟੈਂਡਿੰਗ ਮਿਸ ਹੈ। ਪਲੀਜ਼ ਕੰਟੀਨਿਊ। ਉਹ ਕਸਟਮਰ ਨੇ ਮਾਲ ਫੜ ਲਿਆ ਆਪਣਾ। ਪਾਰਕ ਪਲਾਜ਼ਾ ਹੋਟਲ 'ਚ? ਨਹੀਂ ਨਹੀਂ, ਮਾਲ ਤਾਂ ਏਅਰਪੋਰਟ 'ਤੇ ਫੜਿਆ ਵਾ, ਪਾਰਕ ਪਲਾਜ਼ਾ 'ਚ ਤਾਂ ਮੀਟਿੰਗ ਆ ਕਸਟਮਰ ਵਾਲਿਆਂ ਨਾਲ। ਓ, ਮੈਨੂੰ ਜਾਣਾ ਪੈਣਾ, ਮੈਂ ਜਮ। ਹਾਂਜੀ, ਆ ਰਿਹਾ ਜੀ, ਮੈਂ ਆ ਰਿਹਾ। ਓਕੇ ਬਾਈ ਜੀ, ਕਾਨਵੈਂਟ 'ਚ ਪੜ੍ਹੇ ਲੱਗਦੇ ਹੋ ਤੁਸੀਂ? ਹਾਂਜੀ ਹਾਂਜੀ ਬਾਈ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ? ਤਾਂ ਹੀ ਉਹ ਪਿੱਛੇ ਲਿਖਿਆ ਬੋਰਡ ਨਹੀਂ ਪੜ੍ਹਿਆ ਤੁਸੀਂ। ਹੁਣ ਬੋਰਡ ਪੜ੍ਹੀਏ ਕਿ ਆਪਣਾ ਮਾਲ ਦੇਖੀਏ ਜੀ? ਮਾਲ ਸਾਨੂੰ ਮਾਲ ਦੇ ਪਈਏ ਨੂੰ, ਸਾਡੇ ਨੂੰ ਬੋਰਡ ਦੀ ਪਈ। ਉੰਜ ਤਾਂ ਮੁੰਡਾ ਝੋਟੇ ਦਾ ਪਰ ਮਾਰਿਆ ਕਿਸਮਤ ਖੋਟੀ ਦਾ, ਓਏ ਖੋਟੀ ਦਾ, ਓਏ ਖੋਟੀ ਦਾ, ਓਏ ਮਾਰਿਆ ਕਿਸਮਤ ਖੋਟੀ ਦਾ, ਓ ਵੇਖਣ ਨੂੰ ਤਾਂ ਹੀ ਰੋ ਲੱਗਦਾ ਅਕਲ ਸਰਾਬ ਦਾ, ਖੋਟੀ ਦਾ, ਓ ਖੋਟੀ ਦਾ, ਓਏ ਖੋਟੀ ਦਾ। ਇਹ ਤਾਂ ਗੋਲੀਆਂ ਆ ਗਿਆ 500 ਦਾ ਨੋਟ। ਤੂੰ ਕੁਛ ਨਹੀਂ ਦੇਖਿਆ, ਸਮਝ ਗਿਆ? ਉੱਡ ਜਾ ਹੁਣ। ਮੈਂਡੀ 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 ਵੀਰ ਜੀ, ਤੁਸੀਂ 38-39 ਤੇ ਪਹੁੰਚ ਗਈ, ਕਿੰਨੀਆਂ ਗੋਲੀਆਂ ਖਾ ਗਈ ਤੂੰ? ਓਏ ਅੱਖਾਂ ਨਹੀਂ ਬੰਦ ਕਰ ਰਹੀ ਆ ਵੀਰ ਜੀ, ਮੈਂ ਉਹਨੂੰ ਕਿਹਾ ਸੀ ਜੇ ਅੱਜ ਤੇ ਨਹੀਂ ਆਇਆ ਤੇ ਮੈਂ ਨਹੀਂ ਬਚਣਾ। ਉਹ ਗੱਲਾਂ ਬਾਅਦ ਚ, ਪਹਿਲਾਂ ਉਲਟੀ। ਠੀਕ ਹੈ, ਓਏ ਉਲਟੀ ਟਿਕਣਾ ਨਹੀਂ, ਉਲਟੀ ਕਰ। ਓਏ ਉਲਟੀ ਤਾਂ ਕਰਨੀ ਪੈਣੀ ਹੈ, ਨਹੀਂ ਠਾਣੇ ਵਾਲੇ ਨੇ ਜੱਸੀ ਉਲਟਾ ਕਰ ਲੈਣਾ ਹੈ। ਓ ਕਿਤੇ ਨੂਣ ਮਿਰਚ ਹੈਗਾ, ਆ ਮਿਲ ਗਿਆ। ਮੈਨੂੰ ਤੜਕਾ ਲਾਉਣਾ ਹੈ। ਓ ਤੜਕਾ ਤਾਂ ਤੈਨੂੰ ਜੱਸੀ ਲਾ ਗਿਆ ਭੈਣੇ। ਆ ਲੈ ਆ ਲੈ ਆ ਪੀ। ਪਹਿਲਾਂ ਉਸ ਕਮੀਨੇ ਨੂੰ ਕਹੋ ਕਿਉਂ ਇੱਥੇ ਆਏ। ਓ ਇੱਥੇ ਬੁਲਾਵਾਂਗੇ ਉਹਨੂੰ, ਉਹ ਤੋਂ ਹਿਸਾਬ ਕਰਾਵਾਂਗੇ। ਉਲਟੀ ਤੋਂ ਉਲਟੀ ਕਰਤਾ ਸਹੀ, ਚੱਕ ਦੇ। ਹੈਲੋ, ਹਾਂਜੀ, 802 ਦੇ ਵਿੱਚ 2 ਕਾਫੀਆਂ ਭੇਜ ਦੋ ਛੇਤੀ। ਮੈਂ ਲੁੱਟੀ ਜਾਊ? ਬਿੱਲ ਮੈਂ ਦੇ ਦੂ, ਕਿਤੇ ਨੀ ਲੁੱਟੀ ਜਾਂਦੀ। ਕੋਈ ਬਦਨਾਮੀ ਨੀ ਹੁੰਦੀ। ਸੀਰਤ, ਤੂੰ ਗਲਤ ਸਮਝ ਰਹੀ ਹੈ। ਮੇਰੇ ਸਾਹਮਣੇ ਕੱਪੜੇ ਪਾ ਰਿਹਾ, ਗਲਤ ਮੈਂ ਸਮਝ ਰਹੀ ਹਾਂ? ਏਦਾਂ ਦੀ ਕੋਈ ਗੱਲ ਨਹੀਂ, ਉਹ ਤੈਨੂੰ ਉਲਟੀ ਕਰਤੀ ਸੀ। ਹਾਏ ਰੱਬਾ, ਗੱਲ ਉਲਟੀਆਂ ਤੱਕ ਪਹੁੰਚ ਚੁੱਕੀ ਹੈ। ਉਲਟੀ ਮੇਰੇ ਕਰਕੇ ਨਹੀਂ ਕੀਤੀ ਹੈਗੀ, ਤੇਰੇ ਕਰਕੇ ਕੀਤੀ, ਤੇਰੇ ਕਰਕੇ ਕੀਤੀ। ਉਹ ਸੜਿਆ ਕੁਖੜਾ ਜਾ, ਤੂੰ ਵੀ ਬੋਲ ਪੈ ਖੜਾ ਕੋਲੇ ਸੜਿਆ। ਹਾਂਜੀ ਮੈਡਮ, ਸਭ ਸਹੀ ਕਹਿ ਰਹੇ ਹਨ। ਇਹਨਾਂ ਨੇ ਮੈਨੂੰ 500 ਰੁਪਏ ਦਿੱਤਾ ਔਰ ਕਿਹਾ ਤੂੰ ਕੁਛ ਨਹੀਂ ਦੇਖਿਆ। ਸਭ ਦੇਖਿਆ, ਸਭ ਦੇਖਿਆ। ਮੇਰੀ ਗੱਲ ਸੁਣ, ਮੈਂ ਦੱਸਦਾ। ਦੇਖ ਸੀਰਤ, ਜਿਹਨੂੰ ਇਹ ਪਿਆਰ ਕਰਦੀ ਉਹ ਇਹਨੂੰ ਛੱਡ ਕੇ ਕਿਸੇ ਹੋਰ ਦਾ ਹੋ ਗਿਆ। ਤੇ ਤੈਨੂੰ ਕੀ ਲੋੜ ਸੀ ਇਹਨੂੰ ਛੱਡ ਕੇ ਮੇਰਾ ਹੋਣ ਦੀ? ਜਾ ਰਹੀ ਹਾਂ ਮੈਂ, ਦੁਬਾਰਾ ਮੈਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕਰੀ, ਧੋਖੇਬਾਜ਼। ਸੀਰਤ ਚਲੀ ਗਈ। ਕੌਣ ਸੀ ਵੀਰੇ? ਵੀਰਾ, ਉਹਦੇ ਮੂਹਰੇ ਨਹੀਂ ਸੀ ਬੋਲ ਸਕਦੀ ਤੂੰ।
ਪਰ ਜਦ ਸੀਰਤ ਨੇ ਤੈਨੂੰ ਦੇਖਿਆ ਤੂੰ ਜੈਕਟ ਕਿਉਂ ਪਾ ਰਿਹਾ ਸੀ? ਕਿਉਂਕਿ ਲਾਹੀ ਸੀ ਜੀ। ਭਾਜੀ ਮੇਰੀ ਪੂਰੀ ਗੱਲ ਤਾਂ ਸੁਣ ਲਓ। ਪੂਰੀ ਗੱਲ ਆਪਣੇ ਹਾਣਦਿਆਂ ਨੂੰ ਜਾ ਕੇ ਸੁਣਾ। ਭਾਜੀ ਮੈਂ ਸੱਚ ਕਹਿ ਰਿਹਾ ਵਾਂ, ਇਹਦੇ 'ਚ ਬਸ ਮੇਰੀ ਇੱਕੋ ਗਲਤੀ ਆ ਕਿ ਇਹੀ ਕਿ ਤੂੰ ਅੰਦਰੋਂ ਕੁੰਡੀ ਲਾਉਣੀ ਭੁੱਲ ਗਿਆ। ਨਹੀਂ ਜੀ, ਕਿ ਮੈਂ ਉਸ ਕੁੜੀ ਨੂੰ ਬਚਾਉਣ ਚਲੇ ਗਿਆ ਤੇ ਆਪ ਮਾਰਿਆ ਗਿਆ। ਹਾਂਜੀ ਨਹੀਂ, ਮੈਂ ਸਭ ਸੱਚ ਦੱਸਦਾ। ਜੇ ਤੂੰ ਇੰਨਾ ਹੀ ਸੱਚਾ ਹੈ ਤਾਂ ਤੂੰ ਵੇਟਰ ਨੂੰ ਇਹ ਕਿਉਂ ਕਿਹਾ ਕਿ ਉਹਨੇ ਕੁਛ ਨਹੀਂ ਦੇਖਿਆ? ਮੈਂ ਹੁਣ ਕੀ ਦੱਸਾਂ ਜੀ, ਹੁਣੇ ਤਾਂ ਤੂੰ ਕਹਿ ਰਿਹਾ ਸੀ ਮੈਂ ਸਭ ਦੱਸਦਾ। ਸਭ ਦੱਸਦਾ ਪਰ ਮੈਂ ਕੀ ਦੱਸਾਂ ਬਾਈ। ਉਫ, ਕਿਉਂ ਬਦਲਾਉਂਦੇ ਹੋ? ਵੀਰ ਜੀ ਦੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਹੈ। ਭਾਜੀ ਮੇਰੀ ਗੱਲ ਤਾਂ ਸੁਣੋ। ਸੌਰੀ ਭਾਜੀ। ਕਿਹੜੀਆਂ ਕਿਹੜੀਆਂ ਗੱਲਾਂ ਦੀ ਮਾਫ਼ੀ ਮੰਗੇਗਾ ਯਾਰ? ਦੇਖ, ਤੇਰੀਆਂ ਗੱਲਾਂ ਤੋਂ ਤਾਂ ਨਹੀਂ ਲੱਗਦਾ ਕਿ ਤੂੰ ਸੱਚਾ, ਪਰ ਤੇਰੀ ਆਵਾਜ਼ ਦਾ ਦਰਦ ਦੇਖ ਕੇ ਲੱਗਦਾ ਕਿ ਤੂੰ ਕਿਸਮਤ ਦਾ ਮਾਰਿਆ। ਮੈਂ ਕੁਛ ਨਹੀਂ ਕਰ ਸਕਦਾ, ਗੁੱਸਾ ਸੀਰਤ ਦੇ ਸਿਰ ਚੜ੍ਹ ਚੁੱਕਿਆ। ਜਦ ਤੱਕ ਉਹਦਾ ਗੁੱਸਾ ਠੰਡਾ ਨਹੀਂ ਹੋ ਜਾਂਦਾ ਨਾ, ਤੂੰ ਸ਼ਾਂਤੀ ਨਾਲ ਸੌਂ। ਆਓ ਸਨੀ ਜੀ, ਆ ਗਏ। ਹਾਂਜੀ ਆ ਗਏ ਜੀ, ਆ ਗਏ। ਸਮਾਨ ਵੀ ਆ ਗਿਆ ਸਰ। ਸਾਡਾ ਵੀ ਤਕਰੀਬਨ ਥੱਲਿਓਂ ਸਮਾਨ ਉੱਤੇ ਸ਼ਿਫਟ ਹੋ ਚੁੱਕਿਆ। ਤੁਸੀਂ ਥੱਲੇ ਆਪਣੇ ਸਮਾਨ ਦੀ ਸੈਟਿੰਗ ਕਰ ਲਓ। ਇਹ ਮੇਰੀ ਵਾਈਫ ਹੈ ਜੀ, ਸ਼ਾਂਤੀ। ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ। ਇਹ ਵੀ ਨਾਲ ਹੀ ਰਹਿਣਗੇ? ਅਲੱਗ ਅਲੱਗ ਤਾਂ ਫਿਰ ਕਿਰਾਏ 'ਤੇ ਰਹਿਣਾ ਮਹਿੰਗਾ ਪੈ ਜੂ ਭਾਜੀ। ਹਾਂਜੀ ਹਾਂਜੀ, ਆ ਜਾਓ। ਤੁਸੀਂ ਇੰਨੇ ਗਿੱਲੇ ਕਿਉਂ ਹੋਏ? ਮੀਂਹ ਆਇਆ ਸੀ? ਮੀਂਹ ਨਹੀਂ ਜੀ, ਜਵਾਈ ਆਇਆ ਸੀ। ਆ ਜਾਓ। ਲੱਕੀ ਅੱਜ ਵਰਗੀ ਕਦੇ ਨਹੀਂ ਹੋਣੀ, ਉਂਜ ਭਾਵੇਂ ਨਿੱਤ ਹੁੰਦੀ ਹੈ। ਓਏ ਮਾੜੀ ਜੀ, ਮਾੜੀ ਹੈ ਤਾਂ ਜਲਾਲ ਤਾਲੀ ਗੱਲ, ਪਰ ਉਹ ਸੱਚੀ ਦੱਸ, ਤੈਨੂੰ ਸੱਚੀ ਨੇ ਅੰਦਰ ਵਾੜੇ ਉਹਨਾਂ ਨੇ? ਲੈ, ਉਹ ਤਾਂ ਮੈਨੂੰ ਅੰਦਰ ਤੱਕ ਲੈ ਕੇ ਗਏ। ਮੈਨੂੰ ਕਹਿੰਦੇ ਵੀ ਸੱਚੀ ਗੱਲ ਤਾਂ ਇਹ ਆ, ਤੁਹਾਡੇ ਵੀਰ ਨੂੰ ਇਹਨਾਂ ਨੇ ਅੰਦਰ ਵਾੜਿਆ ਹੀ ਨਹੀਂ ਬਈ। ਓਏ ਅਸੀਂ ਪਰਮਾਨੈਂਟ ਜੋ ਆਈ ਹਾਂ, ਸਾਡੇ ਸਹੁਰੇ ਅਜੇ ਤੱਕ ਸਾਨੂੰ 10 ਮਿੰਟ ਦੋਜੀ ਵਾਂਗੂ ਬਾਹਰ ਗੇਟ 'ਤੇ ਖੜਾ ਕਰੀ ਰੱਖਦੇ ਆ, ਤੂੰ ਤਾਂ ਅਜੇ ਫੇਰ ਅੜਾਉਕਦੇ ਆ। ਓਏ ਤੂੰ ਇਹਨੂੰ ਆਪਣੀ ਇੱਜ਼ਤ ਹੀ ਸਮਝ। ਸਾਲਿਓ, ਇਹਨੂੰ ਇੱਜ਼ਤ ਕਹਿੰਦੇ ਤੁਸੀਂ? ਉਹ ਵਿਆਹੇ ਬੜੇ ਬੰਦੇ ਤਾਂ ਜੇ ਗਲਤੀ ਨਾਲ ਇੱਜ਼ਤ ਹੋ ਜਾਣਾ ਤਾਂ ਹੈਰਾਨ ਹੋਈਦਾ, ਬੇਇੱਜ਼ਤੀ ਬੂਤੀ ਤਾਂ ਰੂਟੀਨ ਦਾ ਮੈਟਰ ਆ ਯਾਰ। ਇਹ ਯਾਰ ਲੱਕੀ ਬਾਈ, ਇਹ ਸਾਰੇ ਤੇਰੇ ਤੱਫੜ ਨਾ ਮੇਰੇ ਪਾਏ ਹੋਏ ਰੱਫੜ ਦੇ ਆ। ਇਹ ਠੀਕ ਵੀ ਹੁਣ ਮੈਂ ਆਪ ਹੀ ਕਰੂੰ, ਮੈਂ ਤਾਂ ਸਿੱਧਾ ਹੀ ਜਾ ਕੇ ਨਾ ਮਾਫ਼ੀ ਮੰਗ ਲੈ। ਮੈਂ ਕਹਿੰਦਾ ਬਲਬੀਰੋ ਭਾਬੀ, ਮਾਫ਼ ਕਰੀ, ਤੂੰ ਠੀਕ ਨਹੀਂ ਨਿਕਲੀ। ਅਸੀਂ ਆਪਣੇ ਲੱਕੀ ਭਰਾ ਦਾ ਵਿਆਹ ਹੁਣ ਕਿਤੇ ਹੋਰ ਹੀ ਕਰ ਲੈਣਾ। ਪਰ ਸਾਲਿਓ, ਇਸ ਗੱਲ ਦੀ ਕੀ ਗਰੰਟੀ ਵੀ ਗਾਹਾਂ ਵਾਲੀ ਠੀਕ ਨਿਕਲੂ? ਓਏ ਹੁਣ ਇਹਦੇ ਲਈ ISI ਮਾਰਕਾ ਜਨਾਨੀ ਕਿੱਥੋਂ ਲੱਭ ਕੇ ਦਈਏ? ਨਾਲੇ ਸਾਰੀਆਂ ਜਨਾਨੀਆਂ ਦੀ ਮੱਤ ਇੱਕੋ ਜਿਹੀ ਹੁੰਦੀ ਆ, ਉਹ ਤਾਂ ਆਪਣੇ ਹਿਸਾਬ ਨਾਲ ਮਾੜੀ ਮੋਟੀ ਰਿਪੇਅਰ ਉਹਨਾਂ ਦੀ ਆਪ ਹੀ ਕਰਨੀ ਪੈਂਦੀ ਆ। ਪੁਆਇੰਟ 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 ਕਿਉਂ ਹੈ ਨਾ? ਪੁਆਇੰਟ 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 ਉਹ ਸਾਲਿਓ, ਚਾਰਜਿੰਗ ਪੁਆਇੰਟ ਕਹਿ ਰਿਹਾ। ਮੇਰੇ ਫੋਨ ਦੀ ਬੈਟਰੀ ਡੈਡ ਹੋ ਗਈ, 12 ਵਜੇ ਤੋਂ ਬਾਅਦ ਮੇਰਾ ਬਰਥਡੇ ਸਟਾਰਟ ਹੋ ਜਾਣਾ। ਕੀ ਪਤਾ ਸਾਲਿਓ ਮੈਨੂੰ ਸੀਰਤ ਫੋਨ ਕਰ ਲਵੇ, ਕੀ ਪਤਾ ਇਹਨੂੰ ਮਾਫ਼ ਕਰਨ ਲਈ ਭਰਜਾਈ ਲੱਭਦੀ ਲੱਭਦੀ ਇੱਥੇ ਆ ਜਾਏ ਤੇ ਆ ਕੇ ਕਹਿ ਲੈ ਫਿਰ ਵੀਰੇ ਅੱਜ ਤੋਂ ਤੈਨੂੰ ਹੈਪੀ ਬਰਥਡੇ। ਲਓ ਜੀ ਦੇਖੋ, ਇਹੀ ਭਰਜਾਈ ਨੂੰ ਖੱਜਲ ਨਹੀਂ ਕਰਨਾ, ਆਪਾਂ ਸਾਰੇ ਹੀ ਬਹਿੰਦੇ ਹਾਂ ਗੱਡੀ 'ਚ, ਰਾਤ ਦੇ 12 ਵਜੇ ਸਿੱਧੇ ਭਰਜਾਈ ਦੇ ਦਰਾਂ 'ਚ ਜਾ ਵਜੀਏ। ਪੁਆਇੰਟ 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 ਯਾਰ ਜਾ ਕੇ ਮਾਫ਼ੀ ਮੰਗ ਲੈ, ਬਸ ਗੱਲ ਕਰੋ। ਸਾਡੇ ਸਾਹਮਣੇ ਤਾਂ ਬੰਦ ਦਰਵਾਜ਼ਾ, ਹੁਣ ਮੈਂ ਦਰਵਾਜ਼ੇ 'ਚ ਵੱਜਾਂ? ਤੇਰੇ ਨਾਲ ਕੰਮ ਫੇਲ ਆ ਸਾਲਿਆ, ਤੂੰ ਤਾਂ ਭਾਵੇਂ ਮੰਗਣੀ ਤੋਂ ਅਸਤੀਫਾ ਹੀ ਦੇ ਦੇ ਹੁਣ। ਯਾਰ ਮਾਫ਼ੀ ਮੰਗੇ ਨਾਲ ਮਨ ਤਾਂ ਜਾਊਗੀ ਨਾ, ਸਾਡੇ ਵੀਰ ਦਾ ਬਰਥਡੇ ਹੋਊਗਾ ਅਗਲੀ ਮਹੀਨੇ ਦਾ। ਉਹ ਸਾਲਿਓ, ਇਹ ਜਿਹੇ ਦਿਨ ਤਾਂ ਬੰਦਾ ਦੂਜਿਆਂ ਦੀ ਰੁੱਸੀ ਤੀਵੀਂ ਮਨਾ ਲੈਂਦਾ, ਇਹ ਤਾਂ ਫੇਰ ਆਪਣੀ ਆ। ਆਪਣੀ ਵੀ ਇਹ ਵੀ ਹੈ, ਇਹ ਵੀ ਤਾਂ ਆਪਣਾ ਹੀ ਆ। ਮੈਨੂੰ ਇੱਕ ਗੱਲ ਦੱਸੋ, ਇਹ ਸਾਲਾ ਦਰਵਾਜ਼ਾ ਹੁਣ ਮੈਨੂੰ ਟੱਪ ਕੇ ਜਾਣਾ ਪੈਣਾ? ਨਹੀਂ ਤਾਂ ਹੋਰ ਸਾਲਿਆ, ਉਹਨਾਂ ਨੇ ਚੂਨੇ ਨਾਲ ਤੀਰ ਬਣਾਏ ਦੇ ਰਿਹਾ ਤੇ ਬਈ ਜਵਾਈ ਸਾਹਿਬ ਇੱਧਰ ਦੀ ਲੰਘੋ ਜੀ, ਇਹ ਟੱਪ ਕੇ ਜਾਣਾ ਪੈਣਾ। ਟੱਪੋ ਉਹ ਟੱਪੋ ਨੀ ਚੱਪਾਓ, ਉਹ ਸਾਲਿਓ ਆਓ ਆ ਗਏ ਆ ਗਏ ਆ ਗਏ। ਚੁੱਕੋ ਆਪਣੇ ਸ਼ੇਰ ਨੂੰ।
ਜਾਓ ਮੁੜ ਜਾਓ ਹੁਣ ਜੱਟ ਜਾਓ ਗੱਲ ਆਈ ਜੇ ਦਾਰੂ ਪੀ ਕੇ ਮੈਨੂੰ ਐਂ ਤੰਗ ਕਰਨਾ ਹੈ ਨਾ ਮੈਂ ਸਵੇਰੇ ਹੀ ਪੌਪਕਟ ਕਰਾ ਲੈਣਾ ਸੌਰੀ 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 ਮੈਂ ਜਾਇਆ ਵਾਂ ਕਿੱਥੇ ਸੁਸੂ ਹਾਏ ਰੱਬਾ ਮੈਥੋਂ ਕਿਹੋ ਕਿਹੋ ਜਿਹੀ ਪਰਮਿਸ਼ਨਾਂ ਲੈਂਦੇ ਹੋ ਜਾਓ ਓਕੇ ਥੈਂਕ ਯੂ ਕਮਿੰਗ ਸੂਨ ਸੁਸੂ ਇੰਨੀ ਜਲਦੀ ਆਵੇਗਾ ਸੌਰੀ ਕਿਉਂ ਇੰਨੀ ਦਾਰੂ ਪੀਂਦੇ ਹੋ ਕਿ ਬਾਰ ਬਾਰ ਸੌਰੀ ਕਹਿਣਾ ਪਵੇ ਇਹਨੂੰ ਕਿਵੇਂ ਪਤਾ ਲੱਗਿਆ ਮੈਂ ਪੀਤੀ ਹੈ ਸੌਰੀ ਜੇ ਹੁਣ ਇੱਕ ਵਾਰੀ ਵੀ ਹੋਰ ਸੌਰੀ ਕਿਹਾ ਨਾ ਮੇਰਾ ਮਰੀ ਦਾ ਮੂੰਹ ਵੇਖੋਗੇ ਪੈ ਜਾਓ ਪੈ ਜਾਓ ਪੀਤੀ ਮੈਂ ਗੱਲਾਂ ਟੇਡੀਆਂ ਜਿਹੀਆਂ ਕਰੀ ਜਾਂਦੀ ਆ ਇਹ ਸੀਰਤ ਹੀ ਆ ਨਾ ਸੌਰੀ ਮੈਂ ਮਨਾ ਕੀਤਾ ਨਾ ਸੌਰੀ ਕਹਿਣ ਨੂੰ ਕਦੋਂ ਮਨਾ ਕੀਤਾ ਤੁਸੀਂ ਆਪ ਪਹਿਨਦੇ ਹੋ ਕਿ ਮੈਂ ਪਾਵਾਂ ਪਹਿਨਣ ਨਾ ਜਾਨੂ ਉਹ ਸ਼ਾਂਤੀ ਤੂੰ ਬੌਬਕਟ ਕਰਾ ਵੀ ਲੈ ਕਿਹਦੀ ਮਾਂ ਨੇ ਬੌਬਕਟ ਕਰਾਇਆ ਸੁਣਦਾ ਮੇਰੇ ਤੋਂ ਨਾਰਾਜ਼ ਕਿਉਂ ਹੁੰਨੇ ਆ ਆਪਾਂ ਹੱਗੀ ਕਰਕੇ ਸੁਣਾਂਗੇ ਫੇਰ ਨਹੀਂ ਆ ਜਾਓ ਚੰਗਾ ਆ ਲਓ ਕਰਨਾ ਹੱਗੀ ਉਹ ਕੀਤੀ ਤਾਂ ਹੋਈ ਏ ਹੁਣ ਗਲਾ ਦੱਬ ਦੇਵਾਂ ਦੱਬ ਦੇ ਤੈਨੂੰ ਮਨਾ ਲੈ ਦੋ ਲੈ ਅਰੇ ਹੋਰ ਦੱਬਾ ਗਲਾ ਦੱਬਿਆ ਪੀਤੀ ਪਤਾ ਨਹੀਂ ਲੱਗਿਆ ਸਾਲਾ ਸ਼ਾਂਤੀ ਲਵ ਯੂ ਤੇਰੇ ਕੰਨ ਵੀ ਸੋਹਣੇ ਆ ਓਏ ਤੇਰੇ ਟੋਪਸ ਕਿੱਥੇ ਗਏ ਕੰਨਾਂ ਚ ਤਨੇ ਹਨੀ ਕੱਲ ਤਾਂ ਤੁਸੀਂ ਦਾਰੂ ਦੀ ਬੋਤਲ ਨੂੰ ਹੱਥ ਲਾਇਓ ਮੈਂ ਹੱਥ ਵੜ ਦੂੰ ਤੁਹਾਡੇ ਅੱਛਾ ਤੂੰ ਮੈਨੂੰ ਆਪਣਾ ਦੂਜਾ ਹੱਥ ਦੇ ਥੋੜੇ ਚਿਰ ਨੂੰ ਕਹੋਗੇ ਚੌਥਾ ਹੱਥ ਵੀ ਹੈ ਚੌਥਾ ਵੀ ਹੈ ਸ਼ਾਂਤੀ ਕੋਈ ਹੈ ਕੋਈ ਹੈ ਓਏ ਲੈਟ ਚੱਲ ਪਈ ਲੈ ਕੇ ਬਰਥਡੇ ਮਨਾਉਣ ਆਪਣੇ ਵੀਰ ਦਾ ਲੜੀ ਇੱਕ ਦਿਨ ਤੇ ਬੰਦੇ ਦੀ ਬੁੱਕਤ ਪੈਣੀ ਸੀ ਨਾ ਪੈ ਗਈ ਬੁੱਕਤ ਮੇਰੇ ਸ਼ਾਂਤੀ ਨਾਲ ਗੱਲ ਕਰ ਅੱਛਾ ਸ਼ਾਂਤੀ ਤੇਰਾ ਐਡਾ ਝਾਕਾ ਖੁੱਲ ਗਿਆ ਮੈਂ ਜੇ ਬਾਥਰੂਮ ਗਿਆ ਤੂੰ ਘਰੇ ਬੰਦੇ ਬੁਲਾ ਲਏ ਜਦ ਮੈਂ ਦਫ਼ਤਰ ਜਾਂਦਾ ਆਉਂਗਾ ਉਦੋਂ ਕੀ ਕਰਦੀ ਹੋਣੀ ਆ ਤੂੰ ਤੂੰ ਚੱਲ ਮੇਰੇ ਨਾਲ ਚੱਲ ਤੂੰ ਮੇਰੇ ਨਾਲ ਤੈਨੂੰ ਮੈਂ ਦੱਸਾਂ ਹਾਏ ਮੇਰੀ ਗੱਲ ਤਾਂ ਸੁਣੋ ਮਾਰਾ ਤੇਰੇ ਕੰਨ ਦੇ ਬੈਠ ਤੇ ਤੇਰੀਆਂ ਗੱਲਾਂ ਸੁਣਦਾ ਸੀ ਕਮੀਨੀਏ ਕੀ ਹੋਇਆ ਸਨੀ ਐਵੇਂ ਕੁਝ ਹੋਣ ਦਿੰਦਾ ਕੀ ਬਕਵਾਸ ਕਰ ਰਹੇ ਹੋ ਅੱਛਾ ਮੇਰੀ ਗੈਰ ਰਾਜੀ ਜੀ ਘਰੇ ਬੰਦੇ ਬੁਲਾਏ ਜਾ ਰਹੇ ਨੇ ਆ ਦੇਖੋ ਦੇਖੋ ਭਾਜੀ ਅੱਜ ਫੜ ਲਿਆ ਪ੍ਰੇਮੀ ਜੋੜਾ ਰੰਗੇ ਅੱਧੇ ਰੰਗ ਰਲੀਆਂ ਮਨੋ ਤੋਂ ਬਾਈ ਸੌਰੀ ਗਲਤੀ ਹੋ ਗਈ ਅੱਛਾ ਇਹ ਮੰਨਦਾ ਆਪਣੀ ਗਲਤੀ ਤੂੰ ਨਾ ਮੰਨੀ ਲੁੱਚੀ ਹੈ ਦੇਖ ਵੀਰੇ ਮੈਂ ਸਾਰੀ ਗੱਲ ਸ਼ੁਰੂ ਤੋਂ ਦੱਸਦਾ ਕਿ ਬਾਈ ਕਿੰਨੀ ਦੇਰ ਤੋਂ ਚੱਲਦਾ ਸਾਰਾ ਕੁਝ ਜਿਹੜਾ ਸ਼ੁਰੂ ਤੋਂ ਦੱਸਣ ਨੂੰ ਫਿਰਦਾ ਸੱਚੀਓ ਨਹੀਂ ਜਾਣਦੀ ਇਹ ਕੌਣ ਹੈ ਜਦੋਂ ਜੱਫੀਆਂ ਪਾਈਆਂ ਜਾ ਰਹੀਆਂ ਸੀ ਉਦੋਂ ਜਾਣਦੀ ਸੀ ਤੈਨੂੰ ਮੈਂ ਲੈ ਕੇ ਜਾਣਾ ਥਾਣੇ ਵੀਰ ਜੀ ਘਰ ਦਾ ਮਸਲਾ ਥਾਣੇ ਲੈ ਕੇ ਜਾਓਗੇ ਉਹੀ ਆਂਢ ਗੁਆਂਢ ਚ ਗੱਲਾਂ ਬਣਨਗੀਆਂ ਭਾਜੀ ਪੁਲਿਸ ਦੀ ਕੀ ਲੋੜ ਹੈ ਤੁਸੀਂ ਭਾਜੀ ਹੋਰਾਂ ਨੂੰ ਧੱਕੇ ਧੁੱਕੇ ਮਾਰ ਕੇ ਬਾਹਰ ਕੱਢ ਦਿਓ ਸੀ ਸ਼ਾਂਤੀ ਸੀ ਨਿਕਲ ਮੇਰੇ ਘਰ ਤੋਂ ਗੰਦਾ ਆਸ਼ਿਕ ਸਾਲਾ ਲੋਕਾਂ ਦੇ ਘਰਾਂ ਚ ਵੜਦਾ ਇਹਨੂੰ ਕਿਹਾ ਸੀ ਸ਼ਾਂਤੀ ਨਾਲ ਸੌ ਇਹ ਇਸ ਸ਼ਾਂਤੀ ਨਾਲ ਆ ਕੇ ਸੌ ਗਿਆ ਕੀ ਬਣੂ ਇਹਦਾ ਸਾਲਾ ਬਾਬਾ ਗੁੱਡ ਗਿਆ ਓਏ ਇਹ ਲੱਕੀ ਆ ਕਿ ਮੈਨੂੰ ਇਹ ਭੁਲੇਖਾ ਪਿਆ ਭੁਲੇਖਾ ਤਾਂ ਮੈਨੂੰ ਪਿਆ ਸੀ ਅਗਲਿਆਂ ਨੇ ਭੁਲੇਖਾ ਕੱਢਤਾ ਸੱਚ ਗਿਆ ਨੈਲਸਨ ਮੰਡੇਲਾ ਨੇ 365 ਚ ਲਿੱਤਰ ਨਾੜ ਦੇ ਸਾਰਾ ਸਾਲ ਬੰਦੇ ਨੂੰ ਮਾਰ ਦੇ ਯਾਰ ਨੈਲਸਨ ਮੰਡੇਲਾ ਗੁਰਮੁਖੀ ਕਿਹੜੇ ਵੇਲੇ ਸਿੱਖ ਗਿਆ ਉਹ ਫਿਰੇਮੂ ਤੁਹਾਡੇ ਇਹਦਾ ਕੋਈ ਮਰਿਆ ਚੂਹਾ ਨੀ ਘਰੋਂ ਬਾਹਰ ਸੁੱਟਦਾ ਜਿੱਦਾਂ ਤੁਸੀਂ ਜਿੰਦਾ ਜੁਆਈ ਸੁੱਟਿਆ ਯਾਰ
ਜੇ ਸਹੁਰੇ ਥੋੜਾ ਹੋਰ ਫੈਂਟ ਦਿੰਦੇ ਸਾਡਾ ਹੱਥਾਂ ਦੀ ਤਰ੍ਹਾਂ ਮੋਢਿਆਂ ਤੇ ਜਾਂਦਾ ਹੋਣਾ ਸੀ ਆਰਾਮ ਨਾਲ। ਖਾਸੀ ਭਰ ਹੋਵੇ। ਦੇਖੋ ਜੀ, ਜੋ ਵੀ ਹੈ ਆਪਾਂ ਨੂੰ ਇਹਦੇ ਸਹੁਰਿਆਂ ਦਾ ਜਵਾਈ ਨੂੰ ਸੀ ਆਫ ਕਰਨ ਦਾ ਸਟਾਈਲ ਨਹੀਂ ਚੰਗਾ ਲੱਗਦਾ। ਸੀ ਆਫ ਕਾਹਨੂੰ ਕੀਤਾ, ਸਾਲਿਆਂ ਨੇ ਸਵਿੱਚ ਆਫ ਹੀ ਕਰਤਾ। ਆਹ ਜਦੋਂ ਦੀ ਸੀਰਤੇ ਦੀ ਲਾਈਫ 'ਚ ਆਈ ਹੈ, ਆਪਣਾ ਸ਼ੇਰ ਸਾਲਿਆਂ ਨੇ ਕੁੱਤਾ ਬਣਾ ਕੇ ਰੱਖਤਾ ਯਾਰ। ਇੰਨੀ ਮਾੜੀ ਤਾਂ ਸਾਲੀ ਟਰੱਕ ਥੱਲੇ ਆਏ ਕੁੱਤੇ ਨਾਲ ਨਹੀਂ ਹੁੰਦੀ ਜਿੰਨੀ ਸਹੁਰਿਆਂ ਥੱਲੇ ਆਏ ਜਵਾਈ ਨਾਲ ਹੋ ਗਈ। ਟਰੱਕ ਥੱਲੇ ਤਾਂ ਆ ਕੇ ਸਾਲਾ ਕੱਲਾ ਕਚੂੰਬਰ ਹੀ ਨਿਕਲ ਆਏ ਤੇ ਸਾਲੇ ਦਾ ਨਾਲ ਜਲੂਸ ਵੀ ਨਿਕਲਿਆ ਪਿਆ। ਉਹ ਗੱਲ ਸੁਣੋ ਓਏ, ਚਾਹੇ ਸਹੁਰਿਆਂ ਥੱਲੇ ਆਇਆ ਚਾਹੇ ਟਰੱਕ ਥੱਲੇ, ਕੁੱਤਾ ਤਾਂ ਆਪਣਾ ਹੀ ਆਣਾ। ਹੁਣ ਕਮੇਟੀ ਵਾਲੇ ਆ ਕੇ ਥੋੜਾ ਚੁੱਕਣਗੇ, ਚੁੱਕਣਾ ਤਾਂ ਆਪੇ ਹੀ ਪੈਣਾ। ਕੀ ਮਤਲਬ? ਮਤਲਬ ਇਹ ਜੀ, ਇੱਕ ਮੰਗਣੀ ਤੋਂ ਬਾਅਦ ਹੀ ਜਦ ਇਹ ਹਾਲ ਆ, ਸਾਡੇ ਵਿਆਹ ਤੋਂ ਬਾਅਦ ਕਿੰਨੀ ਕੁੱਤੇ ਖਣੀ ਕਰਨਗੇ। ਦੇਖੋ ਜੀ, ਆਪਾਂ ਨੂੰ ਆਪਣਾ ਕੁੱਤਾ ਦੁਬਾਰਾ ਸ਼ੇਰ ਬਣਾਉਣਾ ਪੈਣਾ। ਸਾਲੇ ਉਹ ਬੰਦਾ ਨਾ ਬਣਾਇਓ, ਘੜੀ ਮੁੜੀ ਇਹਨੂੰ ਜਾਨਵਰ ਹੀ ਬਣਾਈ ਹੈ। ਉਹ ਮਤਲਬ ਤਾਂ ਇੱਕੋ ਹੀ ਆ ਤਾਇਆ। ਤਾਇਆ? ਆਹੋ ਸਾਲਿਆ, ਭਰਜਾਈ ਤੇਰੀ ਤੇ ਲੋਕ ਅੱਜ ਟਰਾਈਆਂ ਮਾਰਦੇ ਆ, ਮੈਂ ਤੇਰਾ ਤਾਇਆ ਕਿਵੇਂ ਲੱਗਿਆ? ਤੈਨੂੰ ਤਾਇਆ ਕਹਿੰਦੇ ਆ, ਭਰਜਾਈ ਨੂੰ ਥੋੜਾ ਤਾਈ ਸਮਝਦੇ ਆ। ਤੁਸੀਂ ਆਪਣੀ ਨਮੇੜ ਕੇ ਮੇਰੇ ਲਈ ਆ ਜਾਓ। ਪਰ ਇੱਕ ਗੱਲ ਆਪਾਂ ਕਿਸੇ ਨਵੀਂ ਦੇ ਚੱਕਰ ਚ ਪਾ ਗਏ। ਮੈਂ ਘਰੇਲੂ ਮਾਡਲ ਨੂੰ ਜਾਣਦਾ। ਆਪਾਂ ਇਹਨੂੰ ਉਹਦੇ ਗੇਟ ਚ ਪਾ ਦੇਣਾ ਤੇ ਤਿਲਕ ਨਿਆਪ ਜਾਣਾ। ਲੈਵਲ ਸਮਝ ਗਿਆ? ਯੈਸ। ਮਤਲਬ ਆਪਾਂ ਆਪਣੇ ਬਾਈ ਨੂੰ ਸ਼ਿਕਾਰੀ ਬਣਾ ਕੇ ਯੈਸ ਹਰੇ ਭਰੇ ਜੰਗਲ ਦੇ ਵਿਚਕਾਰ ਸੁੱਟ ਦੇਣਾ ਯੈਸ ਤੇ ਫਿਰ ਕੰਨ ਚ ਮਾਰੀਆ ਫੂਕ ਯੈਸ ਹੁਣ ਇੱਥੇ ਖੁੱਲ ਕੇ ਕਰ ਜੰਗਲ ਪਾਣੀ ਬਣਾ ਰੂਤ ਤੇਰੇ ਤਾਇਆ। ਜੰਗਲ ਪਾਣੀ ਨਹੀਂ, ਨਿਸ਼ਾਨੇ ਬਾਜੀ। ਤੁਸੀਂ ਆਪਣੀ ਨਮੇੜ ਕੇ ਮੇਰੇ ਲਈ ਆ ਜਿਓ। ਆ ਗਏ ਆ ਗਏ ਆ ਗਏ। ਸ਼ੈਫੀ ਡਾਰਲਿੰਗ, ਗੱਲ ਇਹ ਡਾਰਲਿੰਗ, ਸਾਡਾ ਯਾਰ ਲੱਕੀ, ਉਹਨੂੰ ਤੂੰ ਆਪਣੇ ਲਪੇਟੇ 'ਚ ਲੈਣਾ। ਜੇ ਤੂੰ ਸਾਡੇ ਯਾਰ ਲੱਕੀ ਨੂੰ ਪਟਾਉਣ 'ਚ ਕਾਮਯਾਬ ਹੋ ਗਈ ਨਾ, ਸਾਰੀ ਜ਼ਿੰਦਗੀ ਕੋ ਕੰਮ ਕਰਨ ਦੀ ਲੋੜ ਨਹੀਂ। ਰੀਅਲੀ? ਕੱਲ੍ਹ ਮਿਲਣਾ ਤੂੰ। ਕੱਲ੍ਹ ਤਾਂ ਮੇਰੀ ਲੁਧਿਆਣੇ ਬਹੁਤ ਇੰਪੋਰਟੈਂਟ ਮਾਡਲਿੰਗ ਅਸਾਈਨਮੈਂਟ ਹੈ। ਤਾਂ ਫੇਰ ਕੀ ਹੋ ਗਿਆ, ਅਸੀਂ ਲੁਧਿਆਣੇ ਆ ਜਾਵਾਂਗੇ। ਲੁਧਿਆਣਾ ਕਿਤੇ ਵੈਸਟ ਇੰਡੀਜ਼ 'ਚ? ਕਿਉਂ ਜੀ? ਆ ਗਏ ਆ ਗਏ ਆ ਗਏ। ਫੋਨ ਚੁੱਕੋ। ਸੁਖੀ, ਤੁਸੀਂ ਕੀ ਕਰਦੇ ਪਏ ਹੋ? ਮੈਂ ਐਕਸਰਸਾਈਜ਼ ਕਰ ਰਿਹਾ। ਤੈਨੂੰ ਪਤਾ ਐਕਸਰਸਾਈਜ਼ ਮੈਂ ਕਦੇ ਮਿਸ ਨਹੀਂ ਕੀਤੀ, ਹਲੇ ਕੱਲ ਹੀ ਤਾਂ ਸ਼ੁਰੂ ਕੀਤੀ। ਹੈਲੋ। ਹੈਲੋ ਭਾਬੀ ਜੀ। ਸਤਿ ਸ਼੍ਰੀ ਅਕਾਲ ਡਿੰਪੀ ਭਾਜੀ। ਸੌਰੀ ਸੌਰੀ, ਕੌਣ? ਮਿਸਿਸ ਸਿੱਧੂ। ਹਾਂਜੀ ਬੋਲ ਰਹੀ ਹਾਂ, ਤੁਸੀਂ ਕੌਣ ਬੋਲ ਰਹੇ ਹੋ? ਆਪਣਾ ਮੈਂ ਸੰਧੂ ਬੋਲ ਰਿਹਾ ਜੀ। ਆਪਣੇ ਸਿੱਧੂ ਸਾਹਿਬ ਹੈਗੇ ਨੇ? ਹਾਂਜੀ ਹਾਂਜੀ ਹੈਗੇ ਨੇ। ਜੱਸੀ। ਹਾਂਜੀ। ਕਿਸੇ ਸੰਧੂ ਸਾਹਿਬ ਦਾ ਫੋਨ ਹੈ। ਸੰਧੂ ਦਾ ਫੋਨ ਆ ਗਿਆ? ਕੀ ਕੰਮ ਪੈ ਗਿਆ ਮੇਰੇ ਨਾਲ? ਹੈਲੋ ਸੰਧੂ ਸਾਹਿਬ। ਓਏ ਹੁਣ ਜੋ ਜੀ ਕਰਦਾ ਬੋਲੀ ਚੱਲ ਚੱਲ ਹੋ ਜਾ ਸ਼ੁਰੂ। ਨੋ ਨੋ, ਸੈਟਰਡੇ ਸੰਡੇ ਤਾਂ ਮੇਰੇ ਘਰ ਅੱਗ ਲੱਗ ਜੇ, ਮੈਂ ਤਾਂ ਨਾ ਘਰੋਂ ਬਾਹਰ ਨਿਕਲਾਂ। ਓ ਨਹੀਂ ਭਾਜੀ, ਕੀ ਹੋ ਜਾਏਗਾ, 15-20 lakh ਰੁਪਈਆ ਮੈਨੂੰ ਪਤਾ ਹੁੰਦਾ ਤੇ ਵੈਸੇ ਬਹੁਤ ਹੈ, ਪਰ ਕੋਈ ਗੱਲ ਨਹੀਂ ਭਾਜੀ, ਪੈਸਾ ਸਭ ਕੁਝ ਥੋੜਾ ਹੁੰਦਾ ਹੈ। ਕੀ ਹੋ ਜਾਏਗਾ, ਵੱਧ ਤੋਂ ਵੱਧ ਗਰੀਬ ਹੋ ਜਾਵਾਂਗੇ, ਘਰ ਬਾਹਰ ਵਿਕ ਜਾਏਗਾ, ਸੜਕਾਂ 'ਤੇ ਆ ਜਾਵਾਂਗੇ ਨਾ। ਕੋਈ ਗੱਲ ਨਹੀਂ, ਮੈਂ ਆਪਣੇ ਹੋਣ ਵਾਲੇ ਬੱਚੇ ਨੂੰ ਨਹੀਂ ਪੜਾਵਾਂਗਾ ਕਾਨਵੈਂਟ ਵਿੱਚ, ਸਰਕਾਰੀ ਸਕੂਲ 'ਚ ਪੜਾ ਲਾਂਗਾ। ਯਾਰ ਮੈਂ ਪੜ੍ਹ ਲਿਖ ਕੇ ਵੀ ਤਾਂ ਉਹਨੇ ਵੀਕਐਂਡ 'ਤੇ ਘਰੇ ਹੀ ਰਿਹਾ ਕਰਨਾ ਵਾਈਫ ਕੋਲ ਹੀ। ਨਹੀਂ ਭਾਜੀ ਕੋਈ ਗੱਲ ਨਹੀਂ ਯਾਰ, ਮੇਰੀ ਵਾਈਫ ਲੋਕਾਂ ਦੇ ਸਵੈਟਰ ਬੁਣ ਲਿਆ ਕਰੇਗੀ, ਲੋਕਾਂ ਦੇ ਸੂਟ ਸੀ ਲਿਆ ਕਰੇਗੀ, ਲੋਕਾਂ ਦੇ ਬੱਚਿਆਂ ਨੂੰ ਟਿਊਸ਼ਨਾਂ ਪੜਾ ਲਿਆ ਕਰੇਗੀ। ਯਾਰ ਸੈਟਰਡੇ ਸੰਡੇ ਨੋ ਕੰਮ, ਓਕੇ ਬਾਏ। ਸੁਣੋ ਜੀ, ਇੰਜ ਕੰਮ ਨੂੰ ਥੋੜੀ ਮਨਾ ਕਰੀਦਾ, ਕੰਮ ਤੇ ਕੰਮ ਹੁੰਦਾ ਹੈ, ਤੁਸੀਂ ਲੁਧਿਆਣੇ ਜਾ ਕੇ ਮੀਟਿੰਗ ਕਰ ਆਓ। ਮੈਂ ਫਿਰ ਛੇਤੀ ਆ ਜਾਣਾ, ਮੁੜ ਕੇ ਤੈਨੂੰ ਮੈਂ ਦੱਸਾਂ, ਮੀਟਿੰਗ ਵਿੱਚ ਰਹਿੰਦੀ ਰਹਿ ਜਵੇ। ਸੋ ਸਵੀਟ। ਅਤੁਲ ਸੀ। ਹਾਂਜੀ ਅਤੁਲ ਸੀ, ਚੱਕ ਚੱਕ ਚੱਕ, ਜਲਦੀ ਚੱਕ, ਫੋਨ ਕੱਟੇ ਨਾ ਜਾਵੇ। ਹਾਂਜੀ ਹਾਂਜੀ। ਹੈਲੋ। ਹੈਲੋ। ਹਾਂਜੀ ਮੈਂ ਬੱਚਿਆਂ ਦਾ ਡਾਕਟਰ ਬੋਲ ਰਿਹਾ ਜੀ। ਬੱਚਾ ਤਾਂ ਫਿਲਹਾਲ ਖੇਡ ਰਿਹਾ ਹੈ ਜੀ, ਤੁਸੀਂ ਥੋੜੀ ਦੇਰ ਬਾਅਦ ਫੋਨ ਕਰ ਲਿਓ। ਮੈਂ ਡਾਕਟਰ ਬੱਚਿਆਂ ਦਾ, ਪਰ ਗੱਲ ਤੇ ਵੱਡਿਆਂ ਨਾਲ ਹੀ ਕਰਨੀ ਪੈਣੀ ਨਾ।
ਮੈਨੂੰ ਦੱਸਿਆ ਸੀ ਬਰਾੜ ਸਾਹਿਬ ਨੇ ਕਿ ਆਪਣੇ ਬੱਚੇ ਨੂੰ ਦੌਰੇ ਪੈਂਦੇ ਨੇ। ਹਾਂਜੀ। ਤੁਸੀਂ ਤਾਂ ਕਰੋ ਬਰਾੜ ਸਾਹਿਬ ਨੂੰ ਸਾਰੀਆਂ ਮੈਡੀਕਲ ਰਿਪੋਰਟਾਂ ਦੇ ਕੇ ਅੱਜ ਹੀ ਮੇਰੇ ਕਲੀਨਿਕ ਭੇਜੋ ਲੁਧਿਆਣੇ, ਮੈਂ ਸਾਰਾ ਵੇਖ ਲੈਣਾ। ਅੱਜ ਹੀ? ਅੱਜ ਹੀ ਭੇਜਣਾ ਪੈਣਾ। ਓ ਕੱਲ ਨਾ, ਦਰਅਸਲ ਕੰਜਕਾਂ ਬਿਠਾ ਲੈਣੀਆਂ ਕਲੀਨਿਕ 'ਚ। ਕਲੀਨਿਕ ਤੇ ਕੰਜਕਾਂ? ਦੇਖੋ ਤੁਸੀਂ ਮੈਡੀਕਲ ਲਾਈਨ ਬਾਰੇ ਬਹੁਤਾ ਨਹੀਂ ਜਾਣਦੇ, ਕੰਜਕਾਂ ਬਿਠਾਣੀਆਂ ਪੈਂਦੀਆਂ। ਪਰ ਸਾਡਾ ਬੱਚਾ ਤਾਂ ਠੀਕ ਹੋ ਜਾਏਗਾ ਨਾ ਜੀ? ਇਹ ਤਾਂ ਜੀ ਕੋਈ ਡਾਕਟਰ ਹੀ ਦੱਸ ਸਕਦਾ ਜੀ। ਹੈ ਜੀ? ਨਹੀਂ ਨਹੀਂ, ਮੈਂ ਹੀ ਦੱਸਣਾ ਜੀ, ਡਾਕਟਰ ਤੇ ਮੈਂ ਹੀ ਹਾਂ। ਦੌਰੇ ਤੋਂ ਉਹਦੇ ਇਹੋ ਜਿਹੇ ਠੀਕ ਕਰਾਂਗੇ ਨਾ ਜੀ, ਵੱਡਾ ਹੋ ਕੇ ਭਾਵੇਂ ਮੰਤਰੀ ਵੀ ਬਣ ਜਾਏ, ਦੌਰੇ ਤਾਂ ਨਹੀਂ ਜਾਇਆ ਕਰੇਗਾ। ਠੀਕ ਹੈ ਜੀ। ਕੀ ਦੱਸ? ਬਰਾੜ ਸਾਹਿਬ, ਲੁਧਿਆਣੇ ਤੋਂ ਡਾਕਟਰ ਦਾ ਫੋਨ ਸੀਗਾ, ਹੁਣ ਆਪਣੇ ਚੱਪੂ ਦੀ ਮਿਰਗੀ ਬਿਲਕੁਲ ਠੀਕ ਹੋ ਜਾਣੀ ਆ। ਆਹੋ ਮੰਮੀ, ਮੈਂ ਵੀ ਪਾਪਾ ਦੀਆਂ ਜੁੱਤੀਆਂ ਸੁੰਗ ਸੁੰਗ ਕੇ ਕਿਆ ਪਿਆ ਸੀ। ਬੇਟੇ ਤੈਨੂੰ ਸਮੈਲ ਨਾ ਆਵੇ, ਇਸ ਕਰਕੇ ਹਰ ਹਫ਼ਤੇ ਮੈਂ ਨਵੀਂ ਜੁੱਤੀ ਲੈਂਦਾ, ਨਾਲੇ ਇੰਨਾ ਤੇਰਾ ਦਵਾਈਆਂ ਦਾ ਖਰਚਾ ਨਹੀਂ ਜਿੰਨਾ ਸਾਲਾ ਮੇਰੀਆਂ ਜੁੱਤੀਆਂ ਦਾ। ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਇਹ ਡਾਕਟਰ ਕਲੀਨਿਕ ਤੇ ਕੰਜਕਾਂ ਬਿਠਾਉਣ ਦੀ ਗੱਲ ਕਿਉਂ ਕਰ ਰਿਹਾ ਸੀ? ਕੰਜਕਾਂ ਤਾਂ ਆਪੇ ਬਿਠਾਉਣੀਆਂ, ਭਰੂਣ ਹੱਤਿਆ ਕਰ ਕਰਕੇ ਥੋੜੇ ਪਾਪ ਕਮਾਇਆ ਕਲੀਨਿਕ ਤੇ। ਚਲੋ ਫਿਰ ਚੱਲੀਏ। ਤੂੰ ਕਿੱਥੇ ਜਾਣਾ? ਹਾਂ, ਨਾਲੇ ਕੰਜਕਾਂ ਐਡੀ ਐਡੀਆਂ ਹੁੰਦੀਆਂ, ਐਡੀ ਐਡੀਆਂ ਨਹੀਂ। ਸ਼ਾਬਾਸ਼। ਮੈਂ ਕਿਹਾ ਜੀ ਸੁਣ ਦਿਓ। ਕੀ ਹੈ? ਆ ਫੋਨ ਚੱਕੋ, ਮੈਂ ਗੇਮ ਖੇਡ ਰਿਹਾ ਸੀ ਤੇ ਮੈਂ ਟੀਵੀ ਦੇਖ ਰਹੀ ਹਾਂ। ਸਾਲੇ ਆਪ ਹੀ ਚੱਕ ਲਿਆ ਫੋਨ। ਉਹ ਮੈਂ ਕੀ ਕਰਾਂ, ਅਗਲੀ ਸੁਣਦੀ ਹੋ ਨਹੀਂ ਮੇਰੀ। ਸਾਡਾ ਚਾਹ ਤਾਂ ਵਿੱਚੇ ਰਹਿ ਗਿਆ ਨਾ ਭਰਜਾਈ ਨਾਲ ਗੱਲ ਕਰਨ ਦਾ। ਸਕੀਮ ਸ਼ੁਰੂ। ਇੰਨੀ ਪਤੀਲੇ ਕਿ ਸਾਲੀ ਦਾਲ ਨਹੀਂ ਥੱਲੇ ਲੱਗਦੀ ਜਿੰਨਾ ਤੂੰ ਜਨਾਨੀ ਥੱਲੇ ਲੱਗਿਆ ਹੋਇਆ। ਸਾਨੂੰ ਤਾਂ ਸਾਲੀ ਸ਼ਰਮ ਆਉਂਦੀ ਹੈ ਤੈਨੂੰ ਦੋਸਤ ਕਹਿੰਦਿਆਂ ਨੂੰ, ਹੁਣ ਆਪੇ ਬਕਵਾਸ ਕਰੀ ਚੱਲ ਜਿਹੜਾ ਕਰ। ਕੀ ਕਿਹਾ? ਕੱਲ ਨੂੰ ਜੌਬ ਦੀ ਇੰਟਰਵਿਊ ਵਾਸਤੇ ਮੈਨੂੰ ਲੁਧਿਆਣੇ ਆਉਣਾ ਪੈਣਾ, ਸਰਦਾ ਹੀ ਨਹੀਂ। ਚਲੋ ਮੈਂ ਇਹਨਾਂ ਨਾਲ ਸਲਾਹ ਕਰਦਾ, ਮੇਰਾ ਮਤਲਬ ਵਾਈਫ ਨਾਲ ਸਲਾਹ ਕਰਦਾ ਯਾਰ। ਜਿੱਥੇ ਜਾਣਾ ਜਾਓ, ਪਰ ਹੌਲੀ ਬੋਲੋ। ਜੀਜਾ ਜੀ, ਲੁਧਿਆਣੇ ਜਾ ਰਹੇ ਤੁਸੀਂ? ਮੈਨੂੰ ਵੀ ਲੈ ਚੱਲੋ ਨਾਲ ਹੀ, ਮੇਰੀ ਵੀ ਕੱਲ ਤਰੀਕ ਹੈ ਲੁਧਿਆਣੇ। ਐਵੇਂ ਬੱਸਾਂ 'ਚ ਕਿੱਥੇ ਧੱਕੇ ਖਾਂਦਾ ਜਾਊ ਮੈਂ? ਹੈ, ਇੰਟਰਵਿਊ ਤਾਂ ਮੈਨੂੰ ਚੇਂਜ ਹੋ ਗਿਆ, ਹੁਣ ਦਿੱਲੀ ਰੱਖਤਾ? ਕਮਾਲ ਆ, ਮਿੰਟ ਮਿੰਟ 'ਚ ਚੇਂਜ ਕਰੀ ਜਾਂਦੇ ਯਾਰ ਤੁਸੀਂ। ਐਨੀਵੇਜ਼, ਮੈਂ ਦਿੱਲੀ ਪਹੁੰਚ ਰਿਹਾ, ਠੀਕ ਹੈ? ਓਕੇ, ਬਾਏ। ਇੰਟਰਵਿਊ ਦਾ ਵੈਨਿਊ ਚੇਂਜ ਹੋ ਗਿਆ, ਹੁਣ ਮੈਂ ਦਿੱਲੀ ਜਾ ਰਿਹਾ। ਆ ਬਾਹ ਤਾਂ ਥੋੜੀ ਲੁਧਿਆਣੇ ਜਾ ਰਹੀ ਹੈ, ਇੱਥੇ ਬਹਿ ਕੇ ਚਲਾ ਜਾ ਫਿਰ। ਠੀਕ ਹੈ, ਆਪਾਂ ਬੱਸ 'ਤੇ ਚਲੇ ਜਾਵਾਂਗੇ, ਆਪਾਂ ਕਿਹੜਾ ਕਿਸੇ ਘੈਂਟ ਬੰਦੇ ਦੇ ਸਾਲੇ ਹਾਂ। ਭਰਜਾਈ ਨੂੰ ਵੇਖਣ ਵੀ ਕੱਛੇ ਚ ਗਿਆ ਸੀ? ਇਹ ਵੱਖਰੀ ਗੱਲ ਹੈ, ਭਰਜਾਈ ਅਗਲਿਆਂ ਨੇ ਵਿਖਾਈ ਨਹੀਂ ਸੀ, ਕਹਿੰਦੇ ਮੁੰਡੇ ਦੀਆਂ ਲੱਤਾਂ ਪਤਲੀਆਂ ਨੇ। ਸਾਲੇ ਉਹ ਪਤਲੀਆਂ ਲੱਤਾਂ ਨੂੰ ਉਹਨਾਂ ਨੇ ਮੇਰੇ ਕੋਲੋਂ ਸਾਈਕਲ ਚਲਵਾਉਣਾ ਸੀ। ਅੱਧਾ ਫਾਵੋ ਯਾਰ, ਮੈਂ ਨਹੀਂ ਜਾਣਾ ਤੁਹਾਡੇ ਨਾਲ। ਲੈ, ਤੂੰ ਤਾਂ ਐਂ ਗੱਲ ਕਰਦਾ ਜਿਵੇਂ ਸਾਡੇ ਕੱਛੇ ਪਾਏ ਨਹੀਂ ਲਾਹੇ ਹੁੰਦੇ ਨੇ। ਤੂੰ ਇੱਕ ਵਾਰੀ ਮੀਟਿੰਗ ਤੱਕ ਤਾਂ ਚੱਲ, ਉੱਥੇ ਜਾ ਕੇ ਕੱਪੜੇ ਵੀ ਬਦਲ ਲਾਂਗੇ। ਉਹ ਸਾਲੇ, ਸਵੇਰੇ ਸਵੇਰੇ ਤੁਹਾਡੀ ਸ਼ਕਲ ਦੇਖ ਲਈ ਪਤਾ ਨਹੀਂ ਦਿਨ ਕਿਹੋ ਜਿਹਾ ਲੰਘਣਾ। ਅੱਛਾ, ਰਾਤ ਤੇ ਮਾਮਾ ਦਾਰੂ 'ਚ ਟੋਨ ਹੋ ਕੇ ਸਾਡੀਆਂ ਪੱਪੀਆਂ ਲਈ ਜਾਂਦਾ। ਮੇਰੇ ਵੀਰ ਵੱਡੇ, ਮੇਰੇ ਭਰਾ, ਸਵੇਰੇ ਸ਼ਕਲਾਂ ਮਾੜੀਆਂ ਲੱਗਦੀਆਂ ਸਾਡੀਆਂ। ਉਹ ਇੰਨੀਆਂ ਮਿੰਤਾਂ ਕਰਾਈ ਜਾਂਦਾ, ਤੇਰੀ ਕੰਮ ਚੱਲੇ ਆ। ਬੈਠ। ਉਹ ਚਲੋ ਬਾਓ ਬਾਓ, ਨਿਕਲੋ ਯਾਰ, ਆ ਜਾ ਹੁਣ। ਅਟੈਚੀ ਸੁੱਟ ਰਿਹਾ ਦਾ ਪਿੱਛੇ ਪਿੱਛੜ। ਇਹੀ ਸਾਲਾ ਹੀਰੋ ਬਣਿਆ ਫਿਰਦਾ। ਚਲੋ ਬਾਈ। ਸਾਰੇ ਵੀਰਾਂ ਪੀ ਕੇ ਮੀਟਿੰਗ ਤੇ ਜਾਓਗੇ? ਤੂੰ ਰਾਜ ਕਿਉਂ ਹੁੰਦਾ ਯਾਰ, ਨਹੀਂ ਜਾਂਦੇ ਮੀਟਿੰਗ ਤੇ? ਮੈਨੂੰ ਥੱਲੇ ਲਾਓ। ਥੱਲੇ ਲੱਗਾ ਤੇ ਹੋਇਆ ਆਪਣੀ ਹੋਣ ਵਾਲੀ ਜਨਾਨੀ ਤੇ, ਹੋਰ ਕਿੰਨਾ ਕੁ ਥੱਲੇ ਲੱਗਣਾ ਹੀ ਮਾਮਾ। ਨਾਲੇ ਰਾਜੇ, ਕਈ ਵਾਰੀ ਮੀਟਿੰਗ 'ਚ ਨਾ ਬੰਦੇ ਦੀ ਲੱਸੀ ਜੀ ਹੋ ਜਾਂਦੀ, ਫਿਰ ਖਾਧੀ ਪੀਤੀ 'ਚ ਨਾ ਜ਼ਿਆਦਾ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ। ਆਹ ਲੈ ਫੜ, ਤੂੰ ਵੀ ਖਿੱਚ ਲੈ। ਮੈਨੂੰ ਸੱਚ ਸੱਚ ਦੱਸੋ, ਮੈਨੂੰ ਲੈ ਕੇ ਕਿੱਥੇ ਚੱਲੇ ਹੋ? ਲੁਧਿਆਣੇ ਤੇਰਾ ਬਰਥਡੇ ਸੈਲੀਬ੍ਰੇਟ ਕਰਨ। ਸਾਲਿਓ, ਕੱਲ ਰਾਤ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ, ਰਾਤ ਦਾ ਹੁਣ ਤੱਕ ਮੈਂ ਜੰਮੀ ਹੋ ਜਾਣਾ। ਨਾਲੇ ਮੈਂ ਸੀਰਤ ਨੂੰ ਨਹੀਂ ਦੱਸ ਕੇ ਆਇਆ, ਰਾਤੀ ਗਿਆ ਤੇ ਆਇਆ ਸੀ ਦੱਸਣ। ਸਹੁਰਿਆਂ ਨੇ ਫਿਰ ਠੁੱਡਾਂ ਨਾਲ ਸਾਗਣ ਪਾ ਪਾ ਤੋੜਿਆ। ਗੱਡੀ ਰੋਕੋ ਸਾਲਿਓ, ਮੈਂ ਕਿਹਾ ਸੀ ਗੱਡੀ ਰੋਕੋ ਨਾ ਕਿ ਠੋਕੋ। ਆਇਓ, ਠੋਕਤਾ ਠੋਕਤਾ ਮੇਰਾ ਆਟੋ। ਉਹ ਕਿਹੜਾ ਉਹ ਮੇਰਾ ਸਾਲਾ, ਜੋ ਥੋੜੀ ਭਣ ਨੂੰ। ਓਏ ਦਿਮਾਗ ਖਰਾਬ ਆ ਤੇਰਾ ਸਾਲਿਆ, ਤੈਨੂੰ ਮੈਂ ਦੱਸਦਾ ਤੈਨੂੰ। ਓਏ ਤੂੰ ਸਾਲਾ ਮੇਰੇ ਚੀਜ਼ਾ, ਇਹ ਤਾਂ ਮੇਰਾ ਸਾਲਾ, ਤੁਸੀਂ ਕਹਿ ਕੇ ਅਸੀਂ ਵੀ ਦਿੱਲੀ ਚੱਲੇ ਆ। ਗੱਲ ਸੁਣ, ਸਾਲਾ ਤੇਰਾ ਆਟੋ ਚਲਾਉਂਦਾ? ਓਏ ਤੂੰ ਤਾਂ ਕਹਿੰਦਾ ਸੀ ਤੇਰੀ ਸਹੁਰਿਆਂ ਦੀ ਲਿਵੜੇ ਵਾਲਿਆਂ ਨਾਲ ਸਾਂਝ ਆ, ਅੱਜ ਪਤਾ ਲੱਗਿਆ ਲਿਵੜੇ ਵਾਲਿਆਂ ਨੇ ਆਟੋ ਵੀ ਪਾਏ ਹੋਏ ਆ। ਓਏ ਆਟੋ ਵਾਲਾ ਹੌਲੀ ਚਲਾਉਂਦਾ ਸੀ, ਮੈਂ ਕਿਹਾ ਮੈਂ ਜਲਦੀ ਜਾਣਾ, ਮੈਨੂੰ ਫੜਾ। ਪਰ ਤੁਸੀਂ ਤਾਂ
ਦਿੱਲੀ ਇੰਟਰਵਿਊ ਤੇ ਜਾ ਰਹੇ ਸੀ ਸਾਲੇ ਜੇ ਤੇਰੇ ਚ ਨਾ ਵੱਜਦੇ ਹੁਣ ਨੂੰ ਕਦੇ ਪਹੁੰਚ ਜਾਣਾ ਪਰ ਇਧਰ ਤਾਂ ਲੁਧਿਆਣਾ ਹੈ ਨਹੀਂ ਅੱਛਾ ਸਾਨੂੰ ਕਿਸੇ ਨੇ ਦੱਸਤਾ ਲੁਧਿਆਣਾ ਇਧਰ ਲੋਕੀ ਵੀ ਸਾਲੇ ਪਰ ਇਹਨਾਂ ਸੱਜ ਧੱਜ ਕੇ ਚੱਲੇ ਕਿੱਥੇ ਹੋ ਮੈਨੂੰ ਤਾਂ ਸੱਚ ਦੱਸ ਦਿਓ ਉਹ ਸੱਚ ਤੈਨੂੰ ਕੀ ਦੱਸਾਂ ਸੱਚ ਤਾਂ ਮੈਨੂੰ ਆਪ ਨਹੀਂ ਪਤਾ ਦਰਅਸਲ ਇਹਨੇ ਦੱਸਣਾ ਵੀ ਨਹੀਂ ਇਹਦੀ ਅਸਲ 'ਚ ਮੰਗੇਤਰ ਨਾਰਾਜ਼ ਹੋ ਗਈ ਹੈ ਅਤੇ ਲੁਧਿਆਣੇ ਇਹਦੀ ਮੰਗੇਤਰ ਨੂੰ ਮਨਾਉਣ ਚੱਲ ਰਿਹਾ ਅੱਛਾ ਫਿਰ ਮੈਨੂੰ ਵੀ ਨਾਲ ਹੀ ਲੈ ਚੱਲੋ ਮੈਂ ਵੀ ਵਕੀਲ ਨੂੰ ਲੈ ਕੇ ਕਚਹਿਰੀ ਜਾਣਾ ਸੀ ਲੁਧਿਆਣੇ ਮੈਂ ਲੇਟ ਹੋ ਰਿਹਾ ਮੈਂ ਕਿਹੜਾ ਦੀਦੀ ਨੂੰ ਦੱਸਣਾ ਵੀ ਤੁਸੀਂ ਇੰਟਰਵਿਊ ਤੇ ਨਹੀਂ ਗਏ ਮੈਨੂੰ ਆਲਮੋਸਟ ਤਾਂ ਕਿਉਂ ਸਮਝੋ ਯਾਰ ਪਤਾ ਮੈਨੂੰ ਤਾਂ ਗੱਲ ਹੀ ਆ ਨਹੀਂ ਤਾਂ ਮੁੜ ਕੇ ਜਾ ਕੇ ਨਾ ਘਰੇ ਮੇਰੀ ਰੇਲ ਬਣਾ ਦੇਣੀ ਬੋਲਦੇ ਨਹੀਂ ਉਹ ਬੋਲੀ ਇਹ ਕਿਸਵਾ ਇਹਦੇ ਪਿੱਛੇ ਮਿਹਨਤ ਕਰਦਾ ਉਹ ਤਾਂ ਸਾਡਾ ਪਿੱਛੇ ਚੱਪ ਮਾਰ ਕੇ ਬਹਿ ਗਿਆ ਚਲੋ ਯਾਰ ਨਿਕਲੋ ਯਾਰ ਬਸ ਰੁਕਦੇ ਹੀ ਰੁਕਦੇ ਆ ਕੇ ਵਕੀਲ ਦਾ ਘਰ ਇੱਕ ਹੀ ਕਰਨਾ ਹਾਂ ਬਸ ਥੈਂਕ ਯੂ ਓਕੇ ਜੀ ਮਿਲਦੇ ਹਾਂ ਤਾਂ ਮਾਡਲ ਸਾਡੇ ਨਾਲ ਰਹੂਗੀ ਆਹੋ ਕਿਉਂ ਉਹ ਕੰਪਲੀਮੈਂਟਰੀ ਦਰਅਸਲ ਮਿੱਤਰ ਪਿਆਰਿਆ ਰਾਤੀ ਤੈਨੂੰ ਭਾਬੀ ਵਾਸਤੇ ਰੋਂਦਿਆਂ ਵੇਖ ਕੇ ਸਾਡੇ ਕੋਲੋਂ ਬਰਦਾਸ਼ਤ ਨਹੀਂ ਹੋਇਆ ਬਸ ਅਸੀਂ ਆਪਣਾ ਸੁੱਤਾ ਜ਼ਮੀਰ ਜਗਾ ਲਿਆ ਤੇ ਨਾਲ ਹੀ ਸ਼ੈਫੀ ਨੂੰ ਫੋਨ ਲਾ ਲਿਆ ਬਸ ਤੈਨੂੰ ਇੱਕ ਵਾਰੀ ਆਪਣਾ ਜ਼ਮੀਰ ਮਾਰਨਾ ਪੈਣਾ ਫਿਰ ਵੇਖੀ ਸ਼ੈਫੀ ਦੀ ਸੂਰਤ 'ਚੋਂ ਤੇਰੀ ਸੀਰਤ ਕਿਵੇਂ ਦਿਖਦੀ ਆ ਜੇ ਨਾ ਦੇਖੀ ਆਪਾਂ ਸਾਲੀ ਇੱਕ ਮਿੰਟ ਨਹੀਂ ਖੜਨ ਦੇਣੀ ਮਗਰੇ ਦੂਜੀ ਨੂੰ ਰਿਕੁਐਸਟ ਕਰ ਲੈਣੀ ਮੈਂ ਆਪਣਾ ਜ਼ਮੀਰ ਨਹੀਂ ਮਾਰ ਸਕਦਾ ਜੇ ਨਹੀਂ ਮਾਰ ਸਕਦਾ ਸਾਡਾ ਮਰਿਆ ਮਰਾਇਆ ਲੈ ਜਾ ਸਾਲਿਓ ਤੁਸੀਂ ਮੇਰਾ ਘਰ ਵਸਾਉਣਾ ਵਾ ਕੋ ਉਜਾੜਨਾ ਵਾ ਉਹ ਗੱਲ ਤਾਂ ਸੁਣ ਵੀਰੇ ਜਦੋਂ ਦੀ ਅਗਲੀ ਨੇ ਤੇਰੀ ਫੋਟੋ ਦੇਖੀ ਹੈ ਉਹ ਤਾਂ ਪਿੱਛੇ ਪੈ ਗਈ ਕਹਿੰਦੀ ਫੋਟੋ 'ਚ ਮੁੰਡਾ ਸਾਫ਼ ਦਿਖਾਈ ਨਹੀਂ ਦਿੰਦਾ ਸਾਹਮਣੇ ਮਿਲਾਓ ਬਸ ਸਾਹਮਣੇ ਮਿਲ ਕੇ ਨਾਲ ਦੀ ਨਾਲ ਨਿਕਲ ਜੀ ਤੂੰ ਤੂੰ ਮਾਰ ਪਰੇ ਕਮਿੰਗ ਜੱਸੀ Hey Shafi, how are you how my are love? You? Good to see you. Meet my friend Guri. Hi Guri Brar. Hi. And actually he's Dim. Jassi, kithe gaye rehnde tusi? Na toda phone milda na koi ata pata. I'm so sorry darling. Darasal na nave struggler model jede ਫੋਨ ਕਰ ਕਰਕੇ ਤੰਗ ਬਹੁਤ ਕਰਦੇ ਮੈਂ ਆਪਣਾ ਮੋਬਾਈਲ ਨੰਬਰ ਹੀ ਬਦਲਦਾ ਰਹਿੰਦਾ ਬਾਏ ਦ ਵੇ ਆਪਣਾ ਨਵਾਂ ਆਫਿਸ ਬਣਾਇਆ ਇਹਦੇ 'ਚ ਮੇਰੇ ਸਾਰੇ ਨਵੇਂ ਨੰਬਰ ਹੈਗੇ ਆ ਮੀਟ ਮਾਈ ਫਰੈਂਡ ਲੱਕੀ ਅੱਜ ਹੀ ਜੰਮੇ ਨੇ ਅੱਜ ਜੰਮੇ ਨੇ ਇਹਨੇ ਵੱਡੇ ਵੀ ਹੋ ਗਏ ਅੱਜ ਦੇ ਦਿਨ ਜੰਮਿਆ ਸੀ ਓ ਇਟਸ ਅ ਬਰਥਡੇ ਯੇ ਹੈਪੀ ਬਰਥਡੇ ਲੱਗਦਾ ਸ਼ਾਇਦ ਮੇਰਾ ਬਰਥਡੇ ਵੀ ਅੱਜ ਹੀ ਹੈ ਰੂਮ ਬੜਾ ਸੋਹਣਾ ਅਸੀਂ ਜੀ ਸਪੈਸ਼ਲ ਰਿਕੁਐਸਟ ਤੇ ਲਿਆ ਉਹਨਾਂ ਨੂੰ ਕਿਹਾ ਸਾਨੂੰ ਹਨੀਮੂਨ ਕਮਰਾ ਦੇ ਦਿਓ ਅਸੀਂ ਬਰਥਡੇ ਵਾ ਆਪਾਂ ਕੇਕ ਕੱਟੀਏ ਤੇ ਚੱਲੀਏ ਅਸੀਂ ਕਿਤੇ ਨਹੀਂ ਜਾਣਾ ਜੀ ਅਬਾ ਇਹਨੇ ਜਾਣਾ ਤਿੰਨ ਚਾਰ ਥਾਵਾਂ ਤੇ ਅਜੇ ਹੋਰ ਕੇਕ ਕੱਟਣ ਜਾਣਾ ਜਿੱਦਾਂ ਮੰਤਰੀ ਨਹੀਂ ਜਾਂਦੇ ਹੁੰਦੇ ਰੀਬਨ ਕੱਟਣ ਵਾਸਤੇ ਇਹ ਜੇ ਮੁੰਡਾ ਖੁੰਡਾ ਨਾ ਇਹਨੂੰ ਫਿਰ ਕੇਕ ਕੱਟਣ ਵਾਸਤੇ ਬੁਲਾ ਲੈਂਦੇ ਹੁੰਦੇ ਨੇ ਕੇਕ ਦਾ ਤਾਂ ਮੈਨੂੰ ਪਤਾ ਨਹੀਂ ਪਰ ਅੱਜ ਤਿੰਨ ਚਾਰ ਗਰਦਣਾਂ ਜ਼ਰੂਰ ਘੱਟ ਹੋਣਗੀਆਂ ਤੂੰ ਤਾਂ ਗੁੱਸੇ ਕਰ ਗਿਆ ਯਾਰ ਬਸ ਤੇਰਾ ਕੇਕ ਕੱਟ ਦਈਏ ਨਾਲ ਹੀ ਨਿਕਲ ਲਓ ਮੈਨੂੰ ਲੱਗਦਾ ਵੀਰਾਂ ਲੈ ਕੇ ਆ ਗਿਆ ਜੀਜਾ ਜੀ ਸਰ ਇਹ ਕਹਿ ਰਹੇ ਸੀਗੇ ਤੁਹਾਡੀ ਗੱਡੀ ਵੇਖ ਕੇ ਕਿ ਗੱਡੀ ਵਾਲੇ ਨੂੰ ਮਿਲਣਾ ਤੁਸੀਂ ਪਛਾਣਦੇ ਉਹਨਾਂ ਨੂੰ ਪਛਾਣੋ ਲੱਗਦਾ ਸਾਲੇ ਵਾਲੀ ਗੱਲ ਤਾਂ ਇਹਨੂੰ ਹੀ ਵੇਖ ਕੇ ਬਣਾਈ ਹੋਣੀ ਕਿਸੇ ਨੇ ਪੱਕੀ ਗੱਲ ਹੈ ਤੂੰ ਇੱਥੇ ਕੀ ਲੈਣਾ ਹੈ ਮੇਰਾ ਤਾਂ ਗੱਡੀ 'ਚ ਬੈਗ ਰਹਿ ਗਿਆ ਸੀ ਪਰ ਆਹ ਕੌਣ ਹੈ ਇਹ ਤਾਂ ਆਪਣੇ ਦਿਮਾਗ 'ਚ ਸਲਿਪ ਕਰ ਗਿਆ ਆਪਣੇ ਲੱਕੀ ਦੀ ਮੰਗੇਤਰ ਮੰਗੇਤਰ ਉਹ ਨਹੀਂ ਨਹੀਂ ਆ ਜਿਹਦੀ ਮੰਗੇਤਰ ਹੈ ਉਹ ਤਾਂ ਮੰਨਦਾ ਨਹੀਂ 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 ਰੁੱਸੀ ਹੋਈ ਨਾ ਉਹਦੇ ਨਾਲ ਤੇ ਉਹਨੂੰ ਲੱਗਦਾ ਵੀ ਰਿਸ਼ਤਾ ਟੁੱਟ ਗਿਆ ਏਦਾਂ ਨਹੀਂ ਰਿਸ਼ਤੇ ਟੁੱਟਦੇ ਹੁੰਦੇ ਮੰਗੇਤਰ ਨਾਲ ਖੂਨ ਦੇ ਸੰਬੰਧ ਹੁੰਦੇ ਨੇ ਮੰਗੇਤਰ ਮੰਗੇਤਰ ਹੀ ਹੁੰਦੀ ਹੈ ਜੋ ਮਰਜ਼ੀ ਹੋ ਜਾਏ ਅੱਛਾ ਜਿਨ੍ਹਾਂ ਨੂੰ ਤੁਸੀਂ ਮਨਾਉਣ ਆਏ ਸੀ ਤੁਸੀਂ ਮੰਨ ਗਏ ਟੁੱਟੇ ਛਿੱਤਰ ਵਾਂਗੂ ਸਾਲੇ ਗਾਹ ਵਧੀਆ ਨੇ ਉਹਨਾਂ ਦੀ ਮਸਾ ਸੁਲਾ ਹੋਈ ਆ ਤੂੰ ਲੜਾਈ ਕਰਾ ਕਹਿੰਦੇ ਹੁਣ ਉਹ ਯਾਰ ਅਗਲੇ ਦਾ ਜਨਮ ਦਿਨ ਉਹ ਕੇਕ ਕੱਟਣ ਨੂੰ ਬੈਠਿਆ ਤੂੰ ਆ ਕੇ ਆਪਣੇ ਝੱਜੂ ਪਾ ਲਿਆ ਵੇ ਚਲੋ ਕੱਟੀਏ ਫਿਰ ਹਰੇ ਗੱਲ 'ਚ ਪੁੱਛ ਜਾ ਕਰ ਤੇਰੀ ਇਸੇ ਇੰਟਰਫੀਰੈਂਸ ਕਰਕੇ ਸਾਲੇ ਅੱਜ ਤੱਕ ਮਾਮਾ ਨਹੀਂ ਬਣਿਆ ਤੂੰ ਚਲੋ ਬਾਹਰ ਲੈ ਕੇ ਚੱਲੋ ਉਹਨੂੰ ਅੱਛਾ ਚੱਲੋ ਯਾਰ ਤੁਸੀਂ ਸਾਰੇ ਕਿੱਥੇ ਚੱਲੇ ਯਾਰ ਤੁਸੀਂ ਉਹਨੂੰ ਪੇਸਟਰੀ ਖਾਣ ਚੱਲਿਆ ਤੁਸੀਂ ਕੇਕ ਖਾ ਲਓ ਵੈਸੇ ਇਹੋ ਜਿਹੇ ਸਾਲੇ ਨਾਲੋਂ ਨਾ ਬੰਦਾ ਛੜਾ ਮਰ ਜੇ ਤੇ ਕੀ ਮਾੜਾ ਉਹ ਡੈਂਪੀ ਮਾਰ ਸਾਲੇ ਚਾਪੜ ਜੇ ਦੇ ਮੂੰਹ ਤੇ ਬੈਗ ਆ ਫੜ ਤੇ ਫਾੜੀ ਹੋ ਜਾ ਸਾਲਾ ਜੇ ਭੈਣਾਂ ਨੇ ਬਹਿੰਦੀ ਤੁਹਾਡੇ ਨਾਲ ਤਾਂ ਮੈਂ ਦੱਸਦਾ ਕਿਹਨੂੰ ਕਹੀਦਾ ਸਾਲਾ ਨਾ ਭੈਣ ਵਾਪਸ ਲੈ ਜਾ ਮੈਨੂੰ ਕਹਿ ਲੈ ਸਾਲਾ ਹੁਣ ਤਾਂ ਖੁਸ਼ ਹੈ ਉਹ ਤੁਰ ਜਾ ਹੁਣ ਘੱਟਾ ਡੀਕਦਾ ਜਾਣ ਕੇ ਚੱਲ ਸਾਲਾ ਹੀ ਦਫਾ ਸੋ ਕਿੰਨੀਆਂ ਗਰਲਫ੍ਰੈਂਡਸ ਨੇ ਤੁਹਾਡੀਆਂ ਜੀ ਇੱਕ ਸਿਰਫ ਇੱਕ ਦੋ ਕਿਉਂ ਨਹੀਂ ਅੱਜ ਕੱਲ ਤਾਂ ਮੋਬਾਈਲ ਫੋਨਸ ਵੀ ਤਰੱਕੀ ਕਰ ਗਏ ਨੇ ਉਹਨਾਂ ਵਿੱਚ ਵੀ ਦੋ ਦੋ ਸਿਮ ਪੈਂਦੇ ਨੇ ਉਹ ਤਾਂ ਜੀ ਵੇਲੇ ਵੇਲੇ ਦੀ ਗੱਲ ਆ ਕਿਸੇ ਟਾਈਮ ਮੈਂ ਵੀ ਆਪਣੇ ਦੇਸੀ ਜੇ ਮੋਬਾਈਲ ਦੇ ਵਿੱਚ ਜੀ 6-7 ਸਿਮ ਪਸਾ ਲੈਂਦਾ ਸੀ ਨੱਚੀ ਦੁਨੀਆ 'ਚ ਦੇਖੋ ਯਾਰ ਦੋਸਤਾਂ ਬਥੇਰੇ ਹੁੰਦੇ ਨੇ ਪਰ ਆਪਣੇ ਵਰਗੇ ਯਾਰ ਅਨਮੁੱਲੇ ਘੱਟ ਹੀ ਮਿਲਦੇ ਨੇ ਦੇਖੋ ਆਪਾਂ ਕਿੰਨੀ ਕਮੀਨੀ ਦੇ ਨਾਲ ਆਪਣੇ ਯਾਰ ਨੂੰ ਸੀਰਤ ਵਾਲੀ ਮੁਸੀਬਤ 'ਚੋਂ ਕੱਢ ਕੇ ਉਹ ਮਾਰਿਆ ਆਪਣਾ ਕਿ ਨਹੀਂ
ਯਾਰ ਮੈਨੂੰ ਲੱਗਦਾ ਆਪਾਂ ਸੰਸੈਟੀ ਕੁਝ ਜ਼ਿਆਦਾ ਨਹੀਂ ਦਿਖਾਤੀ। ਉਹ ਕਿਵੇਂ? ਐਡੀ ਸੋਹਣੀ ਕੁੜੀ ਤਾਂ ਕਦੇ ਜ਼ਿੰਦਗੀ 'ਚ ਆਪਣੇ ਲਈ ਨਹੀਂ ਲੱਭੀ ਜਿੰਨੀ ਆਪਾਂ ਮਨ ਮਾਰ ਕੇ ਉਹਦੇ ਲਈ ਲੱਭਤੀ। ਨਹੀਂ, ਇਹ ਸੀਰਤ ਕੌਣ ਹੁੰਦੀ ਹੈ ਸਾਡੇ ਯਾਰ ਦੀ ਜ਼ਿੰਦਗੀ ਬਰਬਾਦ ਕਰਨ ਵਾਲੀ? ਅਸੀਂ ਮਰ ਗਏ ਹਾਂ, ਆਪ ਕਰਾਂਗੇ ਯਾਰ ਦੀ ਜ਼ਿੰਦਗੀ ਬਰਬਾਦ। ਯਾਰ ਹੁਣ ਤਾਂ ਵਾਹਵਾ ਚਿਰ ਹੋ ਗਿਆ ਉਹਨੂੰ ਇਕੱਲੇ ਨੂੰ ਛੱਡਿਆ। ਹੁਣ ਤੱਕ ਤਾਂ ਪਿਆਰ ਦਾ ਨਗਮਾ ਛੇੜ ਲਿਆ। ਹੁਣ ਕੱਚ ਦਾ ਸਮਾਨ ਸਮਾਂ ਰਿਸਕੀ ਉੱਤੋਂ ਸਾਲੀ ਪੂਰਜੀ ਪਵੇ ਹੁਣ ਨੱਚਦੀ ਦੇ ਪੈਰ ਜਾਂਦਾ ਦਿਲ ਕੀ ਫੜੋ ਫੜੋ ਡਿੱਗ ਨਾ ਪਵੇ ਦਾ ਸਮਾਨ ਸਮਾਂ ਰਿਸਕੀ ਉੱਤੋਂ ਸਾਲੀ ਪੂਰਜੀ ਪਵੇ ਹੋ ਨੱਚਦੀ ਦੇ ਪੈਰ ਜਾਂਦਾ ਦਿਲ ਕੀ ਫੜੋ ਫੜੋ ਡਿੱਗ ਨਾ ਪਵੇ ਕੱਕੇ ਵਾਲਾਂ ਵਿੱਚ ਖੁੱਲ ਗਿਆ ਕਲਿੱਪ ਕੁੜੀ ਦੇ ਕੁੜੀ ਦੇ ਹੋ ਮੁੰਡਿਆਂ ਨੂੰ ਚੱਕੀ ਜਾਂਦੇ ਚੱਕ ਕੁੜੀ ਦੇ ਵਾਲਾਂ ਵਿੱਚ ਖੁੱਲ ਗਿਆ ਕਲਿੱਪ ਕੁੜੀ ਦੇ ਉਹ ਮੁੰਡਿਆਂ ਨੂੰ ਚੱਕੀ ਜਾਂਦੇ ਜੈਕ ਕੁੜੀ ਦੇ ਉਹ ਸੱਤ ਰੰਗੀ ਚੁੰਨੀ ਰੰਗ ਮਿਲਕੀ ਮਿਲਕੀ ਮੋਰਾਂ ਦਾ ਭੁਲੇਖਾ ਜਾ ਪਵੇ ਜੀ। ਸੁਪਨਾ ਦਾ ਲੱਕੀ ਬਾਰੇ ਬੜਾ ਪੋਜ਼ਿਟਿਵ ਦੇਖਿਆ ਜੇ ਆਪਾਂ, ਬਸ ਹੁਣ ਸਾਕਾਰ ਹੋ ਜਾਵੇ। ਸਾਕਾਰ ਕਿਵੇਂ ਨਹੀਂ ਹੋਊ? ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ। ਕਮ ਔਨ ਲੱਕੀ, ਬੀ ਮਾਡਰਨ। ਮੇਰੇ ਹੱਥ ਜੋੜ ਕੇ ਬੇਨਤੀ ਹੈ ਜੀ, ਮੈਨੂੰ ਦੇਸੀ ਰਹਿਣ ਦਿਓ। ਲੱਕੀ, ਸਿੱਕੀਵੀਂ ਸਦੀ ਐ ਤਾਂ 19ਵੀਂ ਸਦੀ ਚ ਮੇਰੇ ਦਾਦੇ ਦੀਆਂ 5 ਸਹੇਲੀਆਂ ਸੀ, ਪਰ ਮੇਰੀ ਇੱਕ ਹੀ ਠੀਕ ਆ। ਲੱਕੀ, ਤੇ ਲਾਈਫ ਬਣਾ ਦੂੰ ਮੇਰੀ ਬਗੇਤਰ, ਮੇਰੀ ਰੇਲ ਬਣਾ ਦੂੰ। ਕਿੰਨਾ ਡਰਦੇ ਹੋ ਤੂੰ? ਉਹਦੇ ਤੋਂ ਵੱਧ ਤਾਂ ਤੁਹਾਡੇ ਤੋਂ ਡਰ ਲੱਗ ਰਿਹਾ। ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਜੋ ਸਮਝਾਉਣਾ ਇੱਧਰ ਬੈਠ ਕੇ ਸਮਝਾਓ, ਇੱਧਰ ਬੈਡ ਮੁੱਕਣ ਵਾਲਾ। I really like you. ਕਮਾਲ ਦੀ ਗੱਲ ਹੈ ਜੀ, ਇੰਨੀ ਛੇਤੀ ਤਾਂ ਕੋਈ ਫੇਸਬੁੱਕ ਦਾ ਸਟੇਟਸ ਨਹੀਂ ਲਾਈਕ ਕਰਦਾ ਜਿੰਨੀ ਛੇਤੀ ਤੁਸੀਂ ਮੈਨੂੰ ਕਰ ਲਿਆ। ਮੈਨੂੰ ਲੱਗਦਾ ਮੈਨੂੰ ਜਾਣਾ ਚਾਹੀਦਾ ਜੀ। ਸਤਿ ਸ੍ਰੀ ਅਕਾਲ ਜੀ। ਇੰਜੀ ਚਲੇ ਜਾਓਗੇ? ਤੂੰ ਪਰੇ ਮਾਰ, ਕਮਾਲ ਦੀ ਗੱਲ ਆ, ਤੂੰ ਮੈਨੂੰ ਧੱਕਾ ਮਾਰਿਆ। ਗੈਟ ਲੋਸਟ। ਚੰਗੀ ਕੀਤੀ ਮੇਰੇ ਨਾਲ ਯਾਰਾਂ ਨੇ। ਕਿਉਂ ਫਿਰ ਸਾਲਾ ਚੰਗੀ ਕੀਤੀ ਕਿ ਨਹੀਂ ਯਾਰਾਂ ਨੇ? ਬਈ ਪਹਿਲਾਂ ਮੈਨੂੰ ਟੈਸਟ ਲੈਣ ਦਿਓ, ਤਾਜ਼ਾ ਤਾਜ਼ਾ ਜ਼ਮੀਰ ਦਫਨਾ ਕੇ ਆਇਆ। ਉਹ ਤਾਂ ਐਂ ਦੱਸ, ਸੀਰਤ ਕਿਸ ਚਿੜੀਆ ਦਾ ਨਾਂ? ਮੇਰੀ ਮੰਗੇਤਰ ਆ। ਇਹ ਤਾਂ ਸਾਲਾ ਜੇਬ ਨਹੀਂ ਭੁੱਲਿਆ ਉਹਨੂੰ। ਸਾਲੇ ਤੁਹਾਨੂੰ ਕੀ ਲੱਗਦਾ ਸੀ ਮੈਂ ਆਪਣੀ ਜ਼ਮੀਰ ਸੁੱਟ ਦੂੰ? ਹੈਂ, ਜਿਹਨੂੰ ਮੇਰੇ ਪਿੱਛੇ ਪਾ ਕੇ ਆਇਆ ਸੀ ਧੱਕਾ ਮਾਰ ਕੇ ਆਇਆ ਉਹਨੂੰ ਮੈਂ। ਸਾਲੇ ਸ਼ੈਫੀ ਨੂੰ ਧੱਕਾ ਨਹੀਂ, ਤੂੰ ਆਪਣੀ ਕਿਸਮਤ ਨੂੰ ਧੱਕਾ ਮਾਰ ਕੇ ਆਇਆ। ਗਰਾਦੀਨਾ ਦੀ ਬੇਇੱਜ਼ਤੀ? ਉਹ ਇੱਧਰ ਗੱਲ ਕਰ ਯਾਰ, ਮੇਰੀ ਬੇਇੱਜ਼ਤੀ ਹੋਈ ਹੈ। ਹਾਂ ਸੱਚ, ਇਹਦੀ ਬੇਇੱਜ਼ਤੀ। ਕੁੜੀ ਤਾਂ ਇਹਨੂੰ ਲਾਂਬਾ ਦਊ ਨਾ ਹੁਣ। ਮਾਂ ਪਿਓ ਨੇ ਬਚਪਨ 'ਚ ਕਿਹਾ ਸੀ ਕਿ ਬੇਟਾ ਹੋਰ ਜ਼ਿੰਦਗੀ 'ਚ ਜੋ ਮਰਜ਼ੀ ਕਰਿਓ, ਪਰ ਕਦੇ ਕਿਸੇ ਕੁੜੀ ਵਾਲੇ ਪਾਸੇ ਲਾਂਬਾ ਨਹੀਂ ਆਉਣਾ ਚਾਹੀਦਾ। ਸਾਲੇ ਮਾਂ ਪਿਓ ਦੀਆਂ ਸਿਆਣੀਆਂ ਗੱਲਾਂ ਨੂੰ ਵੀ ਆਪਣੇ ਹਿਸਾਬ ਨਾਲੇ ਮੋਡੀਫਾਈ ਕਰ ਲੈਂਦੇ ਨੇ।
ਮੈਂ ਮਨਾ ਕੇ ਆਉਣਾ ਯਾਰ ਉਹਨੂੰ ਕੁੜੀ ਦੀ ਬਹੁਤ ਬੇਇੱਜ਼ਤੀ ਹੋਈ ਕਿਧਰ ਮੈਨੂੰ ਜਾਣ ਦੇ ਕਿਹੜੀ ਗੱਲੋਂ ਤੂੰ ਜਾਏਗਾ ਮੈਨੂੰ ਡਾਕਟਰ ਨੇ ਬੈੱਡ ਰੈਸ ਦੱਸੀ ਉਹ ਵੀਰੇ ਤੇਰੇ ਨਾਲੋਂ ਨਾਰਾਜ਼ ਹੈ ਤੈਨੂੰ ਪਤਾ ਇਹ ਜੀ ਸਿਚੁਏਸ਼ਨ ਮੈਂ ਚੰਗੀ ਤਰ੍ਹਾਂ ਟੈਕਲ ਕਰ ਲੈਣਾ ਮੈਨੂੰ ਜਾਣ ਦੇ ਕਰੂਗਾ ਸਾਲਾ ਨੂੰ ਟੈਕਲ ਸਾਲੇ ਤੂੰ ਆਪਣੀ ਰੈਗੂਲਰ ਟੀਮ ਹੀ ਟੈਕਲ ਨਹੀਂ ਹੁੰਦੀ ਟੈਂਪਰੇਰੀ ਨੂੰ ਕਰ ਲੂਗਾ ਇਹ ਹੁਣ ਤੁਹਾਨੂੰ ਗਾਲ ਆ ਜੇ ਮੈਨੂੰ ਰੋਕੂ ਮੈਂ ਚੱਲੇ ਓ ਤਾਇਆ ਇਧਰ ਇਧਰ ਅਸੀਂ ਮਰ ਗਏ ਅਸੀਂ ਮਰ ਗਏ ਦੱਸ ਅਸੀਂ ਮਰ ਗਏ ਮੈਂ ਹੀ ਜਾਣਾ ਯਾਰ ਉਹ ਦਫਾ ਉਹ ਜਿਹਨੇ ਜਾਣਾ ਜਾਓ ਯਾਰ ਕਿਉਂ ਬੱਚਿਆਂ ਵਾਂਗੂ ਹਰਕਤਾਂ ਕਰਨ ਡਏ ਨਿਆਣੇ ਹੋ ਤੁਸੀਂ ਮੈਚਿਓਰਟੀ ਨਾਲ ਫੈਸਲਾ ਕਰੀਦਾ ਹੁੰਦਾ ਦੱਸ ਕਿਹੜਾ ਮੈਚਿਓਰਟੀ ਵਾਲਾ ਫੈਸਲਾ ਮੈਂ ਕਰਦਾ ਮੈਚਿਓਰਟੀ ਨਾਲ ਫੈਸਲਾ ਚੱਲ ਇਧਰ ਹਾਂ ਉੱਕੜ ਦੁੱਕੜ ਬੰਬਾ ਅੱਸੀ ਨੱਬੇ ਪੂਰਾ ਸੌ ਸੌ ਗਲੋਟਾ ਤਿੱਤਰ ਮੋਟਾ ਚੱਲ ਮਦਾਰੀ ਪੈਸਾ ਹੋ ਖੋਟਾ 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 ਮੈਂ ਜਿੱਤ ਗਿਆ ਮੈਂ ਜਿੱਤ ਗਿਆ ਮੈਂ ਜਿੱਤ ਗਿਆ ਬੈਠੋ ਬੈਠੋ ਯਾਰ ਬੈਠੋ ਆ ਜਲਿਆ ਆ ਜਲਿਆ ਯਾਰ ਇਹ ਉੱਕੜ ਦੁੱਕੜ ਵਾਲਾ ਆਈਡੀਆ ਕਿਸ ਬੇਵਕੂਫ ਦਾ ਤੇਰਾ ਸ਼ੈਫੀ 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 ਓ ਨਹੀਂ ਨਹੀਂ ਕੋਈ ਨਹੀਂ ਡਿੱਗਿਆ ਨਾਲੇ ਕਦੇ ਥੋੜਾ ਮੋਟਾ ਝਗੜਾ ਹੋਇਆ ਇੱਥੇ ਤਾਂ ਵੱਡੀ ਉਲੜਾਈ ਹੋਈ ਲੱਗਦੀ ਹੈ ਸ਼ੈਫੀ ਜੀ ਸ਼ੈਫੀ ਸਾਲਿਆ ਕਿਤੇ ਵਹੁਟੀਆਂ ਨੇ ਛਾਪਾ ਤਾਂ ਨਹੀਂ ਮਾਰ ਲਿਆ ਸਾਲਿਆ ਕਿਵੇਂ ਰਾਟ ਪਾਇਆ ਦਰਵਾਜ਼ੇ 'ਚ ਹੱਥ ਆ ਗਿਆ ਉਹ ਸਾਲਿਆ ਤੇਰੇ ਢਿੱਡ ਚਲ ਸਰਦਾ ਨਹੀਂ ਫੜ ਗਿਆ ਮਾਰਤੀ ਮਾਰਤੀ ਸ਼ੈਫੀ ਮਾਰਤੀ ਤੂੰ ਸ਼ੈਫੀ ਮਾਰਤੀ ਸਾਲਿਆ ਤਾਂ ਮਾਰੀ ਆ ਉਹ ਮੇਰਾ ਦਿਮਾਗ ਹਿੱਲ ਗਿਆ ਮੈਂ ਤਾਂ ਸਿਰਫ ਉਹਨੂੰ ਧੱਕਾ ਮਾਰਿਆ ਸੀ ਮੈਂ ਮਰੀ ਪਈ ਦੀ ਲਾਸ਼ ਦੇਖ ਕੇ ਉੱਤੇ ਸਾਲਿਆ ਤੂੰ ਕਿਵੇਂ ਕਹਿ ਸਕਦਾ ਉਹ ਮਰ ਗਈ ਤੂੰ ਉਹਦੀ ਕਬਜ਼ ਚੈੱਕ ਕੀਤੀ ਸੀ ਉਹ ਕਬਜ਼ ਨਹੀਂ ਨਬਜ਼ ਹੁੰਦੀ ਆ ਉਹ ਵੀ ਐ ਚੈੱਕ ਕੀਤੀ ਸੀ ਯਾਰ ਤੇਰੀ ਫੇਸ ਟੂ ਫੇਸ ਗੱਲ ਹੋਈ ਲਾਸ਼ ਨਾਲ ਤੈਨੂੰ ਲਾਸ਼ ਨੇ ਕਿਹਾ ਕਿ ਮੈਂ ਮਰ ਗਈ ਉਹ ਖੂਨ ਦਾ ਚੱਪੜ ਲੱਗਿਆ ਚੱਪੜ ਕਿਵੇਂ ਲੱਗ ਸਕਦਾ ਦੇਖਣ ਨੂੰ ਤਾਂ ਸਾਲੀ ਦੀ ਹੋਮੋਗਲੋਬਿਨ 7 ਲੱਗਦੀ ਆ ਉਹ ਪਤਾ ਤੁਹਾਨੂੰ ਉਦੋਂ ਲੱਗੂ ਜਦੋਂ 302 ਲੱਗੀ ਉਹ ਵੀ ਆਪਣੇ ਸਾਰਿਆਂ ਤੇ ਹਾਂ ਅਗਲੀ ਖੂਨ ਨਾਲ ਲੱਤ ਪਤ ਹੋਈ ਪਈ ਐ ਓਏ ਬਾਂਦਰਾ ਉਹਦੀ ਨਕਸੀਰ ਫੁੱਟ ਗਈ ਹੋਣੀ ਐ ਸਾਰਾ ਹੋਟਲ ਸਿਰ ਤੇ ਚੁੱਕ ਲਿਆ ਤੂੰ ਨਕਸੀਰ ਨਹੀਂ ਫੁੱਟੀ ਤਕਦੀਰ ਫੁੱਟ ਗਈ ਉਹ ਵੀ ਆਪਣੇ ਸਾਰਿਆਂ ਦੀ ਮਰ ਗਏ ਮਰ ਗਏ ਓ ਮੈਨੂੰ ਲੱਗਦਾ ਇਹਨੇ ਸਾਲੇ ਨੇ ਕੋਈ ਚੰਦ ਚੜਾਤਾ ਜਾ ਕੇ ਦੇਖ ਲਓ ਕਿਤੇ ਕੋਈ ਪੰਗਾ ਹੀ ਨਾ ਪਤਾ ਹੋਵੇ ਕਰ ਲਓ ਫਨ ਚਲੋ ਫਨ ਦੇ ਲੱਗਦੀ ਮੇਰੇ ਸਾਲੇ ਨੇ ਕੀ ਪੰਗਾ ਪਤਾ ਜਿਹੜਾ ਜਿਹੜਾ ਵੀ ਆਪਣੇ ਚਾਹੁੰਦਾ ਵੀ ਪੁਲਿਸ ਨਾ ਆਵੇ ਆਪਣੇ ਆਪਣੇ ਹੱਥ ਖੜੇ ਕਰੋ ਹਲੋ ਇੱਕ ਦੋ ਤਿੰਨ ਚਾਰ ਇਹਦਾ ਮਤਲਬ ਆਪਾਂ ਸਾਰੀ ਚਾਹੁੰਦੇ ਪੁਲਿਸ ਨਾ ਆਵੇ ਗੱਲ ਖਤਮ ਪਰ ਮੈਂ ਤਾਂ ਹੱਥ ਖੜਾ ਕੀਤਾ ਹੀ ਨਹੀਂ ਸਾਲਿਆ ਹਰੇਕ ਗੱਲ ਤੋਂ ਮੁੱਕਰ ਜਾਣਾ ਤੂੰ ਤਾਂ ਕਤਲ ਕਰਕੇ ਵੀ ਮੁੱਕਰ ਗਿਆ ਓਏ ਸਾਲਿਓ ਕਿਹੋ ਜਿਹੇ ਯਾਰ ਹੋ ਤੁਸੀਂ ਆਪਣੇ ਯਾਰ ਦੇ ਸਿਰ ਧੱਕੇ ਨਾਲ ਕਤਲ ਦਾ ਇਲਜ਼ਾਮ ਲਾਈ ਜਾਂਦੇ ਹੋ ਨਹੀਂ ਪੁਲਿਸ ਨੂੰ ਕੀ ਕਹਾਂਗੇ ਬਈ ਉਤੋਂ ਪੱਖੇ ਦੇ ਨੱਟ ਖੁੱਲ ਗਏ ਤੇ ਕੁੜੀ ਊਸ਼ਾ ਦੇ ਪੱਖੇ ਥੱਲੇ ਆ ਕੇ ਮਰ ਗਈ ਉਹ ਕੁੜੀ ਆ ਕਿ ਚਿੜੀ ਆ ਜਿਹੜੀ ਪੱਖੇ 'ਚ ਆ ਕੇ ਮਰ ਗਈ ਨੱਟ ਤਾਂ ਸਾਡੇ ਹੁਣ ਪੁਲਿਸ ਖੋਲੂਗੀ ਉਹ ਵੀ ਬਿਨਾਂ ਗਰੀਸ ਕੀਤੇ ਮੈਨੂੰ ਇੱਕ ਗੱਲ ਦੱਸੋ ਇੱਕ ਕਤਲ ਦੀ ਸਜ਼ਾ ਕਿੰਨੀ ਆ ਆਲਮੋਸਟ ਫਾਂਸੀ ਤੇ ਚਾਰਾਂ ਦੀ ਉਹ ਵੀ ਆਲਮੋਸਟ ਜਾਰਾਂ ਕੀ ਮਤਲਬ ਵੀਰ ਜੀ ਹੈਲੋ ਗੱਲ ਸੁਣੋ ਅਸੀਂ ਇਹ ਤਾਂ ਨਹੀਂ ਕਹਿ ਰਹੇ ਵੀ ਕਤਲ ਤੁਸੀਂ ਕੀਤਾ ਹਨਾ ਪਰ ਇਹ ਗੱਲ ਹੁਣ ਪੁਲਿਸ ਨੂੰ ਕਿੱਦਾਂ ਮਨਾਵਾਂਗੇ ਤੁਸੀਂ ਆਪ ਦੱਸੋ ਤੁਸੀਂ ਆਪ ਸਿਆਣੇ ਹੋ ਸਾਡੇ ਜੋ ਤਾਂ ਕਿਸੇ ਨੂੰ ਲਾਸ਼ ਮਿਲ ਕੋਣੀ ਨਹੀਂ ਆਉਂਦੀ ਸਾਡੇ ਘਰੇ ਤਾਂ ਜਦੋਂ ਵੀ ਕਦੇ ਬੁੜਾ ਮਰਿਆ ਇਸ ਤਾਂ ਸਿੱਧਾ ਸਿਵੇਂ 'ਚ ਲੈ ਕੇ ਗਏ ਲੋਕੀ ਰੋਜ਼ ਗਾਰਡਨ ਲੈ ਕੇ ਜਾਂਦੇ ਬੁੱਗ ਅੱਛਾ ਮੇਰੀ ਗੱਲ ਸੁਣੋ ਜਦ ਤੱਕ ਅਸੀਂ ਲਾਸ਼ ਨੂੰ ਟਿਕਾਣੇ ਲਾਉਣ ਦਾ ਇੰਤਜ਼ਾਮ ਕਰਕੇ ਆਉਂਦੇ ਹਾਂ ਨਾ ਉਦੋਂ ਤੱਕ ਪੂਰੀ ਮੁਸਤੈਦੀ ਨਾਲ ਲਾਸ਼ ਦੇ ਕੋਲ ਬਹਿਣਾ ਤੂੰ ਉਹ ਸਾਲਿਆ ਤੈਨੂੰ ਕਹਿ ਰਿਹਾ ਉਹ ਸਾਲੋ ਮੈਂ ਕੋਲ ਲਾਸ਼ ਕੋਲ ਬੈਠ ਤੇ ਉੱਕੜ ਦੁੱਕੜ ਭੰਬਾ ਪਹੁੰਚ ਤੇਰਾ ਪਿਓ ਜਿੱਤਿਆ ਸੀ ਉਦੋਂ ਤਾਂ ਸਾਲਿਆ ਬੜੇ ਭੰਗੜੇ ਪਾਉਂਦਾ ਸੀ ਜਿੱਤ ਕੇ ਕੁੱਤਾ ਹੋਵੇ ਸਾਲਾ ਜਿਹੜਾ ਅੱਗੇ ਤੋਂ ਉੱਕੜ ਦੁੱਕੜ ਭੰਬਾ ਪੋਖੇ ਤੇ ਚਲੋ ਯਾਰ ਇੰਤਜ਼ਾਮ ਕਰੀਏ ਗੱਲ ਸੁਣੋ ਹੈਲੋ ਸਾਡੇ ਆਉਂਦਿਆਂ ਤੱਕ ਨਾ ਲਾਸ਼ ਲਪੇਟ ਕੇ ਤੇ ਸਮਾਨ ਸਮੇਟ ਕੇ ਰੱਖੀ ਏਹਾ
ਉਹ ਕੀ ਹੋ ਗਿਆ ਹੁਣ ਹੋਰ ਤੇ ਨਹੀਂ ਕੋਈ ਮਰ ਗਿਆ ਨਹੀਂ ਸਾਲੇ ਤੈਨੂੰ ਤਾਂ ਅੰਦਰ ਲਾਸ਼ ਨੂੰ ਕੰਪਨੀ ਦੇਣ ਨੂੰ ਕਿਹਾ ਸੀ ਮੈਨੂੰ ਉੱਥੇ ਡਰ ਲੱਗਦਾ ਪਰ ਤੁਸੀਂ ਆ ਕੇ ਲਈ ਫਿਰਦੇ ਹੋ ਉਹ ਇਹਦੇ ਚ ਪਾ ਕੇ ਲਾਸ਼ ਲੈ ਕੇ ਜਾਣੀ ਆ ਦਾਲ ਚ ਉਹ ਸਾਲਿਆ ਤੇਰੇ ਪਿਓ ਦੀ ਦਾਲ ਆ ਇਹ ਤਾਂ ਮਾਂ ਦੀ ਦਾਲ ਆ ਓ ਯਾਰ ਸਾਨੂੰ ਤੇ ਪਾਗਲ ਕੀਤਾ ਹੋਇਆ ਮਗਰੋਂ ਕਿਤੇ ਲਾਸ਼ ਤੇ ਨੀ ਪਾਗਲ ਕਰਤੀ ਓਏ ਮੂਰਖਾ ਇਹਦੇ ਅੰਦਰ ਲਾਸ਼ ਲੁਕੋ ਕੇ ਬਾਹਰ ਲੈ ਕੇ ਜਾਣੀ ਆ ਪੁਲਿਸ ਦਾ ਫੋਨ ਤੇ ਨਹੀਂ ਆ ਗਿਆ ਪੁਲਿਸ ਦਾ ਹੁਣ ਤਾਂ ਚੱਕਣਾ ਹੀ ਪੈਣਾ ਕਹਿੰਦੀ ਮੈਂ ਨਹੀਂ ਹੈਲੋ ਹਾਂਜੀ ਗੁਰਿੰਦਰ ਬਰਾੜ ਬੋਲ ਰਿਹਾ ਤੁਸੀਂ ਕੌਣ ਮੀਨਾਕਸ਼ੀ ਕਿੱਥੋਂ ਬੈਂਕ ਤੋਂ ਕੀ ਕੰਮ ਸੀ ਇਲਜ਼ਾਮ ਲਾ ਦੋ ਅਸੀਂ ਹੋਟਲ ਚੋਂ ਸਾਬਣ ਦਾ ਨਹੀਂ ਚੁੱਕ ਕੇ ਭੱਜੇ ਆ ਅਸੀਂ ਤਾਂ ਵੀ ਮੰਨ ਲੈਣਾ ਭਾਬੀ ਜੀ ਕਿੱਥੇ ਨੇ ਇੱਧਰ ਨਾ ਮਤਲਬ ਇਹਦਾ ਕਹਿਣ ਦਾ ਮਤਲਬ ਤੁਹਾਡੇ ਜਾਣ ਪਿੱਛੇ ਉਹ ਵੀ ਚਲੇ ਗਏ ਕਮਾਲ ਹੈ ਤੁਹਾਡੇ ਜਾਣ ਪਿੱਛੋਂ ਤਾਂ ਕਈ ਵਾਰ ਸੁਣਿਆ ਸੀ ਆ ਪਹਿਲੀ ਵਾਰ ਸੁਣਿਆ ਤੁਹਾਡੇ ਜਾਣ ਪਿੱਛੇ ਚਲੇ ਗਏ ਯਾਰ ਤੂੰ ਪੰਜਾਬੀ ਦਾ ਮਾਸਟਰ ਲੱਗਾ ਸਾਡੀਆਂ ਗਲਤੀਆਂ ਕੱਢੀ ਜਾਣਾ ਪੰਜਾਬੀ ਚ ਯਾਰ ਕਰਨ ਕੀ ਆਇਆ ਤੂੰ ਇੱਥੇ ਯਾਰ ਕੋਰਟ ਚ ਕੰਮ ਬਣਿਆ ਨਹੀਂ ਤਾਂ ਆਇਆ ਮੈਂ ਤਾਂ ਲੈ ਤੂੰ ਰੁਕ ਫਿਰ ਇੱਥੇ ਅਸੀਂ ਤੇ ਚੱਲੀਏ ਤਾਂ ਹੀ ਤਾਂ ਆਇਆ ਮੈਂ ਇੱਥੇ ਕੀ ਕਰੂੰ ਤੁਹਾਡੇ ਨਾਲ ਹੀ ਚੱਲਦਾ ਕੱਲ ਨੂੰ ਫੇਰ ਆ ਜਾਊਂ ਸਾਲਿਓ ਮੇਰੇ ਨਾਲ ਕੀ ਵੇਖਦੇ ਹੋ ਮੇਰਾ ਸਾਲਾ ਹੁਣ ਬਿਠਾਓ ਸਾਲੇ ਨੂੰ ਅੰਦਰ ਚਲੋ ਮੈਂ ਪਿੱਛੇ ਬੈਠ ਜਾਣਾ ਪਿੱਛੇ ਕਿਉਂ ਆਇਆ ਵੀ ਪਿੱਛੇ ਬੈਠ ਕੇ ਸੀ ਸਾਲਿਓ ਸਾਰੀ ਜ਼ਿੰਦਗੀ ਕਦੇ ਤਰੱਕੀ ਨਾ ਕਰਿਓ ਚੱਲ ਅੱਗੇ ਬੈਠ ਦੇਖੋ ਜੀ ਸਾਲਾ ਤਾਂ ਸਾਲਾ ਸਾਲਾ ਹੀ ਰਹਿੰਦਾ ਸਾਲਾ ਜੀ ਉਹਦੀ ਜਗ੍ਹਾ ਤਾਂ ਪਿੱਛੇ ਹੀ ਹੁੰਦੀ ਹੈ ਤੁਸੀਂ ਮੈਨੂੰ ਮੂਹਰੇ ਬਿਠਾਈ ਜਾਂਦੇ ਹੋ ਚਲੋ ਠੀਕ ਹੈ ਜੇ ਦੇਣ ਲਈ ਬੈਠ ਬੈਠ ਅਬ ਚਲੋ ਬਈ ਮਿੱਤਰੋ ਫਿਰ ਤੁਸੀਂ ਉਹ ਬਾਥਰੂਮ ਨਬੇੜ ਲਓ ਲਾ ਲਓ ਟਿਕਾਣੇ ਬਾਥਰੂਮ ਨੂੰ ਹਾਂ ਹਾਂ ਇੱਧਰ ਉੱਧਰ ਦੇਖ ਕੇ ਬਾਥਰੂਮ ਜਾਇਓ ਜ਼ਰਾ ਤੁਹਾਨੂੰ ਕਿਉਂ ਪਤਾ ਲੱਗੇ ਵੀ ਇਹਨਾਂ ਨੂੰ ਬਾਥਰੂਮ ਆਇਆ ਉਹ ਕਹਿੰਦੇ ਨਹੀਂ ਹੁੰਦੇ ਲਾਲੀ ਮੇਰਿਆਂ ਨੈਣਾਂ ਦੇ ਵਿੱਚ ਰੜ ਗਏ ਜੇ ਅੱਖ ਮੇਰੇ ਯਾਰ ਦੀ ਦੁਖੇ ਲਓ ਜੀ ਸਾਡੇ ਯਾਰਾਂ ਨੂੰ ਬਾਥਰੂਮ ਦਾ ਪ੍ਰੈਸ਼ਰ ਹੋਵੇ ਸਾਡੀ ਧੁਨੀ ਜੀ ਖੁਰਕ ਨਾ ਹੋਵੇ ਲਾਹਣ ਤਾਂ ਇਹੋ ਜੀ ਯਾਰੀ ਦੇ ਯਾਰ ਦਿਲਾਂ ਦੀਆਂ ਜਾਣਦੇ ਹੁੰਦੇ ਨੇ ਅਸੀਂ ਗੁਰਦਿਆਂ ਦੀ ਵੀ ਜਾਣਦੇ ਹਾਂ ਆ ਭਾਜੀ ਆਪਾਂ ਵੀ ਥੋੜ੍ਹਾ ਜਿਹਾ ਬਾਥਰੂਮ ਕਰਾਈਏ ਜਾ ਪਰ ਮੈਨੂੰ ਤਾਂ ਆਏ ਨਹੀਂ ਭਾਜੀ ਭਾਜੀ ਥੋੜ੍ਹੀ ਜਿਹੀ ਹਿੰਮਤ ਕਰੋਗੇ ਆ ਵੀ ਜਾਏਗਾ ਭਾਜੀ ਮਾਣ ਹੀ ਹੁੰਦਾ ਭਰਾਵਾਂ ਤੇ ਲੈ ਆਪਾਂ ਜੰਗ ਨੂੰ ਚੱਲਿਆ ਮਾਣ ਨੂੰ ਅੱਜ ਮਿਲੇ ਫਿਰ ਕਦੋਂ ਮਿਲਣਾ ਚਲੋ ਜੀ ਆ ਬੰਟੀ ਵੀਰੇ ਉੱਧਰ ਨਹੀਂ ਇੱਧਰ ਇੱਧਰ ਜਾ ਕੇ ਆਉਂਦੇ ਪਰ ਉਹ ਤਾਂ ਇੱਧਰ ਗਏ ਆ ਪਤਾ ਕੀ ਆ ਇੱਧਰ ਤੁਹਾਡੇ ਜੀਜਾ ਜੀ ਵੀ ਗਏ ਆ ਵੇਖੋ ਜੀਜੇ ਦੇ ਬਰਾਬਰ ਖਲੋ ਕੇ ਸਾਰਾ ਬਾਥਰੂਮ ਚੰਗਾ ਨਹੀਂ ਲੱਗਦਾ ਇੱਧਰ ਚੱਲਦੇ ਆਪਾਂ ਬਈ ਤੁਸੀਂ ਆਪਣਾ ਕਰੋ ਮੈਨੂੰ ਕਰਕੇ ਕਰਾਉਂਗੇ ਤੁਸੀਂ ਉਹ ਭਾਜੀ ਭਾਜੀ ਕੰਪਨੀ ਹੁੰਦੀ ਯਾਰ ਆਓ ਦੇ ਅੱਛਾ ਨਾਲੇ ਕਹਿੰਦੇ ਬੰਦਾ ਮਰਨ ਤੋਂ ਬਾਅਦ ਹਲਕਾ ਹੋ ਜਾਂਦਾ ਇਹ ਕਿੰਨੀ ਭਾਰੀ ਪਈ ਆ ਚਲੋ ਸਾਲਿਆ ਕੀ ਕੀਤਾ ਤੂੰ ਆਪੀ ਤਾਂ ਕਿਹਾ ਸੀ ਚਲੋ ਮੈਂ ਛੱਡਦੀ ਉਹ ਸਾਲਿਆ ਮੈਂ ਕਿਹਾ ਸੀ ਸਾਹਮਣੇ ਚੱਲੋ ਉੱਥੇ ਇੱਟਾਂ ਦਾ ਪੱਠਾ ਲਾਸ਼ ਨੂੰ ਫੂਕਿਓ ਦਾ ਅੰਤਮ ਸੰਸਕਾਰ ਕਰ ਦਈਏ ਸਾਲਿਆ ਅੰਤਮ ਸੰਸਕਾਰ ਨੂੰ ਆਪਣੀ ਭੈਣ ਲੱਗਦੀ ਸੀ ਸਾਲਿਓ ਇੰਨੀ ਜ਼ਿੰਮੇਵਾਰੀ ਤਾਂ ਕਦੇ ਮੈਂ ਸੱਕੀ ਭੈਣ ਦੀ ਨਹੀਂ ਨਿਭਾਈ ਜਿੰਨੀ ਇਹਦੀ ਨਿਭਾਉਣੀ ਪੈ ਰਹੀ ਆ ਹੁਣ ਮਰੀ ਪਈ ਨੂੰ ਭੈਣ ਹੀ ਸਮਝੋ ਆਹੋ ਉਹ ਸਾਲਿਓ ਜਿਉਂਦੀ ਨੂੰ ਜੱਫੀਆਂ ਪਾਉਣ ਨੂੰ ਫਿਰਦੇ ਸੀ ਮਰ ਗਈ ਤਾਂ ਹੁਣ ਭੈਣ ਹੀ ਸਮਝੋ ਉਹ ਸਾਲਿਓ ਐਂ ਦੱਸੋ ਹੁਣ ਇਹਦਾ ਕਰਨਾ ਕੀ ਆ ਸਾਲਿਓ ਪਹਿਲਾਂ ਸੁੱਕੀ ਨਹਿਰ 'ਚ ਸਿੱਟਦੀ ਹੁਣ ਪੁੱਛਦਾ ਕਰਨਾ ਕੀ ਆ ਜੇ ਕਿਸੇ ਨੇ ਇੱਥੇ ਲਾਸ਼ ਵੇਖ ਲਈ ਫੇਰ ਮੀਂਹ ਪੈਣ ਵਾਲਾ ਨਹਿਰ ਭਰ ਜਾਣੀ ਆ ਰੁੜ ਜਾਣਾ ਕਿਸੇ ਨੇ ਦੇਖਣਾ ਇਹਨੂੰ ਪਰ ਜੇ ਕਿਸੇ ਨੇ ਹੁਣੇ ਦੇਖ ਲਈ ਰਾਈਟ ਵੇ ਫੇਰ ਆਤਮ ਹੱਤਿਆ ਵੀ ਤਾਂ
कर सकती है अपने आप नु कपड़े च लपेट के आत्महत्या कौन करता कुड़ी है कुछ भी कर सकती है साला पहले जनानी मारती हुण ता सयाना हो जा ना साले मैं मारी है ना मैं मारी है ना हो साले कारगिल चो शहीद हो गया ये भाजी खेतां नु पानी ला रहे हो हैं आ को ज्यादा नहीं हो गया वीरे मेरे ना दरअसल पथरी दी शिकायत है और रुक रुक के फिर आंदा जिद्दां जसी खिच दे गड्डी कुछ रहा तो नहीं कमाल है ओ बच्चे ने भी जेड़ा अद्दा ही करके आउंगे कहे जे सवाल पूछदे तुसी नाले अगे वधिया जी जगह देख के गड्डी रोक भी लही बाथरूम आया ना हाँ। रंग क्यों उड़े हुए ਧੁੱਪ ਕਰਕੇ ਉੱਡ ਗਿਆ ਜੀ ਬਰਸਾਤਾਂ ਆ ਗਈਆਂ ਨਾ ਸੁੱਤੇ ਨਹੀਂ ਹੈਗੇ ਜੀ ਸਲਾਬ ਜੀ ਖਾਸੀ ਚੜੀ ਪਈ ਹੈ ਜੀ ਤੁਹਾਡੀ ਕੱਢਦਾ ਸਲਾਬ ਓਏ ਗੱਡੀ ਚੈੱਕ ਕਰੋ ਉਹਨਾਂ ਦੀ ਖੋਲੋ ਗੱਡੀ ਵਿੱਚੋਂ ਤਾਂ ਕੁਝ ਵੀ ਨਹੀਂ ਜੀ ਜਿਹੜਾ ਕੋ ਸੀਗਾ ਡਿੱਗੀ ਜੀ ਸਿੱਟਦਾ ਜੀ ਕੀ ਸਿੱਟਦਾ ਸ਼ੈਫੀ ਸ਼ੈਫੀ ਸਪਰੇ ਵੀ ਸਟੈਪਨੀ ਯੈਸ ਯੈਸ ਚਲੋ ਛੱਡੋ ਗੱਲਾਂ ਇਹ ਦੱਸੋ ਕਰਦੇ ਕਿਉਂ ਤੁਸੀਂ ਮੇਰੀ ਆਪਣੀ ਐਡਜੈਂਸੀ ਹੈ ਜੀ ਇੱਧਰ ਆ ਤੂੰ ਕਿੱਥੇ ਭੱਜਿਆ ਫਿਰਨ ਲਿਆ ਇੱਕ ਸਾਡਾ ਵੀ ਕੰਮ ਹੈ ਛੋਟਾ ਜਿਹਾ ਓਏ ਆ ਕਿ ਮੇਰੀ ਇੱਕ ਸਾਲੀ ਹੈ ਉਹਨੂੰ ਐਕਟਿੰਗ ਦਾ ਬੜਾ ਸ਼ੌਕ ਹੈ ਕਦੀ ਉਹਨੂੰ ਵੀ ਐਡ ਚ ਲੈ ਲਿਓ ਕੱਢ ਦੇ ਵਿਜ਼ਿਟਿੰਗ ਕਾਰਡ ਰੱਖੋ ਜੀ ਮੇਰਾ ਤੁਸੀਂ ਆ ਲਓ ਫੋਟੋ ਜਦੋਂ ਮਰਜ਼ੀ ਕੰਟੈਕਟ ਕਰ ਲਿਓ ਲੈ ਮੈਂ ਫਿਰ ਕਰਦਾ ਫੋਨ ਤੈਨੂੰ ਹੈ ਚਲੋ ਤੁਸੀਂ ਜਾਣ ਦਿਓ ਇਹਨਾਂ ਨੂੰ ਲੱਭ ਦਿਓ ਗੱਡੀ ਅੱਜ ਤਾਂ ਮੇਰੇ ਵਿਜ਼ਿਟਿੰਗ ਕਾਰਡ ਨਹੀਂ ਬਚਾ ਲਏ ਸਾਲੇ ਭੈੜੇ ਭੈੜੇ ਆਈਡੀਆ ਵੀ ਤੇਰੇ ਹੀ ਸੀ ਆਪਣਾ ਨਵਾਂ ਆਫਿਸ ਬਣਾਇਆ ਇਹਦੇ 'ਚ ਮੇਰੇ ਸਾਰੇ ਨਵੇਂ ਨੰਬਰ ਹੈਗੇ ਆ ਹੁਣ ਕੀ ਹੋ ਗਿਆ ਇਹੋ ਜਿਹਾ ਕਾਰਡ ਮੈਂ ਸ਼ੈਫੀ ਨੂੰ ਵੀ ਦਿੱਤਾ ਸੀ ਕਹਿੰਦਾ ਯਾਰ ਆਪਾਂ ਕੁੜੀ ਦੇ ਸ਼ਰਾਧ ਹੀ ਕਰਾ ਦਈਏ ਫਿਰ ਸਾਡੇ ਤੇ ਕਿਸੇ ਨੂੰ ਸ਼ੱਕ ਹੀ ਨਹੀਂ ਹੋਣਾ ਆਪਣੇ ਮਰਿਆਂ ਦੀ ਤਾਂ ਘਰੇ ਕਦੇ ਫੋਟੋ ਨਹੀਂ ਲਾਈ ਦੂਜਿਆਂ ਦੇ ਸ਼ਰਾਧ ਕਰਾਉਣ ਚੱਲਿਓ ਸਿੱਧਾ ਸ਼ੱਕ ਜਾਊ ਪੁਲਿਸ ਦਾ ਉਹ ਆਪਾਂ ਨੂੰ ਸੰਭਲ ਕੇ ਚੱਲਣਾ ਪੈਣਾ ਇਨਕੁਆਇਰੀ ਦਾ ਫੋਨ ਕਿਤੋਂ ਵੀ ਆ ਸਕਦਾ ਮੈਂ ਤਾਂ ਆਪਣਾ ਫੋਨ ਹੀ ਸਲਾ ਅਗਲੇ ਮੋੜ ਤੇ ਲਾ ਦੇਣਾ ਵਾਈਬ੍ਰੇਸ਼ਨ ਮੋੜ ਤੇ ਹੁੰਦਾ ਓਏ ਵਾਈਬ੍ਰੇਸ਼ਨ ਮੋੜ ਤੇ ਤਾਂ ਮੈਂ ਆਪ ਲੱਗਿਆ ਜਦੋਂ ਦਾ ਕਤਲ ਹੋਇਆ ਉਦੋਂ ਦਾ ਸਰੀਰ ਕੰਬੀ ਜਾਂਦਾ ਨਾਲੇ ਮੈਂ ਤਾਂ ਆਪਣਾ ਫੋਨ ਆਪਦੇ ਤੋਂ ਦੂਰ ਹੀ ਸੜਦਣ ਲੱਗਤੇ ਯਾਰ ਤੁਹਾਡੇ ਨਾਲੋਂ ਜ਼ਿਆਦਾ ਮਾੜੀ ਹਾਲਤ ਤਾਂ ਮੇਰੀ ਹੈ ਪੋਸਟਮਾਰਟਮ ਚੋਂ ਵਿਜ਼ਿਟਿੰਗ ਕਾਰਡ ਤਾਂ ਮੇਰਾ ਹੀ ਨਿਕਲਣਾ ਓ ਬੇਵਕੂਫਾ ਪੋਸਟਮਾਰਟਮ ਬੋਡੀ ਦਾ ਹੁੰਦਾ ਕਹਾੜ ਕੱਪੜਿਆਂ ਸੀ ਓ ਡਿੰਪੀ ਓ ਸਾਲਿਆ ਤੂੰ ਜਿੰਦਾ ਤੇ ਕਿਸੇ ਕੰਮ ਦਾ ਨਹੀਂ ਹੈਗਾ ਯਾਰਾਂ ਖਾਤਰ ਫਾਂਸੀ ਚੜ ਜਾ ਹਸਪਤਾਲਾਂ 'ਚ ਪੱਖੇ ਲਵਾ ਦਿਆਂਗੇ ਤੇਰੇ ਨਾਂ ਦੇ ਮਰਨ ਤੋਂ ਬਾਅਦ ਵੀ ਘੁੰਮਦਾ ਫਿਰੇਗਾ ਜੇ ਤੇਰੇ ਨਾਂ 'ਚ ਵੱਜ ਵੱਜ ਕੇ ਚਿੜੀਆਂ ਨਾ ਮਰੀਆਂ ਤਾਂ ਮੈਨੂੰ ਫੜ ਲਈ ਰੱਬ ਦਾ ਵਾਸਤਾ ਮੰਨ ਜਾ ਯਾਰ ਮੇਰੇ ਮੁੰਡੇ ਨੂੰ ਤਾਂ ਪਹਿਲਾਂ ਹੀ ਦੌਰੇ ਪੈਂਦੇ ਸੀ ਹੁਣ ਤਾਂ ਸਾਲੇ ਮੈਨੂੰ ਵੀ ਪੈਣ ਲੱਗੇ ਪਲੀਜ਼ ਯਾਰ ਉਹ ਮੈਂ ਮਾਰੀ ਹੈ ਇਹਨੂੰ ਲੈ ਕੇ ਜਾਣ ਦਾ ਆਈਡੀਆ ਤਾਂ ਇਹਦਾ ਸੀ ਹੋਰ ਲੈ ਜਾਓ ਮੈਨੂੰ ਝੂਠ ਬੋਲ ਕੇ ਤੁਸੀਂ ਵਿੱਚ ਨਾ ਬੋਲੋ ਵੀਰ ਜੀ ਨਾ ਮੈਂ ਤਾਂ ਇਹਦੀ ਜੂਨ ਬਦਲਣ ਗਿਆ ਸੀ ਉੱਥੇ ਮੈਨੂੰ ਕੀ ਪਤਾ ਸੀਗਾ ਸਾਡੀ ਜੂਨ ਵਿਗੜ ਜਾਣੀ ਹੈ ਉਹ ਸਾਲਿਓ ਜਦੋਂ ਮੈਂ ਮਾਰੀ ਨਹੀਂ ਹੈਗੀ ਤੁਸੀਂ ਵਿੱਚ ਨਾ ਬੋਲੋ ਵੀਰ ਜੀ ਉਹ ਜਦੋਂ ਕੱਲੀ ਕੁੜੀ ਕੋਲੇ ਮੁੰਡੇ ਨੂੰ ਛੱਡ ਕੇ ਜਾਏਗਾ ਸਾਲਿਆ ਕੋਈ ਤਾਂ ਭਾਣਾ ਵਰਤਣਾ ਹੀ ਸੀ ਉਹ ਮੈਂ ਕਹੀ ਜਾਣਾ ਮੈਂ ਮਾਰੀ ਨਹੀਂ ਤੁਸੀਂ ਵਿੱਚ ਨਾ ਬੋਲੋ ਵੀਰ ਜੀ ਮੈਂ ਇਹਨੂੰ ਕਿਹਾ ਸੀ ਕੁੜੀ ਮਾਰ ਦੇ ਸਾਲਿਓ ਕਿਪ ਕੇ ਮਰੀ ਜਾਂਦੇ ਹੋ ਮੈਂ ਕਹੀ ਜਾਣਾ ਮੈਂ ਮਾਰੀ ਨਹੀਂ ਗਈ ਤੁਸੀਂ ਵਿੱਚ ਨਾ ਬੋਲੋ ਵੀਰ ਜੀ ਕਰ ਕਰੋ ਹਾਂਜੀ ਉਹ ਸਾਲੇ ਵੀਰ ਜੀ ਦੇ ਹੋਏ ਵੀਰ ਜੀ ਕਹਿ ਕੇ ਮੈਨੂੰ ਫਾਂਸੀ ਚੜਾ ਦੋ ਮੇਰੀ ਵੀ ਸੁਣ ਲਓ ਸਾਲੇ ਜੀ ਨੇ ਸੱਦਿਆ ਤੁਹਾਨੂੰ ਬੋਲੋ ਗੱਲ ਮੇਰੀ ਜੇ ਪੁਲਿਸ ਨੇ ਕਿਸੇ ਨੂੰ ਵੀ ਫੋਨ ਕਰਕੇ ਪੁੱਛਿਆ ਕਿ ਲਾਸ਼ ਚੋਂ ਜੱਸੀ ਦਾ ਕਾਰਡ ਮਿਲਿਆ ਹੈ ਤੇ ਸਾਰਿਆਂ ਨੇ ਇਹੀ ਕਹਿਣਾ ਵੀ ਸ਼ੈਫੀ ਸਾਨੂੰ ਲੁਧਿਆਣੇ ਮਿਲੀ ਸੀ ਹੋਟਲ 'ਚ ਉਹ ਵੀ ਬਾਏ ਚਾਂਸ ਉਸ ਤੋਂ ਬਾਅਦ ਉਹ ਨਹੀਂ ਮਿਲੀ ਹੈਗੀ ਸਿੱਧੀ ਉਹਦੀ ਲਾਸ਼ ਹੀ ਮਿਲੀ ਹੈ ਬਸ ਹੁਣ ਪਤਾ ਲੱਗਾ ਤੁਸੀਂ ਉਸ ਰਾਤ ਪੁਲਿਸ ਨੂੰ ਕਿਉਂ ਨਹੀਂ ਸੀ ਬੁਲਾਉਣ ਦਿੱਤਾ ਮੰਗੇਤਰ ਸੀ ਉਹ ਸੀਰਤ ਦਾ ਤੂੰ ਉਸ ਦਿਨ ਥੱਲਿਓਂ ਸਮਾਨ ਸ਼ਿਫਟ ਕਰਨ ਲੱਗਿਆ ਮੰਗਣੀ ਦੀ ਐਲਬਮ ਨਹੀਂ ਚੱਕ ਸਕਦਾ ਸੀਗਾ ਹੈਲੋ ਮੇਰੇ ਨਾਲ ਗੱਲ ਕਰੋ
ਜੇ ਸਾਨੂੰ ਵੀ ਮੰਗਣੀ ਚ ਬੁਲਾਇਆ ਹੁੰਦਾ ਨਾ ਉਸ ਰਾਤ ਮੁੰਡੇ ਨੂੰ ਦੇਖ ਕੇ ਸਾਰੀ ਗੱਲ ਖੁੱਲ ਜਾਣੀ ਸੀ। ਦੇਖੋ ਇਸ ਗੱਲ ਦਾ ਮੈਨੂੰ ਸੱਚੀ ਬਹੁਤ ਅਫਸੋਸ ਹੈ ਕਿ ਤੁਹਾਨੂੰ ਮੰਗਣੀ ਤੇ ਨਹੀਂ ਬੁਲਾਇਆ ਸੀ। ਖੁਸ਼ ਪੈ ਗਈ ਮੰਗਣੀ ਯਾਰ, ਆ ਜਿਹੜੀ ਐਲਬਮ ਫੜੀ ਗਈ ਇਹਦੀ ਗੱਲ ਕਰ। ਐਲਬਮ ਤੋਂ ਪਹਿਲਾਂ ਭਰਜਾਈ ਫੜੀ ਗਈ ਉਹਦੀ ਗੱਲ ਤਾਂ ਕਰ ਨਹੀਂ ਰਹੇ ਤੁਸੀਂ। ਓਏ ਮੇਰੇ ਯਾਰ, ਉਹ ਦੇਖਿਓ ਵੀਰੇ, ਹੁਣ ਕਿਤੇ ਇਹਨਾਂ ਦੀ ਦਵਾਈ ਬਿਨਾ ਚਲਾ ਦਿਓ। ਉਹ ਤੁਹਾਡੇ ਚੋਂ ਕੋਈ ਸਿਆਣਾ ਹੈ, ਉਹ ਪਲੀਜ਼ ਸਾਹਮਣੇ ਆ ਕੇ ਗੱਲ ਕਰੀ ਯਾਰ। ਵੀਰ ਜੀ, ਜੋ ਹੋਇਆ ਉਹਦੇ ਲਈ ਮੈਂ ਮਾਫੀ ਮੰਗਦੀ ਹਾਂ। ਦੇਖੋ ਸੀਰਤ, ਮੈਂ ਇੱਥੇ ਕਿਸੇ ਨੂੰ ਗਲਤ ਪ੍ਰੂਫ ਕਰਨ ਨਹੀਂ ਆਇਆ। ਉਸ ਰਾਤ ਉਹ ਮੁੰਡਾ ਮੇਰੀ ਵਾਈਫ ਨੂੰ ਨਹੀਂ, ਤੁਹਾਨੂੰ ਮਿਲਣ ਆਇਆ ਸੀ। ਜੇ ਤੁਹਾਨੂੰ ਇਸ ਗੱਲ ਦਾ ਪਤਾ ਸੀ ਤਾਂ ਤੁਸੀਂ ਉਸ ਰਾਤ ਰੌਲਾ ਕਿਉਂ ਪਾਇਆ ਕਿ ਭਰਜਾਈ ਗਿੱਲੀ ਹੱਥੀ ਫੜੀ ਗਈ? ਰੰਗੇ ਹੱਥੀ। ਹਾਂ ਤੂੰ ਪਿੱਛੇ ਹਟ ਕਮਲਾ ਟੱਬਰ। ਸੀਰਤ, ਹੇਠਲਾ ਕਮਰਾ ਪਹਿਲਾਂ ਤੇਰਾ ਹੁੰਦਾ ਸੀ ਤੇ ਉਸ ਰਾਤ ਲੱਕੀ ਤੈਨੂੰ ਹੀ ਮਿਲਣ ਆਇਆ ਸੀ। ਮੇਰਾ ਦਿਲ ਕਹਿੰਦਾ ਹੈ ਕਿ ਉਹ ਗਲਤ ਨਹੀਂ ਹੈ। ਅੱਛਾ, ਭੈਣ ਤੇਰੀ ਨੂੰ ਉਹ ਵਿਆਹ ਤੋਂ ਪਹਿਲਾਂ ਰਾਤਾਂ ਨੂੰ ਮਿਲਣ ਆਏ ਤੇ ਉਹ ਗਲਤ ਨਹੀਂ ਹੈ? ਹੈ, ਜਨਮ ਦਿਨ ਸੀ ਉਦੋਂ ਉਹਦਾ ਤੇ ਦਿਨੇ ਤੁਸੀਂ ਮਿਲ ਨਹੀਂ ਦਿੱਤਾ। ਛੱਡੋ, ਤੁਸੀਂ ਨਹੀਂ ਇਸ ਗੱਲ ਨੂੰ ਸਮਝੋਗੇ, ਸ਼ਾਇਦ ਤੂੰ ਹੀ ਇਸ ਗੱਲ ਨੂੰ ਸਮਝ ਸਕੇ। ਸੀਰਤ ਛੋਟੂ। ਹਾਂਜੀ ਸਾਹਿਬ। ਚਾਹ ਬਣਾ ਯਾਰ। ਦੁੱਧ ਨਹੀਂ ਸਾਹਿਬ। ਜਾ ਫੜ ਲਿਆ ਮਾਰਕੀਟ 'ਚ ਭੱਜ ਕੇ। ਹਾਂਜੀ ਸਾਹਿਬ। ਮਤਲਬ ਸੀਰਤ ਤੇ ਬੰਦਾ ਸੀ। ਅੱਛਾ, ਇਹ ਬੰਦਾ ਸੀ। ਇਹ ਵੀ ਦੱਸ ਦੇ, ਇਹ ਲੇਡੀ ਸੈਂਡਲਸ ਵੀ ਬੰਦੇ ਦੀ ਹੈ, ਇਹ ਜੀਨਸ, ਇਹ ਲੇਡੀ ਜੀਨਸ ਵੀ ਬੰਦੇ ਦੀ ਹੈ ਤੇ ਇਹ ਲੇਡੀ ਸਟਫ ਵੀ ਬੰਦੇ ਦਾ ਹੈ। ਸਮਝਣ ਦੀ ਕੋਸ਼ਿਸ਼, ਸੀਰਤ ਤੂੰ ਗਲਤ ਸਮਝ ਰਹੀ ਹੈ। ਹੁਣ ਵੀ ਮੈਂ ਗਲਤ ਸਮਝ ਰਹੀ ਹਾਂ ਲੱਕੀ। ਮੈਂ ਤਾਂ ਤੈਨੂੰ ਮਾਫ ਕਰਨ ਆਈ ਸੀ। ਤੂੰ ਮੈਨੂੰ ਮਾਫ ਕਰ ਦੇ, ਹੁਣ ਮੈਂ ਮੁੜ ਕੇ ਨਹੀਂ ਆਉਣਾ। ਸੀਰਤ, ਸੀਰਤ, ਸੀਰਤ। ਇਤਵਾਰ ਦਿਲਾਂ ਦਾ ਨਹੀਂ ਤੈਨੂੰ ਕਿਵੇਂ ਦਵਾਵਾਂ, ਇਸ਼ਕੇ ਦੇ ਫੱਟ ਕੁੜੇ ਤੈਨੂੰ ਕਿਵੇਂ ਦਿਖਾਵਾਂ। ਬੂਟਾ ਜੋ ਇਸ਼ਕੇ ਦਾ ਕਿਤੇ ਸੁੱਕ ਨਾ ਜਾਵੇ, ਠੋਕਰ ਨਾ ਮਾਰ ਕੁੜੇ ਦਿਲ ਟੁੱਟ ਨਾ ਜਾਵੇ, ਠੋਕਰ ਨਾ ਮਾਰ ਕੁੜੇ ਦਿਲ ਟੁੱਟ ਨਾ ਜਾਵੇ, ਟੁੱਟ ਨਾ ਜਾਵੇ, ਟੁੱਟ ਨਾ ਜਾਵੇ, ਟੁੱਟ ਨਾ ਜਾਵੇ। ਤੇਰਾ ਇਸ਼ਕ ਦੀਵਾਨਾ ਲੁੱਟੇ
ਨੈਣ ਦੀਆਂ ਰਿਸਮਾਂ ਚੋਂ ਜਦੋਂ ਤੈਨੂੰ ਦੇਖਾਂ ਤੂੰ ਤੁਰਦੀ ਨਾਲ ਮੇਰੇ ਮੈਨੂੰ ਪਵੇ ਭੁਲੇਖਾ ਚਿੜੀ ਨਾ ਜਾਵੀ ਸਾਡੇ ਦਿਲ ਦੇ ਵੇੜੇ ਚੋਂ ਕਿਤੇ ਨਿਖੜੇ ਨਾ ਜਾਵੀ ਡਰ ਲੱਗਦਾ ਸੱਜਣਾ ਵੇ ਕਿਤੇ ਵਿਛੜੇ ਨਾ ਜਾਵੀ ਸਾਡੇ ਦਿਲ ਦੇ ਵੇੜੇ ਚੋਂ ਕਿਤੇ ਨਿਖੜੇ ਨਾ ਫਿਰ ਕਲੇਸ਼ ਪਾ ਲਿਆ ਹੋਰ ਉਹਨੇ ਭੰਗੜੇ ਪਹਿਨ ਦੇਣੇ ਆ ਵੈਸੇ ਕੀਤਾ ਕੀ ਡਿੰਪੀ ਦੱਸਦਾ ਸੀ ਕਿ ਲੱਕੀ ਦੇ ਘਰ ਲੰਬੇ ਬਾਲਾਂ ਵਾਲਾ ਚੋਰ ਆ ਗਿਆ ਸੀ ਲੱਕੀ ਨੇ ਚੋਰ ਫੜ ਲਿਆ ਤੇ ਸੀਰਤ ਨੇ ਸਮਝਿਆ ਕੁੜੀ ਹੈ ਤੇ ਬਸ ਪੈ ਗਿਆ ਸੀ ਆਪਾਂ ਲੈ ਦੱਸ ਅਸੀਂ ਤਾਂ ਇਹੀ ਸੁਣਿਆ ਸੀ ਵੀ ਬੰਦੇ ਬੰਦੇ 'ਚ ਫਰਕ ਕਰਨਾ ਔਖਾ ਹੋ ਗਿਆ ਅੱਜ ਕੱਲ੍ਹ ਬੰਦੇ ਜਨਾਨੀ 'ਚ ਵੀ ਔਖਾ ਹੋ ਗਿਆ ਪਹਿਲੀ ਵਾਰੀ ਪਤਾ ਲੱਗਾ ਥੈਂਕ ਯੂ ਖੀਰਾ ਅੱਖਾਂ ਦੇ ਲਈ ਹੈ ਸੋਰੀ ਉਹ ਵਿਚਾਰਾ ਤਾਂ ਉਹਨੂੰ ਇੰਨਾ ਪਿਆਰ ਕਰਦਾ ਪਰ ਉਹ ਉਹਦੀਆਂ ਫੀਲਿੰਗਸ ਹੀ ਨਹੀਂ ਸਮਝਦੀ ਚੁੜੇਲ ਕਿਸੇ ਥਾਂ ਦੀ ਨਾ ਹੋਵੇ ਤਾਂ ਭਾਬੀ ਜੀ ਜੀ ਪਛਾਣਿਆ ਨਹੀਂ ਮੈਂ ਸੀਰਤ ਸੋਰੀ ਮੈਂ ਤੁਹਾਨੂੰ ਦੇਖੇ ਬਗੈਰ ਚੁੜੇਲ ਕਹਿ ਦਿੱਤਾ ਪਰ ਤੁਸੀਂ ਮੇਰੀਆਂ ਅੱਖਾਂ ਖੋਲਤੀਆਂ ਭਾਬੀ ਜੀ ਮੈਮ ਪਲੀਜ਼ ਅੱਖਾਂ ਨਹੀਂ ਖੋਲਣੀਆਂ ਮੈਨੂੰ ਲੱਗਦਾ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਹੁਣ ਮੈਂ ਕੀ ਕਰਾਂ ਤੁਸੀਂ ਫਿਕਰ ਨਾ ਕਰੋ ਅਸੀਂ ਸਭ ਸੰਭਾਲ ਲਵਾਂਗੇ ਕਿਉਂ ਭਾਬੀ ਜੀ ਹਾਂ ਬਿਲਕੁਲ ਅੱਜ ਸ਼ਾਮੀ ਮੇਰੇ ਬੇਟੇ ਦੀ ਬਰਥਡੇ ਪਾਰਟੀ ਹੈ ਕਸਬਾ ਰਿਜ਼ੋਰਟ 'ਚ ਉੱਥੇ ਲੱਕੀ ਨੇ ਵੀ ਆਉਣਾ ਹੈ ਤੁਸੀਂ ਵੀ ਆ ਜਿਓ ਆਪਾਂ ਤੁਹਾਡੀ ਸੁਲਾ ਕਰਾ ਦੇਣੀ ਆ ਹੋਰ ਕੀ ਦੱਸ ਵਿਚਾਰੀ ਸ਼ੈਫੀ ਛੋਟੀ ਜਿਹੀ ਚੀਜ਼ ਪਿੱਛੇ ਮਰ ਗਈ ਉਹ ਕੋਈ ਆਮ ਪੈਨ ਡਰਾਈਵ ਨਹੀਂ ਸੀ ਮੰਤਰੀ ਮੁਖਤਿਆਰ ਸਿੰਘ ਦੀਆਂ ਕਿਸੇ ਕੁੜੀ ਦੇ ਨਾਲ ਫੋਟੋਆਂ ਸੀ ਉਹ ਵੀ ਗਲਤ ਮਲਤ ਜੀਆਂ ਮੈਨੂੰ ਲੱਗਦਾ ਬਲੈਕਮੇਲਿੰਗ ਦਾ ਚੱਕਰ ਆ ਪਰ ਉਹ ਪੈਨ ਡਰਾਈਵ ਹੈ ਕਿੱਥੇ ਮੈਨੂੰ ਸੀਰਤ ਨੇ ਇੱਕ ਤਾਜ ਮਹਿਲ ਦਿੱਤਾ ਸੀ ਉਹ ਚਲਕੋਤੀ ਮੈਂ ਚਲੋ ਇਹਦੇ ਨਾਲ ਇੱਕ ਗੱਲ ਤਾਂ ਕਲੀਅਰ ਹੋਈ ਵੀ ਕਤਲ ਇਹਨੇ ਨਹੀਂ ਕੀਤਾ ਯਾਰ ਸਾਲਿਓ ਤੁਸੀਂ ਮੈਨੂੰ ਹੁਣ ਤੱਕ ਕਾਤਲ ਸਮਝ ਗਏ ਤੂੰ ਸਮਝਣ ਦੀ ਗੱਲ ਕਰਨ ਡਿਆ ਇਹ ਦੋਵੇਂ ਤੇਰੀ ਫਾਂਸੀ ਤੋਂ ਬਾਅਦ ਤੇਰੀ ਲਾਸ਼ ਲਿਆਉਣ ਲਈ ਟੈਂਪੂ ਬੁੱਕ ਕਰਾਈ ਫਿਰਦੇ ਆ ਤੂੰ ਲੱਕੀ ਕਿਤੇ ਜਾਈ ਨਾ ਹੁਣ ਅਸੀਂ ਸੀਰਤ ਨੂੰ ਵੀ ਇੱਥੇ ਬੁਲਾਇਆ ਅੱਜ ਤੁਹਾਡੇ ਦੋਨਾਂ ਦੀ ਸੁਲਾਹ ਕਰਾ ਕੇ ਹੀ ਰਹਿਣੀ ਹੈ ਸੀਰਤ ਆ ਰਹੀ ਹੈ ਹੋਰ ਕੀ ਜੇ ਪਰਜਾਈਆਂ ਦੇ ਹੁੰਦੇ ਹੋਏ ਤੇਰਾ ਕਰਨਾ ਵਸਿਆ ਤੇ ਅਸੀਂ ਪਰਜਾਈਆਂ ਕਾਦੀਆਂ ਸੁਣ ਲਓ ਦੀਦੀ ਇਹ ਹੈ ਐਰੀ
ਜੇ ਕਿਤੇ ਕੇਕ ਕੱਟਦੇ ਆਪਣੇ ਚੱਪੂ ਨੂੰ ਦੌਰਾ ਪੈ ਗਿਆ ਨਾ ਤਾਂ ਇਹ ਤੋਂ ਕੇਕ ਕਟਾ ਲਿਓ। ਸਾਲਾ ਮੁਰਦਾ ਬੋਲੂ ਕਫਣ ਪਾੜੂ, ਕਦੇ ਨਾ ਚੱਜ ਦੀ ਗੱਲ ਕਰੀ। ਕੇਕ ਕੱਟਣਾ ਕੋਈ ਪਰਬਤ ਨਹੀਂ ਕੱਟਣਾ, ਦਫਾ ਹੋ ਜਾ ਤੂੰ। ਨਹੀਂ ਨਹੀਂ ਵੈਸੇ ਜਦੋਂ ਇਹ ਜੰਮਿਆ ਸੀ ਤੇ ਇਹਨੂੰ ਗੁੜਤੀ ਦੇ ਵਿੱਚ ਮੂੰਹ 'ਚ ਸ਼ਹਿਦ ਦੀ ਥਾਂ ਤੇ ਲੁੱਕ ਪਾਈ ਸੀ। ਸੌਰੀ ਵੀਰ ਜੀ, ਬੰਟੀ ਵੱਲੋਂ ਮੈਂ ਮਾਫੀ ਮੰਗਦੀ ਹਾਂ। ਜੱਸੀ ਇੱਕ ਮਿੰਟ ਆਓ, ਮੈਨੂੰ ਲੱਗਦਾ ਤਿੰਨੇ ਜਣੇ ਤੈਨੂੰ ਫੈਂਟਣ ਦੀ ਸਕੀਮ ਬਣਾਉਣ ਲੱਗੇ ਸਾਲਿਆ। ਕੀ ਕੱਟਾ ਖੁੱਲ ਗਿਆ ਯਾਰ ਤੇਰਾ, ਹੱਸ ਗਏ ਕੀ ਹੋਇਆ? ਆਪਾਂ ਬੰਟੀ ਨੂੰ ਮੇਰੇ ਪਵਿੱਤਰ ਕਹਿ ਕੇ ਮਿਲਾਇਆ ਸੀ ਸ਼ੈਫੀ ਨਾਲ ਤੇ ਪ੍ਰਜਾਈਆਂ ਨੇ ਉਹਨੇ ਸੀਰਤ ਸੱਦ ਲਈ। ਪ੍ਰਜਾਈਆਂ ਵੀ ਨਾ ਕੀ ਪ੍ਰਜਾਈਆਂ ਵੀ ਨਾ, ਇਸ ਤੋਂ ਪਹਿਲਾਂ ਕਿ ਸੀਰਤ ਆਵੇ ਤੂੰ ਬੰਟੀ ਨੂੰ ਇੱਥੋਂ ਲੈ ਕੇ ਦਬਾ ਹੋ ਜਾ ਮਿੰਟ ਤੋਂ ਪਹਿਲਾਂ। ਹਾਂ ਮਿੰਟ ਦੇ ਅੰਦਰ ਅੰਦਰ 60, 59, 50 ਤੇਰੇ ਕਤਲ ਦਾ ਪਲਾਨ ਬਣ ਚੁੱਕਾ, ਛੇਤੀ ਨਿਕਲੇ ਤੂੰ। ਮੈਂ ਸਾਲਾ ਕਿਹੜਾ ਗੁਨਾਹ ਕਰਤਾ? ਸਾਲਾ ਨਹੀਂ ਜੀਜਾ, ਮੈਂ ਪਾਰਕਿੰਗ 'ਚੋਂ ਗੱਡੀ ਕੱਢਣ ਚੱਲਿਆ, ਬਾਹਰ ਮਿਲ ਮੈਨੂੰ ਸਿੱਧਾ, ਛੇਤੀ ਕਰ। ਵਾਕਿਆ ਔਰਤ ਔਰਤ ਹੀ ਹੁੰਦੀ ਆ, ਤੁਸੀਂ ਸਾਲੇ ਹੋ ਮੇਰਾ ਘਰ ਤੋੜਨ 'ਤੇ ਆਏ ਸੀ ਅਤੇ ਭਰਜਾਈਆਂ ਆਪ ਹੀ ਦੇਖ ਲਓ। ਸਭ ਦੇਖਦਾ, ਆਪਣੇ ਘਰ ਇਹਨਾਂ ਤੋਂ ਸੰਭਾਲੇ ਨਹੀਂ ਜਾਂਦੇ, ਚੱਲੀਆਂ ਦੂਜਿਆਂ ਦੇ ਘਰ ਸੰਭਾਲੋ। ਛੱਡ, ਮੇਰੀ ਘਰ ਵਾਲੀ ਤੋਂ ਮੇਰੀ ਕਮੀਜ਼ 'ਤੇ ਲਾਏ ਬਟਨ ਨਹੀਂ ਟਿਕਦੇ, ਉਹਦੇ ਮਿਲਾਏ ਰਿਸ਼ਤੇ ਜ਼ਰੂਰ ਟਿਕਣਗੇ। ਭਾਅ ਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਜੀ ਮੈਂ। ਦੇਖੋ ਭਾਅ ਜੀ, ਕਤਲ ਦੀ ਸਜ਼ਾ ਬਹੁਤ ਵੱਡੀ ਹੁੰਦੀ ਹੈ ਜੀ, ਐਵੇਂ ਕਿਤੇ ਜਾ ਜਾਂਦੀ ਨਾ ਹੋ ਜੀ। ਤੈਨੂੰ ਕਿਹਨੇ ਦੱਸਿਆ ਹੋਇਆ? ਜੀਜੇ ਨੇ। ਜੀਜਾ ਕਰ ਲਓ ਕਿ ਉਹਨੂੰ ਭਾਂਡਾ, ਇਹ ਸਾਲਾ ਜੀਜਾ ਮਰਵਾਏਗਾ ਸਾਨੂੰ। ਆ ਗਿਆ ਮੇਰਾ ਸਾਲਾ। ਸਾਲਾ ਨਹੀਂ ਜੀਜਾ ਜੀ। ਤੈਨੂੰ ਕੀ ਹੋਇਆ? ਜੀਜਾ ਜੀ ਘਬਰਾਓ ਨਾ, ਮੈਂ ਇਹਨਾਂ ਨੂੰ ਸਮਝਾਤਾ, ਹੁਣ ਕੁਛ ਨਹੀਂ ਕਹਿੰਦੇ ਮੈਨੂੰ। ਦੱਸੇਗਾ ਵੀ ਕਿ ਯੋਗਾ ਹੀ ਕਰੀ ਜਾਏਗਾ। ਉਹ ਆ ਗਈ। Unlucky story hai, unlucky story hai, unlucky story hai, oh lucky thee, hey. Oh papi ji, oh pa. ਸਤਿ ਸ਼੍ਰੀ ਅਕਾਲ ਭਾਬੀ ਜੀ, ਆਓ ਤੁਹਾਨੂੰ ਮੈਂ ਦੀਦੀ ਹੋਰਾਂ ਨਾਲ ਬੁਲਾਉਣਾ। ਆਜੋ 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 ਦੀਦੀ। ਹਾਂ, ਇਹ ਨੇ ਨਵੇਂ ਰਿਲੀਜ਼ ਹੋਣ ਵਾਲੇ ਭਾਬੀ ਜੀ। ਮਤਲਬ ਲੱਕੀ ਦੀ ਮਗੇਤਰ? ਪਾਰਲਰ 'ਚ ਜਿੱਦਾਂ ਦੀ ਤੁਹਾਡੀ ਬੋਡੀ ਦੇਖੀ ਸੀ ਨਾ, ਬਿਲਕੁਲ ਓਦਾਂ ਦਾ ਹੀ ਫੇਸ ਹੈ। ਅਸੀਂ ਤੁਹਾਡੀ ਵੇਟ ਕਰ ਰਹੇ ਸੀ, ਚਲੋ ਤੁਹਾਨੂੰ ਲੱਕੀ ਨਾਲ ਮਿਲਾ ਦਈਏ। ਚਲੋ ਚਲੋ ਆਓ ਨਾ, ਮੈਂ ਪੈਗ ਲਾ ਲੈਣਾ। ਲੈ ਲੱਕੀ, ਹੁਣ ਜੋ ਵੀ ਗੱਲ ਹੈ ਕਲੀਅਰ ਕਰ ਲੈ, ਛੱਡੀ ਨਾ ਹੁਣ ਇਹਨੂੰ। ਚਲੋ ਵੀ ਆਪਾਂ ਚੱਲੀਏ। ਤੂੰ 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 ਜਿਉਂਦੀਆਂ ਸੱਚੀ? ਭਾਬੀਆਂ ਟੈਂਟ ਸੋਹਣਾ ਲਾਉਂਦੀਆਂ। ਵੀਰ ਜੀ ਭਾਬੀਆਂ ਟੈਂਟ ਥੋੜੀ ਨਾ ਲਾਉਣਗੀਆਂ। ਇਹ ਕਹਿੰਦਾ ਸੀ ਭਾਬੀਆਂ ਟੈਂਟ ਸੋਹਣਾ ਲਾਉਂਦੀਆਂ। ਮੈਂ ਸੈਂਟ ਕਿਹਾ ਸੀ। ਵੀਰ ਜੀ ਪਲੀਜ਼ ਤੁਸੀਂ ਅੱਜ ਕੁਝ ਨਾ ਬੋਲੋ। ਜੇ ਮੈਂ ਕੁਝ ਬੋਲਣਾ ਨਹੀਂ ਤਾਂ ਮੈਨੂੰ ਇੱਥੇ ਲਿਆਂਦਾ ਕਿਉਂ? ਇਸ ਲਈ ਕਿ ਜਦੋਂ ਭਾਬੀਆਂ ਲੱਕੀ ਨੂੰ ਸਮਝਾਉਣ ਤੁਸੀਂ ਕੁਝ ਬੋਲੋ। ਹੁਣੇ ਤਾਂ ਤੂੰ ਕਹਿ ਰਹੀ ਸੀ ਕੁਝ ਨਾ ਬੋਲੋ। ਉਦੋਂ ਕੁਝ ਨਾ ਬੋਲੋ, ਉਦੋਂ ਬੋਲੋ। ਦੋਈ ਦੇ ਰਾਣੇ। ਦੇਖੀ ਹੁਣ ਇਹਨਾਂ ਨੂੰ ਕਮਲਾ ਨਾ ਕਰਦੀ। ਵੀਰ ਜੀ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣਾ। ਉਸ ਦਿਨ ਜੇ ਚਾਦਰ 'ਚ ਤੂੰ ਨਹੀਂ ਸੀ ਤਾਂ ਕੌਣ ਸੀ? ਸੋਨੀਆ ਮੇਰੀ ਫਰੈਂਡ, ਵਿਚਾਰੀ ਡਰੱਗਸ ਦੇ ਨਸ਼ੇ 'ਚ ਸੀ, ਤੁਸੀਂ ਉੱਪਰੋਂ ਸਿੱਟ ਕੇ ਮਾਰਤੀ। ਮੈਂ ਨਹੀਂ ਮਾਰੀ ਯਾਰ, ਤੁਸੀਂ ਮੇਰੇ ਕਿਹੜੀ ਦੇਖਦੇ? ਮੈਂ ਨਹੀਂ ਮਾਰੀ ਯਾਰ, ਮੈਂ ਨਹੀਂ ਮਾਰੀ ਯਾਰ, ਦੱਸਦਾ। ਆ ਬਣਾਈ ਯਾਰ ਪੈਗ। ਭਾਈ ਸਾਹਿਬ ਇਨਵਾਈਟਡ ਕੌਮਾਂ? ਉਹ ਮੈਂ ਇਨਵਾਈਟਡ ਕੌਮਾਂ ਦੀ ਗੱਲ ਨਹੀਂ ਕਰਦਾ, ਮੈਂ ਤਾਂ ਇਹ ਪੁੱਛ ਰਿਹਾ ਵੀ ਕਿਸੇ ਨੇ ਬੁਲਾਇਆ ਵੀ ਜਾਂ ਉਹੀ ਮੂੰਹ ਚੁੱਕੀ ਫਿਰਦੇ ਇੱਥੇ? ਬਿਨਾਂ ਬੁਲਾਏ ਗਿਆ ਨੂੰ ਤਾਂ ਬਹੁਤ ਟਾਈਮ ਹੋ ਗਿਆ। ਅੱਛਾ, ਪਹਿਲਾਂ ਜਾਂਦੇ ਰਹਿੰਦੇ ਸੀ? ਮੇਰਾ ਮਤਲਬ ਇੱਥੇ ਲੱਕੀ ਦੀਆਂ ਭਾਬੀਆਂ ਨੇ ਇਨਵਾਈਟ ਕੀਤਾ। ਵੈਸੇ ਭਾਈ ਸਾਹਿਬ ਹੋ ਕੌਣ ਤੁਸੀਂ? ਲੱਕੀ ਦਾ ਸਾਲਾ। ਹੁੱਬ ਕੇ ਤਾਂ ਦੱਸ ਰਹੇ ਜਿਵੇਂ ਡੀਜ਼ੀ ਲੱਗੇ ਉਹਨੇ ਭਾਜੀ। ਵੀਰ ਜੀ ਮੈਂ ਲੱਕੀ ਨੂੰ ਲੱਭ ਕੇ ਆਈ। ਹਲੋ ਵੀਰ ਜੀ, ਪਾਣੀ ਤੇ ਆ ਦਵਾਈ। ਚੁੱਪ ਚਾਪ ਮੇਰਾ ਬੈਗ ਮੈਨੂੰ ਦੇ ਦਿਓ, ਨਹੀਂ ਤਾਂ ਮੈਂ ਰੌਲਾ ਪਾ ਦੂੰਗੀ ਕਿ ਕਤਲ ਤੁਸੀਂ ਕੀਤਾ। ਬੈਗ ਕੀ ਕਰ ਰਹੇ? ਬੈਗ 'ਚ ਕਿਹੜਾ ਪੈਂਟ ਰਿਹਾ? ਤੁਸੀਂ ਵੀ ਨਾ ਉੱਦਾਂ ਹੀ। ਸਿਰਤ ਮਰ ਕੇ ਇਹ ਕੌਣ ਸੀ? ਏ ਡਿੰਪੀ ਦੀ ਸਾਲੀ। ਤੁਸੀਂ ਤਾਂ ਕਹਿੰਦੇ ਸੀ ਡਿੰਪੀ ਦੀ ਵਾਰ ਕੱਲੀ ਕੱਲੀ ਕੁੜੀ ਹੈ। ਨਹੀਂ ਨਹੀਂ, ਇਹਦੇ ਸਹੁਰੇ ਨੇ ਦੋ ਵਿਆਹ ਕਰਾਏ ਸੀ ਨਾ, ਤੁਹਾਨੂੰ ਪਤਾ ਨਹੀਂ ਹੈਗਾ। ਦੂਜੀ ਵਾਈਫ ਦੀ ਬੇਟੀ ਸੀ ਇਹ। ਦੋ ਵਿਆਹ ਕਿਉਂ? ਪਹਿਲੀ ਤਾਂ ਦਾਜ ਘੱਟ ਮਿਲਿਆ ਸੀ, ਇਸ ਕਰਕੇ ਉਹਨੇ ਦੂਜਾ ਕਰਾਇਆ ਸੀ। ਸਟ੍ਰੇਂਜ। ਅੱਛਾ ਭਾਬੀਆਂ ਕਿੱਥੇ ਨੇ? ਉਹਨਾਂ ਨੂੰ ਮਿਲਤਾ ਆਵਾਂ ਮੈਂ? ਮਿਲਣਾ ਕਿਉਂ? ਕਿਉਂ ਮਤਲਬ? ਮਤਲਬ ਇੰਨੀ ਦੇਰ ਬਾਅਦ ਆਪਾਂ ਮਿਲੇ ਆ, ਪਹਿਲਾਂ ਆਪਾਂ ਤਾਂ ਕੋਈ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰ ਲਈਏ। ਚਲੋ ਮੈਂ ਸਾਲੀ ਨੂੰ ਮੇਰੀ ਸਾਲੀ ਬਣਾਉਣਾ ਸੀ। ਉਹ ਤੂੰ ਸ਼ੁਕਰ ਕਰ ਤੇਰੀ ਭੈਣ ਨਹੀਂ ਬਣਾਈ, ਤੁਹਾਡੀ ਭੈਣ ਨੂੰ ਮੇਰੀ ਭੈਣ ਕਿਉਂ ਬਣਾਉਂਦੇ ਹੋ? ਹੋਰ ਬੀਬੇ ਬਣਾ ਦਈਏ ਉਹਨੂੰ। ਲੱਕੀ ਕਿਹਦੇ ਨਾਲ ਤੁਰਿਆ ਫਿਰਦਾ?
लक्की दी ना फ्रेंड है फेसबुक फ्रेंड आज तो नु पता नेट काम नहीं कर रहा फेस टू फेस ही मिलना है डिंपी तनु भूख लगी होनी आप कुछ खा के ना हां हां चलो चलो आ जाओ भाई लक्की आई एम रियली वेरी सॉरी जे मेनू पाबियां ना मिलदियां मेनू सच्चाई दा कदे पता ना लगदा दैट्स ओके हाय हाय पैग लाओगे जी नहीं एक्सक्यूज मी भाभी जी कुछ खाने वास्ते लेके आवा नो थैंक्स भाभी जी बड़ा सियाना लगता है ते मैं तो हुण भाभी जी कहूंगा इन्हां नूं गुड छोटे गुड वैसे टोटा क्यों जैसी टोटा लकी दा साला पड़े फरहे को यार ਕਿਉਂ ਤੁਹਾਡੇ ਵੱਲ ਭੈਣਾਂ ਨੂੰ ਵੀ ਟੋਟਾ ਕਹਿ ਲੈਂਦੇ ਆ ਤੇਰੀ ਉਹ ਭੈਣ ਜੀ ਇੱਥੇ ਬਹਿ ਜਾਂਦੇ ਆ ਬੈਜਾ ਬੈਜੀ ਭਾਈ ਸਾਹਿਬ ਹਾਂਜੀ ਲੱਕੀ ਨੂੰ ਚੰਗਾ ਭਲਾ ਪਤਾ ਸੀ ਹਾਂ ਕਿ ਸੀਰਤ ਨੂੰ ਅਸੀਂ ਇੱਥੇ ਬੁਲਾਇਆ ਫਿਰ ਵੀ ਦੂਜੀ ਨੂੰ ਲਈ ਖੋਪਚੇ 'ਚ ਖੜਾ ਹੈ ਦੇਖ ਤਾਂ ਸਹੀ ਇਹੋ ਜਿਹੇ ਕਰੈਕਟਰਲੈਸ ਬੰਦੇ ਦਾ ਅਸੀਂ ਰਿਸ਼ਤਾ ਠੀਕ ਕਰਾਉਣ ਚੱਲੀਆਂ ਸੀ ਸਹੀ ਰਹਿੰਦੀ ਹੈ ਸੀਰਤ ਜ਼ਮਾਨਾ ਕਿਵੇਂ ਦਾ ਆ ਗਿਆ ਹਾਂ ਯਾਰ ਠੀਕ ਅਸੀਂ ਵੀ ਤਾਂ ਇੱਦਾਂ ਦਾ ਟਾਈਮ ਲਗਾਇਆ ਅਸੀਂ ਤਾਂ ਕਦੀ ਨਹੀਂ ਇੱਦਾਂ ਦੀ ਹਰਕਤ ਕੀਤੀ ਮਾਰਿਆ ਨਾ ਕੰਨ ਤੇ ਕੰਨ ਟੀਂਟੀ ਕਰਨ ਲਾ ਦੂੰ ਉਹ ਚੱਲ ਜਾ ਤੇਰੇ ਵਰਗੇ ਮੈਂ ਬੱਤੀ ਵੇਖੇ ਆ ਭਾਈ ਸਾਹਿਬ ਚਾਰ ਘੱਟ ਦੱਸ ਰਹੇ ਹੋ ਬੱਤੀ ਨਹੀਂ 36 ਹੁੰਦੇ ਆ ਨਾ ਹੁਣ ਤੂੰ ਦੱਸੇਗਾ ਮੈਂ ਕਿੰਨੇ ਵੇਖੇ ਆ ਪਰ ਆਪਾਂ ਸਿਆਣੇ ਦੇ ਕਹਾਵਤਾਂ ਨੂੰ ਵੀ ਇਗਨੋਰ ਨਹੀਂ ਨਾ ਕਰ ਸਕਦੇ ਸੀਰਤ ਕੀ ਮੈਂ ਸਤਿ ਸ਼੍ਰੀ ਅਕਾਲ ਭਾਜੀ ਇੱਕ ਮਿੰਟ ਗੱਲ ਕਰ ਸਕਦਾ ਜੀ ਸੀਰਤ ਤੇਰਾ ਇਹ ਲੱਕੀ ਨਾ ਇੱਥੇ ਵੀ ਦੂਜੀ ਕੁੜੀ ਨੂੰ ਖੋਪਚੇ 'ਚ ਲਈ ਖੜਾ ਸੀ ਮੈਂ ਸਮਝੀ ਨਹੀਂ ਖੋਪਚੇ ਦਾ ਮਤਲਬ ਤਾਂ ਮੈਨੂੰ ਵੀ ਨਹੀਂ ਸਮਝ ਆਇਆ ਖੋਪਚਾ ਤਾਂ ਕੋਨਾ ਹੁੰਦਾ ਹੈ ਪਰ ਮੈਂ ਗੱਲ ਨਹੀਂ ਜੀ ਬਰਗੜਾ ਦੱਸ ਕੇ ਕੀ ਹੋਇਆ ਕੋਈ ਟੈਨਸ਼ਨ ਲੱਗਦਾ ਪੰਗਾ ਪਊ ਯਾਰ ਪੰਗਾ ਅਜੇ ਤੱਕ ਤਾਂ ਪਿਆ ਨਹੀਂ ਜੇ ਪੈਨ ਡਰਾਈਵ ਨਹੀਂ ਦਿੱਤੀ ਨਾ ਫਿਰ ਜ਼ਰੂਰ ਪਊ ਭਾਬੀ ਜੀ ਕੀ ਵੇਖਿਆ ਤੁਸੀਂ ਕੀ ਵੇਖਿਆ ਜੋ ਤੂੰ ਵਿਖਾਇਆ ਉਹੀ ਵੇਖਿਆ ਮੈਂ ਸਮਝੀ ਨਹੀਂ ਜੇ ਤੂੰ ਸਮਝਣ ਜੋਗੀ ਹੁੰਦੀ ਨਾ ਤੇ ਲੋਕਾਂ ਦੇ ਘਰ ਨਾ ਪੜਦੀ ਮਤਲਬ ਓਏ ਜਾ ਜਾਂਦਾ ਰਹਿ ਇੱਕ ਗੱਲ ਦੱਸ ਜਾਵਾਂ ਜਾ ਰਵਾਂ ਨਾਲੇ ਜਾਂਦਾ ਨਾਲੇ ਰਹਿ ਤੂੰ ਮੈਨੂੰ ਹੱਥ ਲਾ ਕੇ ਦਿਖਾ ਇਹ ਆ ਲੈ ਲਾਤਾ ਇਹ ਤਾਂ ਕੁੜੀ ਹੈ ਪਰ ਗੱਲ ਹੱਥ ਦੀ ਹੋਈ ਹੈ ਨਾ ਹੱਥ ਲਾ ਕੇ ਦਿਖਾ ਉਹ ਤੂੰ ਮਰ ਜਾਏਗਾ ਤੂੰ ਮਰ ਜਾਏਗਾ ਮੈਥੋਂ ਤੂੰ ਹੱਥ ਲਾ ਕੇ ਦਿਖਾ ਤੂੰ ਲਾ ਕੇ ਦਿਖਾ ਤੂੰ ਲਾ ਓਏ ਕੀ ਕਰੀ ਜਾਂਦਾ ਉਧਰ ਤੇਰਾ ਜੀਜਾ ਕਿਸੇ ਹੋਰ ਨੂੰ ਹੱਥ ਲਾਈ ਜਾਂਦਾ ਵੀਰ ਜੀ ਆਪਣੀ ਭੈਣ ਬਾਰੇ ਗਲਤ ਬੋਲਦਾ ਨਾ ਹੁਣ ਬੋਲ ਪੁੱਤ ਆ ਗਿਆ ਮੇਰਾ ਵੱਡਾ ਵੀਰਾ ਨਾ ਮੈਂ ਕੀ ਬੋਲਾਂ ਹੁਣ ਤਾਂ ਤੂੰ ਆਪਣੇ ਵੱਡੇ ਭਰਾ ਨੂੰ ਵੀ ਬੋਲਣ ਜੋਗਾ ਨਹੀਂ ਛੱਡਿਆ ਆਪਣੀਆਂ ਭੈਣ ਨੂੰ ਟੋਟਾ ਦੱਸੀ ਜਾਂਦਾ ਤੂੰ ਚੱਲ ਇੱਥੋਂ ਵੀਰ ਜੀ ਮੈਨੂੰ ਕਿਉਂ ਕਹੀ ਜਾਂਦੇ ਹੋ ਆਹੀ ਕਹਿੰਦਾ ਮੈਂ ਥੋੜੀ ਕਿਹਾ ਟੋਟਾ ਇਹਨੂੰ ਕਹਿਣ ਦੇ ਇਹਦੀ ਕਿਹੜਾ ਪੈਣ ਲੱਗਦੀ ਆ ਤੂੰ ਨਹੀਂ ਕਹਿਣਾ ਤੂੰ ਚੱਲ ਕੋਈ ਨਹੀਂ ਪੁੱਤ ਤੈਨੂੰ ਦਿਖਾਉਂ ਪੰਬੂਤਾ ਚੱਲ ਚੱਲ ਨਾ ਐਸੇ ਕਰਕੇ ਬੁਲਾਇਆ ਪਾਰਟੀ ਤੇ ਕਿਹੜੇ ਕੁੱਤਿਆਂ ਨੇ ਬੁਲਾਇਆ ਤੁਸੀਂ ਕੁੱਤਿਆਂ ਨੇ ਮੈਂ ਮਨ ਤੇਰੇ ਕੰਨ ਤੇ ਇੱਕ ਮੈਂ ਹੁਣੇ ਲੱਕੀ ਨੂੰ ਬੁਲਾ ਕੇ ਲਿਆਂਦੀ ਆ ਬੁਲਾਉਣ ਕਿਉਂ ਚੱਲੀ ਆ ਖੋਪਚੇ 'ਚ ਲੈ ਕੇ ਚਲੀ ਜਾਣਾ ਉਹਨੂੰ ਮੈਂ ਉਹਨੂੰ ਲੈ ਕੇ ਭਾਵੇਂ ਜਿੱਥੇ ਮਰਜ਼ੀ ਜਾਵਾਂ ਤੁਸੀਂ ਕੀ ਲੈਣਾ ਲੈ ਸਿਰ ਤੇ ਹੀ ਚੜਦੀ ਜਾਂਦੀ ਆ ਤੂੰ ਖੜ ਇੱਥੇ ਜ਼ਰਾ ਮੇਰੀ ਮੰਗੇਤਰ ਇੱਥੇ ਆਈ ਹੋਈ ਆ ਤੁਸੀਂ ਪਲੀਜ਼ ਕੇਕ ਕੱਟਣ ਤੱਕ ਖੜ ਜਾਓ ਮੈਂ ਲੇਟ ਹੋ ਜੂ ਨਾ ਲੇਟ ਨੂੰ ਤੁਹਾਡੇ ਤੋਂ ਆਖਰੀ ਬੱਸ ਫੜਨੀ ਆ ਸ਼ਟ ਅਪ ਯਾਰ ਕੋਈ ਆਪਣੀ ਬਗਾਨੀ ਕੁੜੀ ਨਾਲ ਇਦਾਂ ਗੱਲ ਕਰਦਾ ਹੁੰਦਾ ਦੇਖੋ ਤੁਹਾਡੇ ਨਾ ਪੈਨ ਡਰਾਈਵ ਵਿੱਚ ਵਾਇਰਸ ਬਹੁਤ ਆ ਗਿਆ ਹੋਇਆ ਤੇ ਅਸੀਂ ਨਾ ਸਕੈਨਿੰਗ ਤੇ ਲਗਾਇਆ ਹੁਣ ਸਿਰਫ 10 ਮਿੰਟ 10 ਮਿੰਟ ਤਾਂ ਤੇਰਾ ਘਰ ਟੁੱਟ ਜਾਣਾ ਚੱਲ ਮੇਰੇ ਨਾਲ ਲੋ ਕਰ ਲੋ ਕਿਉਂ ਨੂੰ ਫਰਾਈ ਪੈਨ ਉਹ ਫਰਾਈ ਪੈਨ ਨਹੀਂ ਭਾਂਡਾ ਹੁੰਦਾ ਫਰਾਈ ਪੈਨ ਵੀ ਭਾਂਡੇ ਹੁੰਦਾ ਉਹ ਤੁਸੀਂ ਸਾਲਿਓ ਵਿੱਚ ਆਪਦਾ ਜਾ ਪਾਏ ਖੜ ਜਾ ਕਰੋ ਪਰ ਜੱਸੀ ਚੱਲ ਯਾਰ ਪੰਗੇ ਤੇ ਪੰਗਾ ਪਈ ਜਾਂਦਾ ਹੁਣ ਦੱਸ ਸੌਂਕਣੇ ਭਾਬੀ ਜੀ ਮਾਈਂਡ ਯੋਰ ਲੈਂਗੁਏਜ ਆ ਦੇਖ ਲੈ ਇਹ ਤੈਨੂੰ ਲੱਕੀ ਨਾ ਜਰ ਵੀ ਨਹੀਂ ਸਕਦੀ ਜੇਰਾ ਵੀ ਕਿਉਂ ਹਿਲ ਗਈ ਇਹ ਤੇ ਹਿਲ ਗਈ ਮਸਾ ਲੱਕੀ ਦਾ ਇਹਦੇ ਨਾਲ ਘਰ ਵਸਣ ਲੱਗਿਆ ਵਸ ਲੈਂਦੇ ਦੇਣੇ ਘਰ ਵਸਣ ਲੱਗੇ ਮੈਂ ਵੀ ਵੇਖਦੀ ਆ ਕਿ ਲੱਕੀ ਇਹਦੇ ਨਾਲ ਘਰ ਕਿਵੇਂ ਵਸਾਉਂਦਾ ਹੈ ਲੜਾ ਗਏ ਹੋਏ ਦੁੱਧ ਛੰਨੇ ਅੱਜ ਪਾ ਗਏ ਹੋਏ
मेरी पेन ड्राइव। बहुत हो गया लकी, जो भाभियां चाहुंदियां ने ओ मैं कदी नहीं होन देना। तू दोहां दे विच आके खड़ी हो जाया कर, चल इत्थों। भाभी तुसी हद पार कर रहे हो। हाय हाय, तू ते बड़ी हद्दां च है ना। गलत दसो बेटा, किन्नियां मिन्नतां करांदे तुसी, ताए तां थोड़ियां जनानियां दुखी ने। एक मिनट खड़ो भाभी जी। मासी लगदी आ जीजा जी। मैनूं सब पता है, दो दो घर वालिया रखी है, मैनूं समझाउंदे हो। दीदी तुसी लक्की वाला मसला सुलझाता, वो तो चला भी गया। किथे गया? अपनी होण वाली घर वाली दे नाल। मैं आवाज भी मारी सी पर रुके ही नहीं। जो तुसी सब चाहुंदे हो मैं कदे नहीं होण देना। ए पट्टूगी कर। ओ ताले पट्टूगी, ओ मेरा दा पट्टिया भी गया। छेती दे हुण पेन ड्राइव। छेती दो पेन ड्राइव। तू साले पेन ड्राइव की करनी है? ओ मैं कदों मंगी है? तू मैं मंगिया। कौन है पागल बेला जिया? जैकी दादा। दस सनानू मैं कौन है? मेरे डैडी है। ओए मैं करेलू इंट्रोडक्शन नहीं कही, प्रोफेशनल दस। माय डैडी इज अ वेरी वेल सेटल्ड डाउन। फतेह तुसी इत्थे किवें आ गए? तेरे नाल नाल चले भाई गरदारी लाल। शाबाश भाई गरदारी लाल। तनु की लग गया सी तू है पेन ड्राइव ले जाएंगी? पेन ड्राइव कड्डो। जे पेन ड्राइव इनू दित्ती मैं सारिया दिया घर वालिया नू दस देना कि मेरे कोल होटल चाहे सी। जैके दादा दस सिना नू तेरा डैडी की कर सकता है? मेरे डैडी कड़ी बहुत स्वाद बनाते हैं। घरेलू नहीं प्रोफेशनल दस। मेरे डैडी बंदा बहुत बेस्वादा मारते हैं ते जड़े कतल इल्जाम तो तुसी चारे भजे फिरदे हो ओ भी डैड ने किता। हुण ए सब की आ? मैं दसदी आ, उस दिन जब होटल दे रूम में तुसी मैनू धक्का मार के गए। परे मारिया, कमाल दी गल्ल आ। तू मैनू धक्का मारिया? गेट कैसा थोड़े जान तो बाद मैं पेन ड्राइव वाला मोबाइल कटिया ते मुख्तियार सिंह नू पैसे वाले फोन करन दा सोचिया। शेफी मैं सोचा भी नहीं सी तू मेरे नाल ऐ करेंगी। तेनू पेन ड्राइव देन वाली मैं सी, पैसे आदे दो हिस्से होंगे। दो नहीं तीन। तुसी मेरी मदद दे नाल फोटो खिचिया ते मैनू ही धोखा। पेन ड्राइव साढ़े कोल नहीं है। कोई ना, सोच के दसो पेन ड्राइव किधर कोल है। ठीक है टाइम, मैं तुहानू दो ऑप्शन देना है। पहली ऑप्शन फोन ऑफ फ्रेंड यूज कर सकते हो। सानू सच्ची नहीं पता पेन ड्राइव किथे आ। सेकंड ऑप्शन शूट अ फ्रेंड। फतेह प्लीज डोंट शूट माय फ्रेंड। प्लीज मैनू ना दस की करना। एथे बॉस मैं। थैंक यू सो मच। नहीं नहीं कोई नहीं डिगया। नाले कहते थोड़ा मोटा झगड़ा होया, इतने तो बड़ी लड़ाई हुई लगती है। शेफी जी, शेफ कितने कुड़ी मारता नहीं दी। हे सुन के मेनू आइडिया आया। आया
सोची तेरा संस्कार करना आया, पेन ड्राइव लब बनाया। प्लीज प्लीज मैनू ना मारियो, मैनू मार के जे तुसी पेन ड्राइव ले भी लई फिर भी तुहानू की मिलना है? होनी तो तुहानू जेल ही है। इत्थे चार बेवकूफ आए ने, वो इस टोमेटो सॉस नू खून समझ बैठे ने, ते सोनिया दी जगह मैनू मरी हुई समझ बैठे ने। जे तुसी मेरा साथ दियो ते आपा सोनिया दे कतल दा इल्जाम होना ते पा दिए, ते पैसे वंड लईए। मोड़ोस ते मैनू काटी विश्वास हुंदा, माड़ी चीज़ नू भी चंगा कहके बेचदे ने। ऐतकी मेरे ते विश्वास करो, मैं तुहानू धोखा नहीं दवांगी। छेती करो, इस तो पहले चारों कमरे चान, तुसी डेड बॉडी नू लैके कबर च लुक जाओ। चलो फटाफट बॉडी लपेट दी, मैं सॉस साफ कर लूं। ਇਹਨੂੰ ਵੀ ਪਾ ਲਓ ਬੈਗ 'ਚ। ਫੜਾ ਫੜਾ ਫੜਾ, ਲਪੇਟੋ ਲਪੇਟੋ ਲਪੇਟੋ, ਕਬ ਜੇਤੀ ਕਰੋ, ਚਲੋ ਚਲੋ, ਕੁਛ ਰਹਿ ਨਾ ਜਾਵੇ। ਓ ਨੋ, ਕੀ ਹੋਇਆ? ਪੈਨ ਡਰਾਈਵ ਮੋਬਾਈਲ 'ਚ ਤੇ ਮੋਬਾਈਲ ਮੇਰੇ ਬੈਗ 'ਚ। ਬੈਟਰੀ? ਬੈਟਰੀ ਪਰਸ 'ਚ। ਹਾਏ ਹੋਏ, ਜਿੰਨੇ ਚੱਲੇ ਮੇਰੇ ਪੱਲੇ, ਚੱਲ ਹੁਣ ਥੱਲੇ। ਅਨਲੱਕੀ ਸਟੋਰੀ ਹੈ। ਤੁਹਾਡੇ ਲਾਸ਼ ਸੁੱਟਣ ਤੋਂ ਬਾਅਦ ਅਸੀਂ ਉੱਥੇ ਪਹੁੰਚੇ। ਲਾਸ਼ ਤਾਂ ਮਿਲ ਗਈ ਪਰ ਪੈਨ ਡਰਾਈਵ ਨਹੀਂ। ਤਾੜੀਆਂ ਮਾਰ ਰਹੇ ਹੋ? ਤੁਹਾਡੇ ਨਾਨੇ ਨੇ ਕਹਾਣੀ ਨਹੀਂ ਸੁਣਾਈ? ਚਲੋ ਜਲਦੀ ਪੈਨ ਡਰਾਈਵ ਕੱਢੋ। ਨਹੀਂ ਦੇਣੀ ਇਹਨਾਂ ਨੂੰ ਪੈਨ ਡਰਾਈਵ, ਉਸ ਵਿੱਚ ਮੇਰਾ ਵੀ ਹਿੱਸਾ ਹੈ। ਉਹ ਇਹਨੇ ਵੈਸੇ ਵੀ ਤੇਰੇ ਦੋ ਹਿੱਸੇ ਕਰ ਦੇਣੇ ਆ, ਦੇ ਲੈਣ ਦੇ। ਨਹੀਂ ਦੇਣੀ। ਜਾਕੇ ਦਾਦਾ, ਆਪਾਂ ਪੈਨ ਡਰਾਈਵ ਮੰਗ ਕਿਉਂ ਰਹੇ ਹਾਂ? ਆਈ ਥਿੰਕ ਆਪਾਂ ਨੂੰ ਸ਼ੌਂਕ ਹੈ ਮੰਗਣ ਦਾ। ਚਲੋ ਓਏ ਪੈਨ ਡਰਾਈਵ ਲੱਭੋ। ਮੈਨੂੰ ਲੱਗਦਾ ਕਿ ਪੈਨ ਡਰਾਈਵ ਇੱਥੇ ਹੀ ਕਿਤੇ। ਓਕੇ, ਟਾਰਚ ਮਾਰ। ਕਿੱਥੇ? ਉੱਥੇ। ਓਕੇ, ਲਾਈਟ ਮਾਰਨ ਨੂੰ ਕਿਹਾ। ਸੌਰੀ ਡੈਡ, ਲਾਈਟ ਤਾਂ ਹੁਣ ਟੁੱਟ ਗਈ। ਮੈਂ ਵੇਖਿਆ ਬਰਥਡੇਆਂ ਦੇ ਹੀ ਪੰਗੇ ਆ ਸਾਰੇ। ਪਹਿਲਾਂ ਤੇਰੇ ਬਰਥਡੇ ਤੇ ਸੀ ਆਪਾ ਪੈ ਗਿਆ, ਹੁਣ ਚੱਪੂ ਦੇ ਬਰਥਡੇ ਤੇ ਸਾਡਾ ਡੈਡ ਡੇ ਆ ਗਿਆ। ਆਪਾਂ ਅੱਗੇ ਤੋਂ ਕਿਸੇ ਵੀ ਸਾਲੇ ਦਾ ਬਰਥਡੇ ਨਹੀਂ ਮਨਾਇਆ ਕਰਨਾ, ਪ੍ਰੋਮਿਸ। ਸਾਲਿਓ, ਕਦੇ ਆਪਦੀ ਗਲਤੀ ਨਾ ਮੰਨਿਓ। ਭਾਜੀ ਪਲੀਜ਼, ਮੇਰੀ ਇੱਕ ਰਿਕੁਐਸਟ ਹੈ, ਮੈਨੂੰ ਅੱਡ ਬਣ ਕੇ ਮਾਰਿਓ। ਘੱਟੋ ਘੱਟ ਮੇਰੀ ਆਤਮਾ ਤਾਂ ਮਾੜੀ ਸੰਗਤ ਤੋਂ ਦੂਰ ਰਹੇ। ਹੁਣ ਮਰਨ ਲੱਗੇ ਤੇ ਗੋਇਓ ਯਾਰ। ਭਾਜੀ ਸਾਰਾ ਕਰ ਲਵ ਲਿਆ, ਪੈਨ ਡਰਾਈਵ ਕਿਤੇ ਨਹੀਂ ਮਿਲੀ। ਪੈਨ ਡਰਾਈਵ ਦੱਸ ਦਿਓ ਕਿੱਥੇ ਹੈ, ਮੈਂ ਸਿਰਫ ਪੰਜ ਤੱਕ ਗਿਣਾਂਗਾ। ਇੱਕ ਵੀਰ ਜੀ, ਤੁਸੀਂ ਮੇਰਾ ਆਈਪੈਡ, ਆਈਪੋਡ, ਆਈਫੋਨ ਸਾਰਾ ਕੁਝ ਲੈ ਜਾਓ, ਪਰ ਪੈਨ ਡਰਾਈਵ ਦਾ ਲੱਕੀ ਨੂੰ ਪਤਾ ਜੇ ਸਾਂਭ ਵਾਲੀ ਗੱਲ। ਦੋ ਭਾਜੀ, ਹੌਲੀ ਹੌਲੀ ਗਿਣੋ, ਕਈ ਵਾਰੀ ਬੰਦੇ ਦਾ ਦੱਸਣ ਦਾ ਮੂਡ ਬਣਦਾ, ਟਾਈਮ ਲੱਗ ਜਾਂਦਾ। ਹਾਂਜੀ, ਲੋਕੀ ਮਰਨ ਤੋਂ ਪਹਿਲਾਂ ਆਖਰੀ ਇੱਛਾ ਪੁੱਛਦੇ ਆ, ਤੁਸੀਂ ਪੈਨ ਡਰਾਈਵ ਪੁੱਛੀ ਜਾਂਦੇ ਹੋ, ਇੰਨਾ ਵੀ ਕੀ ਐਡਵਾਂਸ ਹੋਣਾ? ਤਿੰਨ। ਇੱਕ ਮਿੰਟ ਡੈਡੀ, ਇਲੀਗਲ ਕੰਮ ਨਹੀਂ ਕਰਨਾ, ਇਸ ਸਪੈਸ਼ਲ ਰਿਲੇਸ਼ਨ ਸਾਲੇ ਕੱਲ ਬਣ ਕੇ ਆਉਣਾ, ਇੰਨਾ ਮਰਨਾ। ਗੁੱਡ ਬੋਏ, ਲਾਇਸੈਂਸ ਟੂ ਕਿਲ।
अपने घर च वैन जरूर पैणगे। हाय हशेरा कोई नी तेरा, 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 हाय हशेरा कोई नी तेरा। ਭਾਜੀ ਛੱਡੋ ਪਰਾ ਬਲੈਕਮੇਲਿੰਗ ਨੂੰ, ਮੈਂ ਆਪੀ ਮਿਹਨਤ ਕਰਕੇ 2-4 ਕਰੋੜ ਰੁਪਇਆ ਕਮਾ ਕੇ ਤੁਹਾਨੂੰ ਦੇ ਦੇਣਾ, ਮੈਨੂੰ ਕੱਲੇ ਨੂੰ ਛੱਡੋ ਪਲੀਜ਼। ਬਕਵਾਸ ਮਾਰਦਾ, ਕੋਈ ਮਿਹਨਤ ਮੂਹਤ ਨਹੀਂ ਹੋਣੀ ਇਹ ਤੋਂ, ਇਹ ਤਾਂ ਸਾਲਾ ਪਹਿਲਾਂ ਹੀ ਘਰ ਜੋ ਆਈ ਆ। ਸਾਲਿਓ ਕਿਤੇ ਤਾਂ ਛੱਡ ਜੋ, ਮੈਨੂੰ ਨਾਲ ਲਿਜਾਣੋ। ਸਾਲਿਆ ਉਦਾਂ ਘੁੰਮਣ ਫਿਰਨ ਨੂੰ ਹਰ ਥਾਂ ਸਾਡੇ ਨਾਲ ਜਾਂਦਾ, ਉੱਪਰ ਚੜ੍ਹਨ ਲੱਗੇ ਨੂੰ ਸਾਹ ਚੜ੍ਹਦਾ। ਤੁਸੀਂ ਜਾ ਕੇ ਛੱਡੋ, ਮੈਂ ਬਾਅਦ 'ਚ ਆਉਣਾ। ਸਾਲਿਓ ਇੱਥੇ ਬੈਠੇ ਲੜੀ ਜਾਂਦੇ ਹੋ, ਕੋਈ ਬਚਣ ਦਾ ਜਗਾੜ ਲਾ ਲਓ। ਉਹ ਜਿੰਨਾ ਕੱਸ ਕੇ ਮਾਮਾ ਉਹਨੇ ਬੰਨਿਆ ਨਾ, ਸਾਡੇ ਕੋਲੋਂ ਪਾਸਾ ਨਹੀਂ ਲਿਆ ਜਾਂਦਾ। ਤੂੰ ਜਗਾੜ ਲਾਉਣ ਦੀ ਗੱਲ ਕਰਦਾ ਯਾਰ। ਡੈਡੀ ਕਹਿੰਦੇ ਚੁੱਪ ਨਹੀਂ ਹੋਣਾ, ਪੰਜ ਬੋਲਣ ਦੀ ਥਾਂ ਆਪ ਹੀ ਬਣਾਉਣੀ ਪੈਣੀ ਹੈ। मेनू तो साले होटल भी यही नाल लेके गए सी। आज सारिया नु वड्डो पंज। ओ पंज हो गए, कोई डैडी दी भी सुन लो ओए। ओ परजाई जी पहलो गल ते सुन लो, हड्डी प्यार नाल तुसी ते थोड़ी जनानियां ने इनु पटे, इनु एदे नाल भी उनु फिरदे हो। ओ तुसी साले ओ प्यो पुत डाउन जे खड़े देखी जाने ओ, पिस्तौल साले ओ बेचणा मा, गोली मार दो साडे। साले हुण नाल सानू भी मरवाएगा। ओए किवें मारा, पहले इनु तो पीछे करो। तुसी विच ना आओ वीर जी। ओ पैण जी विच ते तुसी आए होए हो, प्लीज साइड ते हो जाओ, मैं गोली मारनी है। लो मारो इनु, मारो गोली। थैंक यू पुआ जी। सीरत चंगे होटल होटल चंगा सी। वीर जी विच ना पो, मैनू अज पंगा वड्डा ही लगदा। हेलो रामलीला, अपना बुनियाद सीरियल अपने घर जाके चलायो। पाजी तुसी बिच ना बोलो, अपना काम करो बस। हां चक लो मेरे साले नु, छड़ दो मेनू, मैं दंदी फड़ लूं। चकी दादा गला वड़ दे दा, रहन दो डैडी घर आते चलदे है। तू पंडित दा नहीं डॉन दा मुंडा है। लकी ये सब की आ, तुसी मुड़कड़ मेरी तैयारियां करो, थोनू भी तो दिखदा है सब की आ। बन लो इना सारे नु। एक मिनट पाजी, ਪਹਿਲਾਂ ਐ ਦੱਸੋ ਤੁਹਾਡਾ ਕਾਹਦਾ ਮਸਲਾ? ਮੈਂ ਆਪਣੀ ਪੈਨ ਡਰਾਈਵ ਲੈਣ ਆਇਆ। ਕਿਹੜੀ ਸ਼ਾਪ ਤੋਂ ਆਇਆ? ਓਏ ਮੈਂ ਕੰਪਿਊਟਰ ਹਾਰਡਵੇਅਰ ਦਾ ਕੰਮ ਨਹੀਂ ਕਰਦਾ, ਡਾਉਨ ਹੈ। ਕਿਹੜੇ ਜ਼ਿਲ੍ਹੇ ਦੇ? ਓਏ ਉਹ ਡੀਸੀ ਨਹੀਂ ਲੱਗਾ, ਡਾਉਨ ਹੈ ਡਾਉਨ। ਉਹ ਲੱਕੀ ਸਮਝਾ ਲੈ ਆਪਣੇ ਸਾਲੇ ਨੂੰ, ਨਹੀਂ ਤਾਂ ਸਾਰੇ ਮਾਰੇ ਜਾਵਾਂਗੇ, ਤੈਨੂੰ ਦੱਸਾਂ ਮੈਂ। ਮੈਨੂੰ ਤਾਂ ਲੱਗਦਾ ਸੀ ਤੇਰਾ ਹੀ ਸਾਲਾ ਕਮਲਾ, ਪਰ ਅੱਜ ਪਤਾ ਲੱਗਿਆ ਦੁਨੀਆ ਦੇ ਸਾਰੇ ਸਾਲੇ ਕਮਲੇ ਹੁੰਦੇ। ਕੋਈ ਮੇਰੀ ਸੁਣੇਗਾ? ਪਾਜੀ ਦੇਖਦੇ ਕੀ ਹੋ, ਆਪਣੇ ਪੈਰ ਦਾ ਘਰ ਬਚਾਓ। ਅੱਛਾ ਦੇਖ ਮੇਰੀ ਗੱਲ ਸੁਣ, ਪਲੀਜ਼ ਕੋਈ ਵਿੱਚ ਨਾ ਆਇਓ, ਅੱਜ ਮੈਂ ਆਪੇ ਸਭ ਠੀਕ ਕਰੂੰ। ਤੁਸੀਂ ਇਹਦੀ ਕਿਉਂ ਸੁਣੀ ਜਾਂਦੇ ਹੋ ਪਾਜੀ? ਆਪਣੀ ਭੈਣ ਦਾ ਘਰ ਬਚਾਓ। ਭੈਣ ਦਾ ਘਰ ਉਜਾੜਨ ਵਾਲੇ ਤਾਂ ਤੁਸੀਂ ਹੋ, ਹੁਣ ਬਚਾਓ ਬਚਾਓ ਲਈ ਹੈ। ਦੇ ਤੂੰ ਟੈਨਸ਼ਨ ਨਾ ਲੈ, ਇਹਨਾਂ ਨੇ ਮੈਨੂੰ ਸਭ ਦੱਸਤਾ। ਤੇ ਤੁਸੀਂ ਤਾਂ ਵੀ ਇਹਨਾਂ ਦੇ ਨਾਲ ਹੋ? ਵੈਸੇ ਗੱਲ ਤਾਂ ਸਹੀ ਕਹਿ ਰਹੇ ਨੇ ਇਹ। ਵੀਰ ਜੀ ਹੁਣ ਪਤਾ ਲੱਗਿਆ ਲੱਕੀ ਆਪਣੀ ਹੱਦਾਂ ਕਿਉਂ ਪਾਰ ਕਰਦਾ ਹੈ, ਕਿਉਂਕਿ ਤੁਸੀਂ ਸਾਰੇ ਇਹਦੇ ਨਾਲ ਹੋ। ਮੇਰੀ ਪੈਨ ਡਰਾਈਵ ਦੇ ਦਿਓ ਯਾਰ। ਸੀਰਤ ਨੂੰ ਪੜੋ, ਉਹਨੂੰ ਪੜੋ, ਉਹ ਕੋਈ ਪੜ ਲਓ ਯਾਰ, ਸੀਰਤ ਨੂੰ ਜੇਤੀ। ਜੱਗੀ ਬਾਹਰ ਜਾ ਕੇ ਦੇਖੀ, ਕਿਤੇ ਘਰ ਦੇ ਬਾਹਰ ਪਾਗਲ ਖਾਨਾ ਤਾਂ ਨਹੀਂ ਲਿਖਿਆ? ਓ ਡੈਡੀ ਇੱਥੇ ਗਿੱਧਾ ਦੇਖਣ ਵੀ ਆਏ ਓਏ। ਇਹ ਹੈ ਨਾ ਸਾਡੀ ਪਿਆਰ ਦੀ ਨਿਸ਼ਾਨੀ, वैसे गल गलत है, इना लड़ली तो कदे तुम मम्मी नहीं लेंदे जिन्ना ये ले जांदे। खबरदार जे अजे कुछ कीता। मामा मरन लगी भी तेरी बेइज्जती करके गई। ਗੁੰਡਾ ਜੀ ਪੈਨ ਡਰਾਈਵ ਤਾਜ ਮਹਿਲ ਦੇ ਵਿੱਚ ਆ। ਹੁਣ ਅਗਰੇ ਜਾਣਾ ਪੈਣਾ? ਨਹੀਂ ਨਹੀਂ ਨਹੀਂ, ਜਿਹੜਾ ਤਾਜ ਮਹਿਲ ਸੀਰਤ ਲੈ ਕੇ ਭੱਜੀ ਆ ਉਹਦੇ ਵਿੱਚ ਆ। ਤੁਹਾਡੀ ਮਾਂ ਨੂੰ ਮੋਸੀਆਂ ਖਾ, ਫੜ ਲਓ ਕੁੜੀ ਨੂੰ ਚੱਲ। ਉਹ ਫਤਿਹ ਮੈਨੂੰ ਵੀ ਨਾਲ ਲੈ ਜਾਓ। ਹਾਂ ਉਹ ਹੁਣ ਸਾਡੇ ਵੱਲ ਕੀ ਬਿਟਰ ਬਿਟਰ ਵੇਖਦੀ ਹੋ, ਜਾ ਕੇ ਸੀਰਤ ਨੂੰ ਫੜੋ। ਓਹੋ ਪਹਿਲਾਂ ਇਹ ਤਾਂ ਕਲੀਅਰ ਕਰੋ ਕਿ ਸੀਰਤ ਹੈ ਕੌਣ। ਸੀਰਤ ਉਹ ਤੁਹਾਡੀ ਮਾਂ ਜਿਹੜੀ ਭੱਜ ਗਈ ਹੈ। ਹਾਏ ਮੈਂ ਮਰ ਗਈ, ਇਹ ਸਾਰਾ ਸਿਆਪਾ ਇਸ ਬੰਟੀ ਦਾ ਪਾਇਆ ਹੋਇਆ, ਇਹਨੇ ਤਾਂ ਇਹਨੂੰ ਸੀਰਤ ਕਹਿ ਕੇ ਮਲਾਇਆ ਸੀ। ਜੇ ਸਾਲਿਆ ਤੇਰੀ ਭੈਣ ਨਾ ਖੜੀ ਹੁੰਦੀ ਨਾ ਤਾਂ ਮੈਂ ਤੈਨੂੰ ਭੈਣ ਦੀ ਗੱਲ ਕੱਢਣੀ ਸੀ। ਮੈਨੂੰ ਤਾਂ ਇਹਨਾਂ ਨੇ ਇਸੇ ਨੂੰ ਇਹਦੀ ਮੰਗੇਤਰ ਕਹਿ ਕੇ ਮਲਾਇਆ ਸੀ। ਲੱਕੀ
ਤੇਰਾ ਕੀ ਬਣੂ? ਉਹ ਭਾਜੀ ਪਹਿਲਾਂ ਮੇਰੇ ਹੱਥ ਖੋਲੋ, ਮੈਂ ਜਾ ਕੇ ਸੀਰਤ ਨੂੰ ਬਚਾਵਾਂ, ਇਹ ਗੱਲਾਂ ਬਾਅਦ ਚ ਦੇਖਾਂਗੇ। ਲੋਕ ਤਾਂ ਕੁੱਟ ਖਾ ਕੇ ਚੁੱਪ ਹੋ ਗਏ, ਮੈਂ ਰੋਣ ਲੱਗ ਜਾਣਾ, ਮੈਨੂੰ ਬਸ ਤਾਜ ਚਾਹੀਦਾ, ਚੱਕ ਤਾਜ। ਸੀਰਤ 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 ਤਾਜ ਕਿੱਥੇ ਹੈ? ਹਾਂ ਮੈਨੂੰ ਨਹੀਂ ਪਤਾ। ਅੱਛਾ ਮੈਂ ਤੈਨੂੰ ਦੋ ਆਪਸ਼ਨ ਦਿੰਦਾ, ਪਹਿਲੀ ਆਪਸ਼ਨ ਫੋਨ ਆ ਫਰੈਂਡ, ਪਰ ਫਰੈਂਡ ਤਾਂ ਤੇਰੀ ਬੇਹੋਸ਼ ਪਈ। ਸੈਕਿੰਡ ਆਪਸ਼ਨ shoot the friend. Oi daddy, pen drive mil gayi. Oye swad aa gaya, oh pen drive sambhal la te taj mil de de shah janu. Kamal kitta putar, thank you, very good. Kamal kitta putar, de de mainu. Shabash mere bachche. Doctor saab arrest karo inna tinan nu. 2 mahine to tode piche si, eh ohi pen drive hai na ਜਿਹਦੇ 'ਚ ਮੰਤਰੀ ਮੁਖਤਿਆਰ ਸਿੰਘ ਦੀਆਂ ਫੋਟੋਆਂ ਨੇ। ਬਲੈਕਮੇਲਿੰਗ ਤੇ ਕਤਲ ਦਾ ਇਲਜ਼ਾਮ ਹੈ ਤੁਹਾਡੇ ਤੇ, ਲੈ ਚਲੋ ਇਹਨਾਂ ਨੂੰ। ਸੀਰਤ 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 ਉੱਠ, ਉਹ ਵੇਖੀ, ਰੁਕ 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 ਰੁਕ, ਜਰਾ ਆ ਜਾ ਆ ਜਾ ਯਾਰ। ਤੁਸੀਂ ਤਾਂ ਫੇਰ ਛੋਟੇ ਹੋ, ਪਰ ਤੁਹਾਡਾ ਮਨ ਤਾਂ ਸਾਫ਼ ਸੀ। ਐਵੇਂ ਕਾਹਨੂੰ ਝੂਠ ਬੋਲੀਏ, ਮਨ ਤਾਂ ਤੇਰੇ ਇਕੱਲੇ ਦਾ ਹੀ ਸਾਫ਼ ਸੀ। ਅਸੀਂ ਤਾਂ ਜਦੋਂ ਵੀ ਕਦੇ ਇਹੋ ਜਿਹੇ ਪ੍ਰੋਜੈਕਟ ਤੇ ਗਏ ਆ, ਸਾਲੇ ਕੱਪੜੇ ਬਾਅਦ ਚ ਪੈਕ ਕੀਤੇ ਆ, ਮੈਲੀ ਨਹੀਂ ਤਾਂ ਪਹਿਲਾਂ ਪੈਕ ਕੀਤੀ ਆ। ਕੀ ਦੱਸੀਏ ਯਾਰ, ਉਦੋਂ ਹੋਟਲ 'ਚ ਜਦੋਂ ਤੂੰ ਸ਼ੈਫੀ ਕੋਲ ਇਕੱਲਾ ਰਹਿ ਗਿਆ ਨਾ ਕਮਰੇ 'ਚ, ਪਤਾ ਨਹੀਂ ਕੀ ਕੀ ਇਮੇਜਿਨ ਕੀਤਾ ਸੀ ਬਾਹਰ ਆ ਕੇ। ਲੱਕੀ ਤੂੰ ਉਹਦੇ ਨਾਲ ਕਮਰੇ 'ਚ ਇਕੱਲਾ ਸੀ? ਅਬ ਨਹੀਂ ਨਹੀਂ, ਮੈਂ ਤਾਂ ਉਹਨੂੰ ਧੱਕਾ ਮਾਰ ਕੇ ਆ ਗਿਆ ਸੀ। ਉਹ ਤੁਸੀਂ ਜਾਓ, ਮੈਂ ਆਪਦਾ ਮਸਲਾ ਆਪੇ ਸੁਲਝਾ ਲੂੰ। ਆ ਭਰਜਾਈ ਤੂੰ ਗਲਤ ਨਾ ਸਮਝ, ਉਹ ਕੁੜੀ ਉਹ ਗਲਤ ਸੀ, ਇਹਨੇ ਵਿਚਾਰੇ ਨੇ ਤਾਂ ਕੁੜੀ ਦੀ ਲਾਸ਼ ਨੂੰ ਹੱਥ ਵੀ ਨਹੀਂ ਲਾਇਆ। ਕੁੜੀ ਵੀ ਮਾਰਤੀ? ਆਪਣੀ ਪੁਰਾਣੀ ਸਹੇਲੀ ਨੂੰ ਜੱਫੀਆਂ ਪਾ ਕੁੱਤੇ, ਸਾਲਿਓ ਇਹਦੀ ਮੈਮਰੀ ਰੀਫਰੈਸ਼ ਕਰਨ ਲੱਗੇ ਹੋ। ਹੋਟਲ 'ਚ ਕੁੜੀ ਦੇ ਕਤਲ ਦੇ ਇਲਜ਼ਾਮ 'ਚੋਂ ਤੈਨੂੰ ਅਸੀਂ ਬਚਾਇਆ? ਜਦੋਂ ਮਰੀ ਸੀ ਤੇਰੀ ਅੱਖ ਚੋਂ ਹੰਝੂ ਇੱਕ ਨੀ ਡਿੱਗਿਆ ਨਾ, ਹੰਝੂ ਨੂੰ ਸਾਲਿਓ ਕਰੰਟ ਲਾ ਕੇ ਮਰੀ ਸੀ, ਮੈਂ ਉਹਦੇ ਕੋਲ ਬਹਿ ਕੇ ਕੀਰ ਨੇ ਪਾਉਂਦਾ, ਇੰਨਾ ਚਵਲ ਨੇ ਮਾਰੀ ਸੀ। ਉਹ ਮਾਰੀ ਮੋਰੀ ਕੋਈ ਨੀ, ਸੌਸ ਲੱਗੀ ਸੀ ਉਹਦੇ, ਸਾਲਿਆ ਸੌਸ ਤੈਨੂੰ ਪਹਿਲਾਂ ਨੀ ਦਿਖਦੀ ਸੀ, ਚੈੱਕ ਕਰ ਲੈਣੀ ਸੀ, ਤੇਰੇ ਪਿੱਛੇ ਕੁੱਤੇ ਵਾਲੀ ਜੂਰ ਹੋਈ।
ਪਈ ਆ ਸਾਲਾ ਘਰ ਜਵਾਈ ਸਾਲਾ ਘਰ ਜਵਾਈ ਦੀ ਗੱਲ ਕਰ ਦਿਓ ਮੈਂ ਤੁਹਾਡੀ ਭੈਣ ਨੂੰ ਵਿਆਹਾਂ ਸਾਡੀ ਭੈਣ ਹੁੰਦੀ ਨਾ ਅਸੀਂ ਖੂਹ ਚ ਸੁੱਟ ਦਿੰਦੇ ਤੈਨੂੰ ਤੇ ਆਪਣੀ ਭੈਣ ਨੂੰ ਕਿਸੇ ਚੰਗੀ ਥਾਂ ਵਿਆਹ ਦਿੰਦੇ ਨਾ ਮੈਨੂੰ ਖਤਰਾ ਨਿਕਲਿਆ ਜਨਾਨੀ ਤੋਂ ਵਧੀਆ ਸਾਂਭ ਲੈਣਾ ਮੈਂ ਜਨਾਨੀ ਸਾਂਭ ਲੈਣਾ ਤੂੰ ਜਨਾਨੀ ਵਿਆਹੀ ਹੈ ਕਿ ਗੋਦ ਲਈ ਆਹੋ ਨਾਲੇ ਸਾਡੀਆਂ ਜਨਾਨੀਆਂ ਤਾਂ ਸੜਕ ਤੇ ਰੋਲੀਆਂ ਫਿਰਦੀਆਂ ਨੇ ਤੇਰੀ ਵਾਲੀ ਤਾਂ ਰੋਲਦੀ ਆ ਤੂੰ ਨਾ ਬੋਲ ਸਾਲਿਓ ਤੁਹਾਡੇ ਕਰਕੇ ਰੋਲੀ ਫਿਰਦੀ ਆ ਨਾ ਅਸੀਂ ਇਹਦੇ ਘਰ ਦੀ ਰਜਿਸਟਰੀ ਦੱਬ ਲਈ ਸਾਲਾ ਰਜਿਸਟਰੀ ਦਾ ਹੋਇਆ ਤੇਰੇ ਵਰਗਾ ਕਿਸੇ ਦੇ ਘਰ ਦੀ ਘੰਟੀ ਦੱਬ ਲਿਆ ਅਗਲਾ ਮੂਹਰੇ ਰਗੜਾ ਮਾਰਦਾ ਨਾਲੇ ਉਹ ਤੂੰ ਸਾਲਿਆ ਇਹਦੇ ਨਾਲ ਰਲਿਆ ਫਿਰਦਾ ਤੈਨੂੰ ਪਤਾ ਤੇਰੀ ਫਰੈਂਡ ਨੂੰ ਮਰੀ ਹੋਈ ਸਮਝ ਕੇ ਇਹ ਜੱਫੀਆਂ ਪਾਉਣ ਨੂੰ ਫਿਰਦਾ ਸੀ ਉਹ ਜਿੰਦੀ ਜਨਾਨੀਆਂ ਨੂੰ ਕੋਈ ਹੱਥ ਨਹੀਂ ਲਾਉਣ ਦਿੰਦੀ ਮਰੀ ਨਾਲ ਹੀ ਫੀਲਿੰਗ ਲੈਣੀ ਸੀ ਹੈ ਕੀ ਸਾਲਿਆ ਤੂੰ ਵੀ ਤਾਂ ਨਾਲੇ ਸੀ ਸਾਲਿਆ ਫੇਰ ਕੀ ਹੈ ਜੇ ਮਰੀ ਪੈ ਨੂੰ ਜੱਫੀ ਪਾ ਲਈ ਲਾਸ਼ ਤਾਂ ਕੁਛ ਘਸ ਗਿਆ ਤੂੰ ਵੀ ਤਾਂ ਸਾਲੀ ਨੇ ਸਾਣਾ ਹੀ ਸੀ ਉਹ ਸਾਲਿਆ ਸ਼ੈਫੀ ਫਰੈਂਡ ਮੇਰੀ ਮੈਂ ਜਿੰਦੀ ਨੂੰ ਜੱਫੀਆਂ ਪਾਉਣ ਨੂੰ ਤਰਸਦਾ ਰਿਹਾ ਤੁਸੀਂ ਮਰੀ ਨੂੰ ਜੱਫੀਆਂ ਪਾਈ ਗਏ ਚੱਲ ਸੌਰੀ ਯਾਰ ਇਟਸ ਆਲ ਰਾਈਟ ਗੱਲ ਸੁਣ ਮੇਰੀ ਕੋਈ ਗੱਲ ਨਹੀਂ ਹੁਣ ਬੇਲ ਕਰਾ ਕੇ ਜਿੰਨੀਆਂ ਮਰਜ਼ੀ ਜੱਫੀਆਂ ਪਾ ਲਈ ਕਿਉਂ ਹੂੰ ਦਾ ਕੀ ਮਤਲਬ ਯਾਰ ਹੁਣ ਬੇਲ 'ਚ ਵੀ ਬਰਾਬਰ ਦਾ ਹਿੱਸਾ ਪਊ ਤੇ ਜੱਫੀਆਂ 'ਚ ਵੀ ਹਾਂ ਅਸੀਂ ਮੰਨਿਆ ਤਾਂ ਤੁਸੀਂ ਜੱਫੀਆਂ ਉਹ ਮਰ ਗਏ ਸੌਰੀ ਡਾਰਲਿੰਗ ਸੀਰਤ ਮੁੰਡਾ ਫਿੱਟ ਆ ਤੈਨੂੰ ਭੱਜ ਕੇ ਬਚਾ ਲਿਆ ਮੇਰੇ ਤੋਂ ਤਾਂ ਭੱਜਿਆ ਵੀ ਨਹੀਂ ਜਾਣਾ ਸੀਗਾ